साझा पंजाब देखण ते सुन जा रहे सारे मेरे दर्शकों नूं मेरे श्रोतियों नूं बॉब दसांझ वल्लों सत श्री अकाल अते गुड मॉर्निंग। साझा पंजाब दे विच तुहाडा स्वागत है। साझा पंजाब रेडियो तुसीं 1430 AM ते दो दिन सुणदे हो, सैचरडे 10 तों 11 ते अज 10 तों लैके 12 बजे तक अपना साथ रहेगा। सैचरडे ते संडे दो दिन तुसीं सुणदे हो 1430 AM ते मंडे टू फ्राइडे सवेरे सानूं लाइव देखदे हो टीवी दे उपर। तुहाडा सारिआं दा बहुत बहुत धन्नवाद जिथे तुसी सानू रेडियो ते सुन रहे हो, नाल नाल लाइव सानू IPTV ते देख रहे हो, नाल नाल फेसबुक ते लाइव ते अज यूट्यूब ते लाइव सानू तुसी देख रहे हो। ते साडी ऐप जरूर लोड कर लो, SP24 ये अपने फोन दे उत्ते ऐप लोड करके सानू तुसी रेडियो सुन सकते हो, TV देख सकते हो। जिहड़ा अज दा प्रोग्राम है यह कैलगरी विच रिपीट किया जाता शाम नूं 5 तों लैके 7 बजे तक 94.7 FM कैलगरी दा चैनल है। उत्थे अज शाम नूं 5 तों लैके 7 बजे तक यह प्रोग्राम रिपीट किया जाएगा, जो कि एक परिवारक प्रोग्राम हुंदा है। तुहानूं बिल्कुल भी किते जाण दी लोड़ नहीं है, कदी वॉल्यूम डाउन करन दी लोड़ नहीं है, तां तुसीं अपने परिवार विच बैठ के यह प्रोग्राम देखिया करो, सुनिया करो। इस दे नाल नाल विजन TV दे उत्ते साझा पंजाब आउंदा है सवेरे सैचरडे वाले दिन 11 तों लैके 12 बजे तक, 1 घंटे का शो हुंदा। बड़ी मेहनत दे नाल असीं तैयार करके तुहाडे वास्ते भेजदे हाँ। तो साझा पंजाब चढ़दी कला च है, तुहाडा सारिआं दा बहुत बहुत धन्नवाद। साडा यूट्यूब चैनल सबसक्राइब जरूर करो, 1,25,000 तों वध सबसक्रिप्शन साझा पंजाब TV दी हो गई है, 45 मिलियन व्यूअरशिप हो गई है। इहदा सिहरा तुहाडे सारिआं दे सिर जांदा है। यूट्यूब दे उत्ते असी किसान अंदोलन एवरी आवर अपडेट करदे हाँ। सो तुहाडे फोन दे उत्ते आ देखो यूट्यूब है, यूट्यूब तुसी खोलो, यूट्यूब खोल के तां तुसी साझा पंजाब नूं देख सकते हो, सुन सकते हो। तो सारे दे सारे जिहड़े प्रोग्राम है वह तुसी जिन्ना भी किसान अंदोलन है वह तुसी अपडेट देख सकते। सुशील दसांझ साहब तो कमल दसांझ हुणी पहुँचे हुए ने दिल्ली, तो नाल नाल साडे नाल अपडेट कर रहे हैं। सो असी उन्हां दा भी बहुत बहुत धन्नवाद करते हैं। तकरीबन 15-20 मिनट बाद सुशील दसांझ साहब दिल्ली तो साडे नाल हाजिर होणगे, खबरां पेश करांगे अज्ज दे प्रोग्राम विच। इस नाल नाल लोकल खबरां सतपाल जौहल साहब लैके हाजिर होणगे, जसपाल बाला हाजिर होणगे। वार्ड 9 ते 10 तों सिटी कौंसलर हकीरत सिंह हाजरी लवाउणगे, अते मेयर ऑफ मिसिसागा बॉनी क्रॉम्बी अज साझा पंजाब के उत्ते गलबात करेंगे तकरीबन 11 बजे। सो असी 2 घंटे के बड़ा कुछ थोड़े पेश करांगे। तुहाडे कोल कोई भी खबर है, कोई भी खबर तुसी साझी करनी चाहते हो कि लोकल खबर भी सतपाल जौहल साहब साझिया करते हैं, होर बड़ा कुछ लोकल हो रहा है तो वह भी थोड़े ना असी साझा करांगे। साझा पंजाब के नाल इस तरह 2 घंटे तुसी जुड़े रहना। नंबर हैं स्टूडियो दे 905-458-4444, 905-458-4444, जां तुसी रेडियो नूं अपने फोन दे उत्ते सुनना चाहुंदे हो तां USA दा नंबर है 605, एरिया कोड है 781-9782, एरिया कोड 605-781-9782 यह है अमेरिका दा नंबर। अते लोकल नंबर है 647-812-8094, 647-812-8094। तुसीं लोकल नंबर डायल करके रेडियो सानू इस नंबर दे उत्ते सुन सकते हो। ये साडा लोकल नंबर इत्थे दा है, कई बारी बिजी मिलता है बट ट्राई करते रहा करो ताकि तुसीं दोबारा फिर साडे प्रोग्राम दे नाल जुड़ सको। सो साझा पंजाब 2007 मई दे विच शुरू किया सी, चढ़दी कला च है। तो तुहाडा सारिआं दा बहुत बहुत धन्नवाद। स्पैशल तौर पर मैं स्वीट मैल तो सुखराज कंग होणा दा बहुत बहुत धन्नवाद करदा, फ्रॉम डे 1 साझा पंजाब दे नाल जुड़े हुए ने। सो स्वीट मैल भावें डाइनिंग नहीं खुली पर स्वीट मैल ते तुसी खाना ऑर्डर कर सकते हो, ऑनलाइन sweetmail.ca ते जाके जां फोन करके ऑर्डर करो, जाके एंटर होके भी ऑर्डर कर सकते हो। नंबर है 416-6789-99। स्वीट महल ने अपना नाम अपनी क्वालिटी और सर्विस के उपर बनाया है। 416-6789-99। सुखराज कंग उन्होंने पूरे परिवार वालों तुहानू इन छुट्टियां दियां क्रिसमस दियां नवें साल दियां बहुत बहुत
ਮੁਬਾਰਕਾਂ। ਲੋਕਡਾਊਨ ਵਧਾ ਦਿੱਤਾ ਗਿਆ ਹੈ 4 ਜਨਵਰੀ ਤੱਕ, ਕਿਉਂਕਿ ਕ੍ਰਿਸਮਸ ਦੀਆਂ ਪਾਰਟੀਆਂ ਹੋਣੀਆਂ ਸੀ, ਇਸ ਕਰਕੇ ਬਹੁਤ ਸਾਰੇ ਜਿਹੜੇ ਕੇਸ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਬਹੁਤ ਸਾਰੇ ਲੋਕ ਅਫੈਕਟਡ ਨੇ ਕਰੋਨਾ ਤੋਂ, ਉਹ ਚੈੱਕ ਨਹੀਂ ਕਰਾ ਰਹੇ, ਉਹਨਾਂ ਨੂੰ ਪਤਾ ਕਿ ਸਾਨੂੰ ਸਿੰਪਟਮ ਹਨ। ਜੇ ਚੈੱਕ ਕਰਾਇਆ ਤਾਂ ਫਿਰ ਘਰ ਬਹਿਣਾ ਪੈਣਾ, ਘਰ ਬੈਠ ਗਏ ਤਾਂ ਫਿਰ ਔਖਾ ਹੋ ਜਾਣਾ। ਇਸ ਕਰਕੇ ਉਹ ਲੋਕ ਆਪਣੇ ਕੰਮਾਂ ਕਾਰਾਂ 'ਤੇ ਜਾ ਰਹੇ ਨੇ, ਗਰੋਸਰੀ ਸਟੋਰਾਂ 'ਚ ਜਾ ਰਹੇ ਨੇ, ਹਰ ਜਗ੍ਹਾ ਘੁੰਮ ਫਿਰ ਰਹੇ ਨੇ। ਪਿਛਲੇ ਦਿਨਾਂ 'ਚ ਕੀ ਹੋਇਆ, ਪਿਛਲੇ ਦਿਨਾਂ ਦੇ ਵਿੱਚ ਪੀਲ ਅਤੇ ਟੋਰਾਂਟੋ ਤਾਂ ਲੋਕਡਾਊਨ ਹੋ ਗਿਆ, ਪਰ ਵਾਨ, ਹਮਿਲਟਨ, ਮਿਲਟਨ, ਦੁਰਮ, ਨਿਆਗਰਾ, ਬੈਰੀ ਵਾਲਾ ਏਰੀਆ ਜਿਹੜਾ ਸੀ ਉਹ ਸਾਰਾ ਖੁੱਲ੍ਹਾ ਸੀ। ਫਿਰ ਲੋਕ ਉੱਥੇ ਜਾਣ ਲੱਗ ਪਏ, ਹੁਣ ਉੱਥੇ ਵੀ ਕੇਸ ਵਧਣੇ ਸ਼ੁਰੂ ਹੋ ਗਏ। ਕਾਰਨ ਕੀ ਹੈ ਕਿ ਅਸੀਂ ਟਿਕ ਕੇ ਨਹੀਂ ਬੈਠ ਸਕਦੇ। ਜੇ ਲੋਕਡਾਊਨ ਪਹਿਲੇ ਦਿਨ ਤੋਂ ਪ੍ਰੋਪਰ ਤਰੀਕੇ ਦੇ ਨਾਲ ਕੀਤਾ ਹੁੰਦਾ ਤਾਂ ਫਿਰ ਇੱਦਾਂ ਦੇ ਕੇਸ ਨਹੀਂ ਵਧਣੇ ਸੀ। ਇਹ ਪੀਲ ਦੇ ਮੇਅਰ ਜਿੰਨੇ ਨੇ, ਉਹਨਾਂ ਨੇ, ਬੋਨੀ ਕ੍ਰੋਮਬੀ ਹੁਣੀ, ਪੈਟਰਿਕ ਬਰਾਊਨ ਨੇ ਵੀ ਕਿਹਾ ਜੇ ਲੋਕਡਾਊਨ ਕਰਨਾ ਤਾਂ ਪ੍ਰੋਪਰ ਤਰੀਕੇ ਨਾਲ ਕਰੋ। ਹਾਈਵੇ 50 ਤੋਂ ਉਰਲੇ ਪਾਸੇ ਲੋਕਡਾਊਨ ਹੈ, ਪਰਲੇ ਪਾਸੇ ਸਾਰਾ ਕੁਝ ਖੁੱਲ੍ਹਾ, ਤਾਂ ਫਿਰ ਲੋਕ ਉੱਧਰ ਜਾਣ ਲੱਗ ਪਏ। ਦੈਟਸ ਵਾਟ ਹੈਪਨ। ਸੋ ਮੈਨੀ ਪੀਪਲ ਹੈਵ ਸਿੰਪਟਮਸ, ਦੇ ਨੋ ਕੀ ਸਿੰਪਟਮ ਨੇ, ਮਾੜਾ ਮੋਟਾ ਬੁਖਾਰ ਚੜ੍ਹਦਾ, ਗਲਾ ਦੁਖਦਾ, ਖੰਘ ਆਉਂਦੀ ਆ, ਪਰ ਉਹੀ ਸਿੰਪਟਮ ਨੇ ਤਾਂ ਉਹ ਫਿਰ ਆਪਣੇ ਕੰਮ ਕਾਰ 'ਚ ਮਾਸਕ ਪਾ ਕੇ ਹਰ ਜਗ੍ਹਾ ਜਾ ਰਹੇ ਨੇ, ਗਰੋਸਰੀ ਸਟੋਰਾਂ 'ਤੇ, ਬੱਸ ਵਿੱਚ ਜਾਣਾ। ਬਹੁਤ ਸਾਰੇ ਲੋਕ ਹਜੇ ਵੀ ਗੈਟ ਟੁਗੈਦਰ ਕਰੀ ਜਾਂਦੇ ਨੇ। ਪਿਛਲੇ ਦਿਨੀ ਇੱਕ ਪਰਿਵਾਰ ਨੂੰ ਟਿਕਟ ਮਿਲੀ $880 ਦੀ। ਉਹਨਾਂ ਦੇ ਦੋ ਕਾਰਾਂ ਖੜ੍ਹੀਆਂ ਸੀ, ਚਾਰ ਕਾਰਾਂ ਖੜ੍ਹੀਆਂ, ਦੇਖ ਕੇ ਗੁਆਂਢੀ ਨੇ 311 ਕਾਲ ਕਰਤੀ ਵੀ ਇੱਥੇ ਚਾਰ ਕਾਰਾਂ ਖੜ੍ਹੀਆਂ ਨੇ, ਕੋਈ ਅੰਦਰ ਗਏ ਆ। ਦੋ ਪਰਿਵਾਰ ਗਏ ਹੋਏ ਸੀ ਘਰ ਦੇ ਵਿੱਚ, ਤਾਂ ਇਨਫੋਰਸਮੈਂਟ ਵਾਲੇ ਆ ਗਏ, ਬ੍ਰਾਂਪਟਨ ਦੀ ਖਬਰ ਹੈ, ਇਨਫੋਰਸਮੈਂਟ ਵਾਲੇ ਆ ਗਏ, ਆ ਕੇ ਉਹਨਾਂ ਨੇ ਡੋਰ ਖੜਕਾਇਆ ਅਤੇ ਉਹ ਕਹਿੰਦੇ ਅਸੀਂ ਜੀ ਇਸੇ ਫੈਮਿਲੀ 'ਚ ਰਹਿੰਦੇ ਹਾਂ। ਕਹਿੰਦੇ ਆਪਣੀ ਆਈਡੀਆਂ ਦਿਖਾਓ, ਜਦੋਂ ਆਈਡੀਆਂ ਦਿਖਾਈਆਂ ਅਤੇ ਡਰਾਈਵਿੰਗ ਲਾਇਸੈਂਸ ਅਤੇ ਐਡਰੈਸ ਕਿਤੇ ਹੋਰ ਦਾ, ਫਿਰ ਉਹਨਾਂ ਨੇ ਗੱਡੀਆਂ ਚੈੱਕ ਕੀਤੀਆਂ ਅਤੇ ਗੱਡੀਆਂ ਵੀ ਜਿਹੜੀਆਂ ਸੀ, ਕਾਰਾਂ ਵੀ ਉਹ ਉਹਨਾਂ ਦੀਆਂ ਸੀ। ਖੈਰ ਉਹਨਾਂ ਨੇ ਫਿਰ ਕਿਹਾ ਵੀ ਟਿਕਟ ਬਣਦੀ ਆ ਇਕੱਲੇ ਇਕੱਲੇ ਦੀ, ਬਟ ਅਸੀਂ ਕਪਲ ਨੂੰ ਟਿਕਟ ਦੇਵਾਂਗੇ $880। ਤੁਹਾਨੂੰ ਉਹ ਕਿਸੇ ਦੇ ਘਰ ਜਾ ਕੇ ਡਿਨਰ ਮਹਿੰਗਾ ਪਿਆ, $880 ਦੀ ਇੱਕ ਕਪਲ ਨੂੰ ਟਿਕਟ ਮਿਲੀ, ਦੋਨਾਂ ਨੂੰ $880। ਫਿਰ ਉਹਨਾਂ ਨੂੰ ਓਨਰ ਨੂੰ ਇਹ ਵੀ ਕਿਹਾ ਵੀ ਤੈਨੂੰ $10,000 ਦੀ ਟਿਕਟ ਮਿਲ ਸਕਦੀ ਹੈ, ਤਾਂ ਅਸੀਂ ਉਹ ਨਹੀਂ ਦੇ ਰਹੇ। ਉਹਨਾਂ ਨੇ ਸਾਰਿਆਂ ਦੀਆਂ ਫੋਟੋ ਖਿੱਚੀਆਂ, ਇਕੱਲੇ ਇਕੱਲੇ ਦੀ ਫੋਟੋ ਖਿੱਚੀ, ਤੁਹਾਡੀਆਂ ਕਾਰਾਂ ਦੀਆਂ ਫੋਟੋ ਖਿੱਚੀਆਂ, ਤਾਂ ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਚੈਲੰਜ ਵੀ ਕਰ ਸਕਦੇ ਹੋ। ਚੈਲੰਜ ਹੁਣ ਕੀ ਕਰਨਾ, ਜਾਂ ਸਾਰਾ ਪਰੂਫ ਹੀ ਲੈ ਗਿਆ ਇਕੱਠਾ ਕਰਕੇ। ਸੋ ਇਹ ਗੱਲਾਂ ਨੇ, ਗੱਲਾਂ ਇੰਨੀਆਂ ਕੀ ਨੇ, ਸਿਰਫ ਸਾਨੂੰ ਅਸੀਂ ਸਮਝ ਨਹੀਂ ਰਹੇ ਕਿ ਅਸੀਂ ਬਚਾਅ ਆਪਣਾ ਕਿਵੇਂ ਕਰਨਾ। ਹੁਣ ਕ੍ਰਿਸਮਸ ਦੇ ਦਿਨਾਂ ਦੇ ਵਿੱਚ ਭਾਵੇਂ ਲੋਕਡਾਊਨ ਹੈ, ਪਰ ਥੋੜ੍ਹੀਆਂ ਬਾਲੀਆਂ ਪਾਰਟੀਆਂ ਜਿਹੜੀਆਂ ਉਹ ਫਿਰ ਵੀ ਚੱਲਦੀਆਂ ਰਹਿਣਗੀਆਂ। ਸੋ ਇਸ ਕਰਕੇ ਸਾਰਿਆਂ ਨੂੰ ਸਾਨੂੰ ਇੱਕੋ ਹੀ ਬੇਨਤੀ ਹੈ ਕਿ ਆਪਣਾ ਵਿਚਾਰ ਰੱਖੋ, ਦੂਜਿਆਂ ਦਾ ਵਿਚਾਰ ਰੱਖੋ। ਆ ਕਈ ਵਾਰੀ ਮੈਨੂੰ ਮੈਸੇਜ ਆ ਜਾਂਦਾ ਵੀ ਲੋਕਾਂ ਨੂੰ ਤਾਂ ਤੂੰ ਕਹੀ ਜਾਂਦਾ TV 'ਤੇ, ਤੂੰ ਆਪ ਉੱਦਾਂ ਹੀ ਬੈਠਾ, ਮਾਸਕ ਨਹੀਂ ਪਾਈ ਹੋਈ। ਭਾਈ ਇੱਥੇ ਮੈਂ ਇਕੱਲਾ ਹੀ ਬੈਠਾ, ਤੁਸੀਂ ਹੋਰ ਕਿੰਨੇ ਚੈਨਲ ਦੇਖਦੇ ਹੋ, ਕਿੰਨੇ TV ਚੈਨਲ ਚੱਲਦੇ ਨੇ, ਜੇ ਹੋਸਟ ਅੰਦਰ ਬੈਠਾ ਆਪਣੇ ਕਮਰੇ ਦੇ ਵਿੱਚ ਜਦੋਂ ਐਂਟਰ ਹੋਏ ਉਦੋਂ ਮਾਸਕ ਪਾ ਕੇ ਐਂਟਰ ਹੋਏ ਹਾਂ, ਉਹ ਤੋਂ ਬਾਅਦ ਜਦੋਂ ਹੋਸਟ ਕਰਦੇ ਹਾਂ ਤਾਂ ਕੋਈ ਵੀ ਮਾਸਕ ਪਾਈ ਚੰਗੀ ਨਹੀਂ ਲੱਗੇਗੀ, ਕਿਉਂਕਿ ਨੋ ਬੜੀ ਆਲਸ ਹੀ ਆ। ਸੋ ਇਸ ਕਰਕੇ ਇਹ ਵੀ ਗੱਲ ਹੋ ਜਾਂਦੀ ਹੈ, ਜਦੋਂ ਮੈਂ ਕਹਿੰਦਾ ਮਾਸਕ ਪਾ, ਮੈਨੂੰ ਪ੍ਰੋਗਰਾਮ ਤੋਂ ਬਾਅਦ ਫੋਨ ਕਰ ਦਿੰਦੇ, ਤੁਸੀਂ ਆਪ ਤਾਂ ਮਾਸਕ ਪਾਏ ਨਹੀਂ, ਲੋਕਾਂ ਨੂੰ ਕਹੀ ਜਾਂਦਾ ਮਾਸਕ ਪਾ ਕੇ ਜਾਓ। ਜਦੋਂ ਮੈਂ ਅੰਦਰ ਆਇਆ ਤਾਂ ਮਾਸਕ ਪਾ ਕੇ ਜਾਂਦਾ, ਈਵਨ ਵੈਨ ਆਈ ਗੋ ਹੋਮ ਮੈਂ ਮਾਸਕ ਪਾ ਕੇ ਐਂਟਰ ਹੁੰਦਾ ਕਿ ਤੁਸੀਂ ਬਾਹਰੋਂ ਐਂਟਰ ਹੋਏ ਆ, ਬਾਹਰੋਂ ਕਿੰਨੇ ਲੋਕਾਂ ਦੇ ਕੋਲੋਂ ਤੁਸੀਂ ਗਏ ਆ, ਬਚਾਅ 'ਚ ਹੀ ਬਚਾਅ ਹੈ। ਸੋ 500,000 ਕੈਨੇਡਾ ਦੇ ਵਿੱਚ ਕੇਸ ਜਿਹੜੇ ਟੋਟਲ ਹੋ ਗਏ ਨੇ 500,000। ਸੋ ਸਾਨੂੰ ਲੋੜ ਹੈ ਵਿਚਾਰ ਰੱਖਣ ਦੀ, ਨਹੀਂ ਤਾਂ ਇਹ ਲੰਬਾ ਸਮਾਂ ਚੱਲਦਾ ਰਿਹਾ ਤਾਂ ਛੋਟੇ ਬਿਜ਼ਨਸਮੈਨ ਦਾ ਕੀ ਬਣੇਗਾ। ਇੱਕ ਸਾਲ ਤਕਰੀਬਨ ਫਰਵਰੀ ਦੇ ਵਿੱਚ ਇੱਥੇ ਆਉਣਾ ਸ਼ੁਰੂ ਹੋਇਆ ਸੀ, 22 ਜਨਵਰੀ ਨੂੰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਹਿਲੇ ਕੇਸ ਸਾਹਮਣੇ ਆਏ ਸੀ। ਭਾਵੇਂ ਚਾਈਨਾ ਦੇ ਵਿੱਚ ਇਹ ਪਿਛਲੇ ਸਾਲ ਨਵੰਬਰ ਤੋਂ ਸ਼ੁਰੂ ਹੋ ਗਿਆ ਸੀ, ਸਾਲ ਤੋਂ ਉੱਤੇ ਹੋ ਗਿਆ, ਪਰ ਕੈਨੇਡਾ ਦੇ ਵਿੱਚ ਜਿਹੜੇ ਕੇਸ 22 ਜਨਵਰੀ ਨੂੰ ਸ਼ੁਰੂ ਹੋਏ ਸੀ
22 जनवरी तो बाद फ्लाइटां भी आउंदियां रहियां, सारे जहाज भर के इधर उधर लोग जाते रहे। उन्हां दिनां दे विच बाहरों लोग बहुत आए तो फिर 16 मार्च नूं लॉकडाउन करना पिया सी, एक महीने बाद तकरीबन 2 महीने बाद। तो फिर लॉकडाउन उदों प्रॉपर होया सी ते केस नहीं बधे सी, उस तो बाद फिर स्कूल खोल दिते गए, प्लाजे खोल दिते गए, पार्टियां शुरू हो गई, जिथे 50 बंदियां दे ब्याह दी खोल दित्ती सी उत्थे 200 बंदियां दे ब्याह होने शुरू हो गए। तो असी आम जिंदगी च आ गए, असी कि सारे ही दूसरिया कम्यूनिटियां दे विच भी ब्याह हुंदे रहे आ। जिहड़ा हुण बाहर एक कैनेडन च ब्याह होया सी अंबैसडर हाल दे विच किते, तो उत्थे 50 लोग जिहड़े अफेक्टड होए सी, दूसरी कम्यूनिटी दे पार्टियां सी। थैंक्सगिविंग दी पार्टी हुई सी, थैंक्सगिविंग डे दी, उत्थे भी अफेक्टड होए लोग। एवरीवेयर द सेम प्रॉब्लम। कई बार असी ये सोचते हैं कि साडी कम्यूनिटी दे विच, साडी कम्यूनिटी च है, ब्रैम्पटन नूं ज़्यादा टारगेट किया गया, ठीक है, पर हुण जदों मैडिसिन आई है, वैक्सीन आई है, तो हुण ब्रैम्पटन नूं पिछे क्यों रखा गया? जब तुसीं सब तो पहला ब्रैम्पटन नूं रैड जोन किया तो फिर तुसीं ब्रैम्पटन नूं वैक्सीन तो पहला होनी चाहिए है। आइसोलेट की बड़ी प्रॉब्लम ब्रैम्पटन दे विच, क्योंकि एक घर दे विच बहुत बहुत लोग रह रहे हैं, वो ता ही नहीं बोल रहे कि उन्होंने पता है कि जे असी कह दिता कि मैनू पॉजिटिव है करोना वायरस, दैन फिर मैनू कल्ले नू रहना पऊगा, मैं कल्ला कित्थे रहूँगा, दिस प्रॉब्लम। ब्रैम्पटन की सिटी की सरकार ने, ब्रैम्पटन के मेयर ने यह मांग की सरकार तो कि ब्रैम्पटन नू आइसोलेट सेंटर चाहिए ने, ता बहुता बचाव हो सकता, अजे तक कुछ होया नहीं। तो ये गल्लां ने, यह भी बड़ी प्रॉब्लम है पापूलेशन की, अकोमोडेशन की, दिस बिग प्रॉब्लम। सो अज का प्रोग्राम हमेशा तरह थोड़े लिए पेश कर रहे हैं, न्यू मिलियम टेस्ट सेंटर के सहयोग के नाल। न्यू मिलियम टेस्ट सेंटर के इंद्रजीत उगा हुणी सानूं दस्सिया कि 15 लोकेशन कैनेडा च पहला बहुत प्रॉपर तरीके दे नाल चल रही ने, 16वीं लोकेशन हुण बोल्टन दे विच खोल दित्ती है, हाईवे 50 ते मेफील्ड दे बिल्कुल कोने ते, उत्थों तुसीं ट्रकां दी कंप्लीट रिपेयर करा सकते हो। नंबर है बोल्टन दा 905-452-0113 ते ब्रैम्पटन दा हैड ऑफिस 25 क्लार्क ते 905-452-0111 ते कॉल कर सकते हो। न्यू मिलियम टायर सेंटर। हुण गल करिए थोड़ी जी, बहुत वधिया एक डील आई है, पिकअप ट्रक तुसीं फोर्ड दा लैणा F-150 सिर्फ $75 $75 पर वीक के उत्ते, तुसीं 2 साल वास्ते F-150 फुली लोडड लै सकते हो। बहुत वधिया डील है, 75 तो भी घट मिल सकता अगर तुसीं सीधा मैनेजर नूं कॉल करोगे। विनीत हुणा दा नंबर है ईस्ट कोड फोर्ड वालियां दा 416-704-4940 416-704-4940 ते तुसीं कॉल कर लो, जो कि इस डीलरशिप दे मैनेजर ने विनीत जी, 416-704-4940 416-704-4940 ते कॉल करो। सिर्फ $75 वीक दे के नवा पिकअप ट्रक 2021 F-150 फुली लोडड तुसीं लीज कर सकते 2 साल वास्ते। कॉल कर लो हुणे तां तुहानूं इह डील जिहड़ी मिल सकती है, ये सिर्फ एक हफ्ते वास्ते डील है, $75 वीक दे तुसीं F-150 जिहड़ा है वह लीज़ कर सकते हो। गिल्स बीट एंड समोसा फैक्टरी 2131 विलियम पार्कवे ते है, नंबर है 905-799-2616 905-799-2616 ते कॉल कर सकते हो। स्टीवन फर्नीचर दे उत्ते प्री बॉक्सिंग डे सेल जिहड़ी है वह इस वीकेंड ते ला दित्ती गई है, बहुत सारा फर्नीचर तुसीं अप टू 75% ऑफ लै सकते हो, क्योंकि जिन्ना भी उन्हां को वेयरहाउस जो शोरूम च पिया सारा कुछ उन्होंने क्लीयर करना है। तुहानूं वीडियो कॉल करके फर्नीचर दिखा देंगे, फर्नीचर तुहाडे घर पहुँच जाना, एप्लीकेशन ऑनलाइन हो जाएगी, पैसे तुसीं देने नहीं, इह तों वधिया डील हो कित्थे मिल सकती है। नंबर नोट करो 905-790-0560 905-790-0560 ते तुसीं कॉल कर सकते हो। अगर तुसीं लोकल किसी वधिया कंपनी नाल ट्रक चलाउणा चाहुंदे हो तां जे लाइन ट्रांसपोर्ट वालियां नूं कुछ ड्राइवर चाहीदे ने लोकल, शाम नूं तुसीं अपने घर आओगे रोज़। नंबर है 905-893-4000 905-893-4000 ते तुसीं कॉल कर सकते हो।
कल मिसिसागा माल्टन दे विच एक मुजहरा होया जो कि पिछले साल अगस्त दे विच एक लड़के की पुलिस की गोली दे नाल मौत हो गई सी, तो वह लड़के लई जस्टिस मंगण वास्ते लोगों ने मुजहरा किया। मुजहराकारियां ते पुलिस की आपस में झड़प हो गई, कुछ लोग जड़े जख्मी होए ने, उस दे नाल नाल पुलिस ने कुछ लोगों को गिरफ्तार भी किया है। यह कल की माल्टन की खबर है। इस साल दे विच जड़े कतल होए ने लोगों के वह 70 जड़े ने टोरंटो दे विच 70 लोगों की जड़ी है लोगों के कतल होए ने 2020 दे विच, पर इहदी गिणती वध भी सकती क्योंकि हले कुछ दिन बाकी ने। जिहड़ी कल ब्रैम्पटन दे विच गोलीबारी होई सी अपने डाउनटाउन ब्रैम्पटन दे विच क्यून अते मेन स्ट्रीट दे बिल्कुल को 23 साल दे लड़के दी इस गोलीबारी दे विच गोली लगन दे नाल मौत होई है। गोली चला के लोग भज गए, तो यह जिहड़ा लड़का सी वह जख्मी हो गया सी, उहनूं हॉस्पिटल लेके गए, तो उस तो बाद लड़के की जिहड़ी मौत हो गई। बाकी डंप ट्रक की जिहड़ी खबर है कि डंप ट्रक जिहड़े लोग चलाउंदे ने 2011 तो पहलां दे ट्रक जिहड़े ने उह रोड ते नहीं जा सकते। ये सरकार ने मिनिस्ट्री ऑफ ट्रांसपोर्टेशन ने कहा कि सेफ्टी इशू है, बहुत सारे ट्रकों के हादसे जिहड़े वापरे ने वह पुराने ट्रकों के वापरे ने क्योंकि हैवी लोड हुंदा है, पर इन्हां दिनां दे विच बहुत सारे लोग जिहड़े ने वह नवा ट्रक अफोर्ड नहीं कर सकते। तो यह भी एक जिहड़ी है एक खबर जिहड़ी है लोगों वास्ते चंगी नहीं है, पर सरकार ने कहा कि 1 जनवरी तो 2011 के ट्रक जिहड़े है डंप ट्रक ने, डंप ट्रक जिहड़े कि मिट्टी बजरी ते चलदे ने उह जिहड़े रोड दे उत्ते नहीं आ सकते। उसकी जानकारी अगे जाके तुहाडे नाल सांझी करांगे। एक छोटी जिही ब्रेक लै लईए, ब्रेक तो बाद फिर वापस आउंदे आ, गलबात करांगे असीं सुशील दसांझ साहब दे नाल। इस तरह सांझा पंजाब नाल जुड़े रहना, कोई भी गलत करनी है 9054584444 9054584444 9054584444 ਤੇ ਤੁਸੀਂ ਕਾਲ ਕਰ ਸਕਦੇ ਹੋ। ਇੱਕ ਬ੍ਰੇਕ ਲੈ ਲਈਏ, ਇਸ ਤੋਂ ਬਾਅਦ ਫਿਰ ਵਾਪਸ ਆਉਂਦੇ ਹਾਂ। ਅਸੀਂ ਹੁਣੇ ਗਏ ਤੇ ਹੁਣੇ ਆਏ। ਟੋਰਾਂਟੋ ਏਰੀਏ ਦਾ ਮਸ਼ਹੂਰ ਰੈਸਟੋਰੈਂਟ, ਜੀ ਹਾਂ ਗੱਲ ਕਰ ਰਹੇ ਹਾਂ ਸਵੀਟ ਮਹਿਲ ਦੀ, ਜਿੱਥੇ ਸਵੀਟ ਮਹਿਲ ਦੇ ਲਾਜਵਾਬ ਖਾਣੇ ਦਾ ਤਾਂ ਕੋਈ ਮੁਕਾਬਲਾ ਹੈ ਹੀ ਨਹੀਂ। ਉੱਥੇ ਹੀ ਕੋਰੋਨਾ ਵਾਇਰਸ ਦੇ ਚੱਲਦੇ ਤੁਹਾਡੀ ਸਿਹਤ ਅਤੇ ਸੇਫਟੀ ਦਾ ਖਾਸ ਖਿਆਲ ਰੱਖਦੇ ਹਾਂ। ਸਿਟੀ ਵੱਲੋਂ ਦਿੱਤੀਆਂ ਗਈਆਂ ਸਾਰੀਆਂ ਗਾਈਡਲਾਈਨਸ ਜਿਵੇਂ ਕਿ ਸੋਸ਼ਲ ਡਿਸਟੈਂਸ ਮਾਰਕਿੰਗ, ਪੇਮੈਂਟ ਕਾਊਂਟਰ ਤੇ ਪ੍ਰੋਟੈਕਸ਼ਨ ਗਲਾਸ, ਸਾਰੇ ਸਟਾਫ ਦੇ ਗਲਵਸ ਅਤੇ ਮਾਸਕ, ਐਂਟਰੀ ਗੇਟ ਤੇ ਸੈਨੇਟਾਈਜ਼ਰ ਅਤੇ ਨੋ ਕੈਸ਼ ਪੇਮੈਂਟ, ਸਿਰਫ ਕਾਰਡ ਪੇਮੈਂਟ ਹੀ ਲਈ ਜਾਂਦੀ ਹੈ। ਸਵਾਦਿਸ਼ਟ ਖਾਣੇ ਅਤੇ ਹਰ ਛੋਟੀ ਵੱਡੀ ਪਾਰਟੀ ਦੀ ਕੇਟਰਿੰਗ ਲਈ ਨੰਬਰ ਕਮਲ 680 ਰੈਕਸਡੇਲ ਬੁਲੇਵਰਡ 416-679-9991 416-679-9191 ਸਵੀਟ ਮਹਿਲ। ਸਦਾਗਲ ਸਵੀਟ ਫੈਕਟਰੀ ਦੇ ਕਿਚਨ ਤੋਂ ਤੁਹਾਡੀ ਟੇਬਲ ਤੱਕ ਸਭ ਦੀਆਂ ਮਨਪਸੰਦ ਵੈਜੀਟੇਰੀਅਨ ਡਿਸ਼ਸ ਬਿਲਕੁਲ ਲਾਜਵਾਬ ਸਵਾਦ ਅਤੇ ਅਫੋਰਡੇਬਲ ਪ੍ਰਾਈਸਸ ਦੇ ਨਾਲ। ਇਸ ਤੋਂ ਇਲਾਵਾ ਸਮੋਸਾ ਅਤੇ ਮਨਪਸੰਦ ਵੱਖ-ਵੱਖ ਮਿਠਾਈਆਂ ਓਨਲੀ ਐਟ ਗਿਲਸ ਸਵੀਟ ਫੈਕਟਰੀ। ਵੀ ਆਲਸੋ ਸਪੈਸ਼ਲਾਈਜ਼ ਫਾਰ ਵੈਡਿੰਗਸ, ਕੇਟਰਿੰਗ ਐਂਡ ਹੋਲਸੇਲ। Please visit us, Gill Sweet Factory, 2131 Williams Parkway, intersection Airport and Williams Parkway. Gill Sweet Factory, samosa, sweets and more. Why Pizza Depot's pizza is so delicious and tasty? Is it because of their sauce or their ingredients? Or maybe because of their process? Varieties of pizza options. Great menu selection. And over 35 locations. To find out, order it online at pizzadepot.ca or call us at 310-9711. कि तुसी भी अपना पार्क टॉल ले सब कुछ ट्राई कर चुके हो, फिर क्यों नहीं ट्राई कर दे अमेजिंग एंड हेल्दी वेट लॉस प्रोडक्ट्स बाय बलबीर लहल। खुद ते आजमाया, 100% इफेक्टिव थैंक्स टू दिस नेचुरल प्रोडक्ट। इस नु ट्राई करन तो बाद मैं अपना 100 पाउंड भार ही नहीं घटाया, अपने भार नु लंबे समय तो मेंटेन भी किया होया। नाउ आई फील मोर फिट एंड हैप्पी। जे तुसी भी हो अपने वध रहे भार तो परेशान, तो मिलो बलबीर लहल नु 416-602-7479। रीशेप योर बॉडी, रीडिस्कवर योर लाइफ। ਸਾਂਝਾ ਪੰਜਾਬ ਟੀਵੀ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਰਾਣੋ ਕੰਗ ਵੱਲੋਂ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਮੈਂ ਆਪਣੀਆਂ ਸਾਰੀਆਂ ਭੈਣਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆ ਕੇ ਰਾਣੋ ਬੁਟੀਕ ਦੇ ਉੱਤੇ ਸ਼ਾਪਿੰਗ ਕੀਤੀ। ਮੈਂ ਆਪਣੀਆਂ ਭੈਣਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਸ ਹਫ਼ਤੇ ਵੀ ਸਾਡੇ ਕੋਲ ਨਵੀਂ ਸ਼ੇਮੈਂਟ ਪਹੁੰਚ ਗਈ ਹੈ। ਜਿਹੜੀਆਂ ਭੈਣਾਂ ਹਾਲੇ ਤੱਕ ਰਾਣੋ ਬੁਟੀਕ ਦੇ ਉੱਤੇ ਨਹੀਂ ਆਈਆਂ, ਮੇਰਾ ਉਹਨਾਂ ਨੂੰ ਇਹੀ ਕਹਿਣਾ ਕਿ ਇੱਕ ਵਾਰੀ ਆ ਕੇ ਤੁਸੀਂ ਰਾਣੋ ਬੁਟੀਕ ਦੀ ਕਲੈਕਸ਼ਨ ਜ਼ਰੂਰ ਵੇਖੋ। ਕਿਸੇ ਵੀ ਭੈਣ ਨੇ ਆਪਣੇ ਮਨਪਸੰਦ ਦਾ ਸੂਟ ਆਪਣੇ ਮਨਪਸੰਦ ਦੇ ਕਲਰ ਡਿਜ਼ਾਈਨ ਵਿੱਚ ਤਿਆਰ ਕਰਵਾਉਣਾ ਹੋਵੇ, ਅਸੀਂ ਉਹ ਵੀ ਤਿਆਰ ਕਰਵਾ ਕੇ ਦੇ ਸਕਦੇ ਹਾਂ, ਕਿਉਂਕਿ ਸਾਡੇ ਕੋਲ ਆਪਣੀ ਬੁਟੀਕ ਹੈ, ਆਪਣੇ ਕਾਰੀਗਰ ਅਤੇ ਆਪਣੇ ਹੀ ਟੇਲਰ ਹਨ। ਇੱਕ ਚੱਕਰ ਜ਼ਰੂਰ ਰਾਣੋ ਬੁਟੀਕ ਦੇ ਉੱਤੇ ਲਗਾਓ,
मैं थोड़े नाल वादा कर दी हाँ कि थोड़ी कलैक्शन राणो बुटीक ते जरूर पूरी होगी। ब्रेक तो बाद फिर स्वागत है पूरे साझा पंजाब। थैंक यू सो मच। मैंने टैक्स आया हूँ, कहते कि नंबर दे दिओ दोबारा, जो फोर्ड का पिकअप ट्रक है। नो प्रॉब्लम। यह है जी फोर्ड का F-150। तुसीं पिकअप ट्रक लीज़ करना सिर्फ $75 पर वीक दे देने ने। तो तुसीं 2021 का नवा पिकअप ट्रक 2 साल वास्ते लीज़ कर सकते हो, ब्रांड न्यू फुली लोडड, सिर्फ $75 वीक दे देने ने। सीधा मैनेजर नूं कॉल करो ईस्ट कोट फोर्ड के उत्ते। विनीत होना का नंबर है 416-704-4940, 416-704-4940, 416-704-4940 कॉल कर सकते हो। अपने घर में पेंट करवाना है तो कोई नाम याद रखो, स्टारलाइन पेंटिंग तो गोरा धनवा पंजाबी बोलते हैं, 416-230-4000। जा कार जा बिजनेस में पेंट करवाना, प्रोफेशनल ने लोग, 416-230-4000 कॉल कर सकते हो। अपने घर से तुम्हें टिफिन मंगवाना है तो $125 महीने के देने ने, तो तुम अपने घर टिफिन मंगा सकते हो। देव सोल का नंबर नोट करो 416-749-4444। $125 देव जी, मैंने एक समझ नहीं आती, तुम कह तो देंगे हो, बोल दौ, बड़ बचता की ये आ नो नो। खैर तुम कॉल कर लो 416-749-4444 416-749-4444। स्काई इमीग्रेशन तो अमरदीप हुणी कहिंदे ने कि इमीग्रेशन दा तुहाडा कोई भी मसला है, ईवन डिपोर्टेशन दे ऑर्डर लग गए, जे किसी होर इमीग्रेशन ने पैसे लाए, इमीग्रेशन वाले ने पैसे ला के काम नहीं किया, उहदा नहीं कुछ कर सकते। पर जे तुहाडा केस खराब होया है वह प्रॉब्लम सॉल्व कर सकते हैं। 647-297-0968। क्योंकि इस फील्ड दे विच, इमीग्रेशन फील्ड दे विच बड़ा कुछ हो रहा, बहुत सारे लोग पहले तो जब तुम जाते हो तो कहें थानू कि जी कंसल्टेंट फी जी है, पहली जी मीटिंग है वह बिल्कुल फ्री है, तो फिर गलबात करके कहें $1,000 जमा करा दो। जो $1,000 जमा कराता तो दूजे दिन व्यक्ति कॉल करता, भाई मैं जड़ा केस जड़ा वो लाना नहीं है, आई हैव समबडी एल्स, जो भी है। तो फिर वो कहें $1,000 नहीं मुड़ सकता, तो फिर पहली मीटिंग फ्री कि हो गई। वो $1,000 वापस नहीं करते, बंदा फोन करता, कुड़ी फोन करके कह दें कि वह है नहीं गए, इतने बाद च गल करूंगे, ठीक है। 2-4 बारी 10 दिन बंदा फोन करता, गल खत्म। इदा बहुत सारे लोगों के नाल होया कि $1,000 फीस ले ली तो मुड़ के ना उन्होंने फोन चकना ना गलबात करनी। खैर स्काई इमीग्रेशन तो अमरदीप हुणी इदा नहीं करते, तुसी गए हो, गलबात की 10-15 मिनट गलबात की, सलाह मशवरा ले लिया, चंगा लगा नहीं लगा नो प्रॉब्लम, फीस नहीं कोई भी लेंदे। 647-297-0968 तुसी कॉल करो। अपने घर नूं तुसी डक्ट क्लीनिंग करवानी है तो ब्रैम्पटन डक्टिंग का नाम हमेशा याद रखो, नंबर है 416-727-2502, 416-727-2502 ते तुसी कॉल कर सकते हो। किचन कैबिनेट लवानियां ने तो SNK क्वालिटी किचन कैबिनेट है अपने स्कारबोरो 40 नगट एवन्यू ते यूनिट नंबर 12-13। तो कमल होना फ्री एसटीमेट लई कॉल कर लो 416-418-0448, 416-418-0448 ते तुसी कॉल कर सकते हो। स्टीवन फर्नीचर का नंबर है 905-790-0560। प्री बॉक्सिंग सेल का फायदा उठाओ, किते जाने की लोड़ नहीं है, वीडियो कॉल करके फर्नीचर चैक कर लो, तो फोन के उत्ते एप्लीकेशन साइन हो गई, पैसा कोई देना नहीं है, तुहाडे घर फर्नीचर डिलीवर हो जाएगा। 905-790-0560। क्योंकि लॉकडाउन करके स्टोर बंद है, बहुत सारे लोगों ने लॉकडाउन करके फर्नीचर वाले ने स्टोर खोल लै, दूजी जगह जाके स्टोर खोल लै, क्योंकि कहिंदे कि दूसरे शहरां दे विच जिहड़ा है वह कोई प्रॉब्लम नहीं है। फिर उन्होंने भी टिकटां मिल गई, बड़ियां टिकटां मिली, क्योंकि यू कैन हाइड एनीथिंग। तुसी रेडियो ते ऐड पाउंदे हो, टीवी ते ऐड पाउंदे हो कि साडे स्टोर ते आओ, असी स्टोर फलानी जगह ते खोल दिता है, तुसी उत्थे आओ, आके तुसी फर्नीचर खरीदो, तो फिर एनफोर्समेंट वाले भी उत्थे पहुँच जाते ना, उत्थे जाके लोगों को टिकटां मिली, हुण रौला पाउणा बंद हो गया बिल्कुल। तुसी फर्नीचर जिहड़ा है वह स्टोर के अंदर वड़ के नहीं लै सकते, पर यह सिस्टम जिहड़ा स्टीवन फर्नीचर के उत्ते बिल्कुल सही है। वीडियो कॉल करके फर्नीचर लो, तुहाडे पसंद आ गया फर्नीचर, ऑनलाइन एप्लीकेशन करके फर्नीचर तुहाडे घर बिल्कुल फ्री डिलीवर कर दिता जाएगा।
905-790-0560। एक छोटी ब्रेक लेंगे, ब्रेक तो बाद लै चलेंगे असं दिल्ली, दिल्ली तो गलबात करेंगे सुशील दसांझ साहब के नाल। सांझा पंजाब ना इस तरह तुसीं जुड़े रहना। टोरंटो एरिए का मशहूर रेस्टोरेंट, जी हाँ गल कर रहे हैं स्वीट महल की, जिथे स्वीट महल के लाजवाब खाने का तो कोई मुकाबला है ही नहीं। उत्थे ही कोरोना वायरस के चलते तुहाडी सेहत और सेफ्टी का खास ख्याल रखते हैं। सिटी वालों दित्तियां गईयां सारियां गाइडलाइंस जिवें कि सोशल डिस्टेंस मार्किंग, पेमेंट काउंटर ते प्रोटेक्शन ग्लास, सारे स्टाफ के ग्लव्स ते मास्क, एंट्री गेट ते सैनिटाइजर ते नो कैश पेमेंट, सिर्फ कार्ड पेमेंट ही ली जाती है। स्वादिष्ट खाने ते हर छोटी वड्डी पार्टी की केटरिंग लई नंबर कमल 680 रेक्सडेल बुले 416-679-9991, 416-679-9191, स्वीट महल। ਸਦਾਗਲ ਸਵੀਟ ਫੈਕਟਰੀ ਦੇ ਕਿਚਨ ਤੋਂ ਤੁਹਾਡੀ ਟੇਬਲ ਤੱਕ ਸਭ ਦੀਆਂ ਮਨਪਸੰਦ ਵੈਜੀਟੇਰੀਅਨ ਡਿਸ਼ਸ ਬਿਲਕੁਲ ਲਾਜਵਾਬ ਸਵਾਦ ਅਤੇ ਅਫੋਰਡੇਬਲ ਪ੍ਰਾਈਸਿਸ ਦੇ ਨਾਲ। ਇਸ ਤੋਂ ਇਲਾਵਾ ਸਮੋਸਾ ਅਤੇ ਮਨਪਸੰਦ ਵੱਖ-ਵੱਖ ਮਿਠਾਈਆਂ। ਓਨਲੀ ਐਟ ਗਿਲ ਸਵੀਟ ਫੈਕਟਰੀ। ਵੀ ਆਲਸੋ ਸਪੈਸ਼ਲਾਈਜ਼ ਫਾਰ ਵੈਡਿੰਗਸ, ਕੇਟਰਿੰਗ ਐਂਡ ਹੋਲਸੇਲ। Please visit us, Gill Sweet Factory, 2131 Williams Parkway, intersection Airport and Williams Parkway. Gill Sweet Factory, samosa, sweets and more. Why Pizza Depot's pizza is so delicious and tasty? Is it because of their sauce or their ingredients or maybe because of their process? Varieties of pizza options. Great menu selection. And over 35 locations. To find out, order it online at pizzadepot.ca or call us at 310-9711. ਕੀ ਤੁਸੀਂ ਵੀ ਆਪਣਾ ਪਾਰਕ ਟੋਲ ਲਈ ਸਭ ਕੁਝ ਟਰਾਈ ਕਰ ਚੁੱਕੇ ਹੋ? ਫਿਰ ਕਿਉਂ ਨਹੀਂ ਟਰਾਈ ਕਰਦੇ ਅਮੇਜ਼ਿੰਗ ਐਂਡ ਹੈਲਦੀ ਵੇਟ ਲਾਸ ਪ੍ਰੋਡਕਟਸ ਬਾਈ ਬਲਬੀਰ ਲਹਿਲ। ਖੁਦ ਤੇ ਆਜ਼ਮਾਇਆ, 100% ਇਫੈਕਟਿਵ ਥੈਂਕਸ ਟੂ ਦਿਸ ਨੈਚੁਰਲ ਪ੍ਰੋਡਕਟ। ਇਸ ਨੂੰ ਟਰਾਈ ਕਰਨ ਤੋਂ ਬਾਅਦ ਮੈਂ ਆਪਣਾ 100 ਪਾਉਂਡ ਭਾਰ ਹੀ ਨਹੀਂ ਘਟਾਇਆ, ਆਪਣੇ ਭਾਰ ਨੂੰ ਲੰਬੇ ਸਮੇਂ ਤੋਂ ਮੇਨਟੇਨ ਵੀ ਕੀਤਾ ਹੋਇਆ। ਨਾਓ ਆਈ ਫੀਲ ਮੋਰ ਫਿਟ ਐਂਡ ਹੈਪੀ। ਜੇ ਤੁਸੀਂ ਵੀ ਹੋ ਆਪਣੇ ਵੱਧ ਰਹੇ ਭਾਰ ਤੋਂ ਪਰੇਸ਼ਾਨ ਤਾਂ ਮਿਲੋ ਬਲਬੀਰ ਲਹਿਲ ਨੂੰ 416-602-7479। ਰੀਸ਼ੇਪ ਯੋਰ ਬਾਡੀ, ਰੀਡਿਸਕਵਰ ਯੋਰ ਲਾਈਫ। ਸਾਂਝਾ ਪੰਜਾਬ ਟੀਵੀ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਰਾਣੋ ਕੰਗ ਵੱਲੋਂ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਮੈਂ ਆਪਣੀਆਂ ਸਾਰੀਆਂ ਭੈਣਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆ ਕੇ ਰਾਣੋ ਬੁਟੀਕ ਦੇ ਉੱਤੇ ਸ਼ੋਪਿੰਗ ਕੀਤੀ। ਮੈਂ ਆਪਣੀਆਂ ਭੈਣਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਸ ਹਫ਼ਤੇ ਵੀ ਸਾਡੇ ਕੋਲ ਨਵੀਂ ਸ਼ੇਮੈਂਟ ਪਹੁੰਚ ਗਈ ਹੈ। ਜਿਹੜੀਆਂ ਭੈਣਾਂ ਹਾਲੇ ਤੱਕ ਰਾਣੋ ਬੁਟੀਕ ਦੇ ਉੱਤੇ ਨਹੀਂ ਆਈਆਂ, ਮੇਰਾ ਉਹਨਾਂ ਨੂੰ ਇਹੀ ਕਹਿਣਾ ਕਿ ਇੱਕ ਵਾਰੀ ਆ ਕੇ ਤੁਸੀਂ ਰਾਣੋ ਬੁਟੀਕ ਦੀ ਕਲੈਕਸ਼ਨ ਜ਼ਰੂਰ ਵੇਖੋ। ਕਿਸੇ ਵੀ ਭੈਣ ਨੇ ਆਪਣੇ ਮਨਪਸੰਦ ਦਾ ਸੂਟ ਆਪਣੇ ਮਨਪਸੰਦ ਦੇ ਕਲਰ ਡਿਜ਼ਾਈਨ ਵਿੱਚ ਤਿਆਰ ਕਰਵਾਉਣਾ ਹੋਵੇ, ਅਸੀਂ ਉਹ ਵੀ ਤਿਆਰ ਕਰਵਾ ਕੇ ਦੇ ਸਕਦੇ ਹਾਂ, ਕਿਉਂਕਿ ਸਾਡੇ ਕੋਲ ਆਪਣੀ ਬੁਟੀਕ ਹੈ, ਆਪਣੇ ਕਾਰੀਗਰ ਅਤੇ ਆਪਣੇ ਹੀ ਟੇਲਰ ਹਨ। ਇੱਕ ਚੱਕਰ ਜ਼ਰੂਰ ਰਾਣੋ ਬੁਟੀਕ ਦੇ ਉੱਤੇ ਲਗਾਓ। ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਤੁਹਾਡੀ ਕਲੈਕਸ਼ਨ ਰਾਣੋ ਬੁਟੀਕ 'ਤੇ ਜ਼ਰੂਰ। हर घर की एक डिमांड होती है कि उसे और भी खूबसूरत बनाने के लिए एक स्टाइलिश फर्नीचर चाहिए, और जब तलाश हो ऐसे फर्नीचर की तो यहाँ ये स्टीवंस फर्नीचर, एन अल्ट्रा मॉडर्न फर्नीचर डेस्टिनेशन इन GTA, जहाँ आपको मिलेगा बिल्कुल सॉलिड फर्नीचर, चाहे बेड सेट हो, सोफा सेट या मैट्रेसेस, एवरीथिंग ओनली एट स्टीवंस फर्नीचर सिंस 1992, अफोर्डेबल स्टाइल। ਬ੍ਰੇਕ ਤੋਂ ਬਾਅਦ ਫਿਰ ਸਵਾਗਤ ਹੈ ਪ੍ਰੋਗਰਾਮ ਸਾਂਝਾ ਪੰਜਾਬ ਦੇ ਵਿੱਚ। ਲੈ ਚਲੀਏ ਤੁਹਾਨੂੰ ਲਾਈਵ ਦਿੱਲੀ ਤੋਂ, ਸਾਡੇ ਨਾਲ ਹਾਜ਼ਰ ਨੇ ਸੁਸ਼ੀਲ ਦਸਾਂਝ ਸਾਹਿਬ। ਦਿੱਲੀ ਕਿਸਾਨ ਅੰਦੋਲਨ ਦੀ ਪੂਰੀ ਅਪਡੇਟ ਕਰਾਂਗੇ। ਤੁਹਾਡੇ ਕੋਲ ਕੋਈ ਵੀ ਸਵਾਲ ਹੈ, ਤੁਸੀਂ ਸਵਾਲ ਕਰਨਾ ਚਾਹੁੰਦੇ ਹੋ ਤਾਂ ਨੰਬਰ ਸਟੂਡੀਓ ਦੇ 905-458-4444, 905-458-4444 ਤੁਹਾਡੀ ਕਾਲ ਆ ਸਕਦੀ। ਤੁਸੀਂ ਸੁਸ਼ੀਲ ਦਸਾਂਝ ਸਾਹਿਬ ਨੂੰ ਕੋਈ ਵੀ ਸਵਾਲ ਕਰ ਸਕਦੇ ਹੋ। ਇਹਨਾਂ ਖਬਰਾਂ ਨੂੰ ਹਮੇਸ਼ਾ ਤਰ੍ਹਾਂ ਸਹਿਯੋਗ ਦਿੰਦੇ ਸਵੀਟ ਮਾਲ, ਇਸ ਦੇ ਨਾਲ ਨਾਲ ਕੈਨੇਡਾ ਕੰਜ਼ਿਊਮਰ ਕ੍ਰੈਡਿਟ ਐਸੋਸੀਏਸ਼ਨ ਜਸਵੀਰ ਸਿੰਘ ਹੁੰਦਲ, ਸਟੀਵਨ ਫਰਨੀਚਰ, ਮੌਰਗੇ ਕਿੰਗ ਤੋਂ ਪਰਮਜੀਤ, ਗਿਲ ਸਵੀਟ ਐਂਡ ਸਮੋਸਾ ਫੈਕਟਰੀ, ਬ੍ਰੈਂਪਟਨ ਡਕ ਕਲੀਨਿੰਗ, ਅੱਬਲ ਟੈਕਨੋਲੋਜੀ, ਦਾਰਾ ਨਾਗਰਾ, ਪੀਜ਼ਾ ਡੀਪੂ, SNK ਕੁਆਲਟੀ ਕਿਚਨ, ਕੈਬਨਿਟ ਕਿੰਗ ਟਰੱਕ ਲੋਨ ਰੀਜ਼ਨ ਤੋਂ ਲਖਵੀਰ ਸਾਈਜ਼, ਸਕਾਈ ਇਮੀਗ੍ਰੇਸ਼ਨ, ਦੇਵ ਸੋਲ ਜੀ, ਦੇਵ ਟਿਫਨ ਤੋਂ 416-749-4444, ਸਟਾਰ ਲੇਨ ਪੇਂਟਿੰਗ ਤੋਂ ਗੋਰਾ ਧਨੋਆ, ਨਿਊ ਮਿਲਿਟ ਰੈਸਟੋਰੈਂਟ ਤੋਂ ਇੰਦਰਜੀਤ ਉਗਾ ਅਤੇ ਉਹਨਾਂ ਦਾ ਪਰਿਵਾਰ, ਹਾਰਬੀ ਆਟੋ,
इस नाल अमनदीप कौर तुहाडे घर बच्चों नूं आके जां ऑनलाइन ट्यूशन पढ़ा सकते हैं 416-627-4286। दसांत साहब जी आ, सत श्री अकाल, गुड मॉर्निंग। ਬਹੁਤ ਸ਼ੁਕਰੀਆ ਜੀ ਦਸਾਂਤ ਜੀ ਤੇ ਸਾਡੇ ਪੰਜਾਬ ਰੇਡੀਓ ਤੇ ਟੈਲੀਵਿਜ਼ਨ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਇਸ ਵੇਲੇ ਟਿੱਕਰੀ ਤੇ ਸਿੰਘੂ ਬਾਰਡਰ ਤੋਂ ਸੁਸ਼ੀਲ ਦਸਾਂਤ ਜੀ ਬਹੁਤ ਬਹੁਤ ਪਿਆਰ ਸਤਿ ਸ਼੍ਰੀ ਅਕਾਲ ਜੀ ਆਦਾਬ ਤੇ ਨਮਸਕਾਰ। ਗੱਲਾਂ ਕਰਾਂਗੇ ਕੁਝ ਇੱਕ ਕੀ ਹਾਲਾਤ ਨੇ, ਕੀ ਹੋ ਰਿਹਾ, ਕੀ ਹੋਣ ਵਾਲਾ ਹੈ ਜੀ, ਤੇ ਕਿਵੇਂ ਕਿਵੇਂ ਸਾਰਾ ਇਹ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ ਅੰਦੋਲਨ। ਦੱਸ ਦਈਏ ਕਿ ਅੱਜ ਦਿੱਲੀ ਦੀਆਂ ਵੱਖ ਵੱਖ ਸੀਮਾਵਾਂ ਉੱਪਰ ਜਿਹਨੂੰ ਅਸੀਂ ਦਿੱਲੀ ਬਾਰਡਰ ਕਹਿੰਦੇ ਹਾਂ, ਉਸੇ ਤਰ੍ਹਾਂ 25ਵੇਂ ਦਿਨ ਵੀ ਧਰਨੇ ਮੁਜ਼ਾਹਰੇ ਜਾਰੀ ਹੈ। ਬੜੇ ਰੰਗ ਇਸ ਅੰਦੋਲਨ ਚ ਦੇਖਣ ਨੂੰ ਮਿਲ ਰਹੇ ਨੇ, ਉਹ ਰੰਗ ਕੀ ਕੀ ਨੇ ਜਦੋਂ ਬਾਬ ਦਸਾਂਝ ਹੋਰਾਂ ਦੇ ਸਵਾਲ ਹੋਣਗੇ ਤੇ ਉਹਦੇ ਚ ਮੈਂ ਜਵਾਬ ਦਊਂਗਾ, ਤੇ ਜੇ ਤੁਹਾਡਾ ਵੀ ਕੋਈ ਸਵਾਲ ਹੋਵੇ ਕਿਸੇ ਵੀ ਕਿਸਮ ਦਾ ਜਿੰਨੀ ਸਾਡੀ ਸਮਝਦਾਰੀ ਹੈ ਉਹਦੇ ਮੁਤਾਬਕ ਅਸੀਂ ਉਹ ਵੀ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਸਟੂਡੀਓ ਲਾਈਨ ਤੇ ਜਿਹੜੇ ਕਾਲ ਕਰ ਸਕਦੇ ਹੋ। ਇੱਕ ਦੋ ਖ਼ਬਰਾਂ ਹੋਰ ਮੈਂ ਦੱਸਦਾ, ਜ਼ਰੂਰੀ ਖ਼ਬਰਾਂ ਦੱਸਣ ਵਾਲੀਆਂ ਇਸ ਕਰਕੇ ਹੈ ਜੀ ਵੀ ਅਮਰੀਕਾ ਇੱਕ ਪਾਸੇ ਤਾਂ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਦੇਸ਼ ਭਰ ਦੇ ਵਿੱਚ ਤੇ ਪੰਜਾਬ ਤੋਂ ਉੱਠਿਆ ਇਹ ਅੰਦੋਲਨ, ਤੇ ਪੰਜਾਬ ਦੀ ਪੁਲਿਸ ਜਿਹੜੀ ਹੈ ਕੈਪਟਨ ਅਮਰਿੰਦਰ ਹੋਰਾਂ ਦੀ ਡਾਇਰੈਕਸ਼ਨ ਦੇ ਵਿੱਚ, ਪੰਜਾਬ ਦੇ ਮੁੱਖ ਮੰਤਰੀ ਡਾਇਰੈਕਸ਼ਨ ਦੇ ਵਿੱਚ ਇਸ ਅੰਦੋਲਨ ਪ੍ਰਤੀ ਨਰਮੀ ਵਰਤ ਰਹੀ ਹੈ। ਇਹ ਨਰਮੀ ਵਰਤੀ ਜਾ ਰਹੀ ਹੈ ਤੇ ਦੂਜੇ ਪਾਸੇ ਪਟਿਆਲੇ ਤੋਂ ਖ਼ਬਰ ਆ ਰਹੀ ਹੈ ਵੀ ਕੱਲ ਰਾਤੀ ਵੀ ਤੇ ਅੱਜ ਸਵੇਰੇ ਵੀ ਜਿਹੜੇ ਬੇਰੁਜ਼ਗਾਰ ਅਧਿਆਪਕ ਉੱਥੇ ਧਰਨਾ ਲਾ ਕੇ ਬੈਠੇ ਆ ਉਹਨਾਂ ਤੇ ਲਾਠੀਚਾਰਜ ਕੀਤਾ ਗਿਆ ਤੇ 150 ਅਧਿਆਪਕ ਗ੍ਰਿਫ਼ਤਾਰ ਵੀ ਕੀਤੇ ਗਏ। ਤੇ ਦੋਹਰੇ ਮਾਪਦੰਡ ਕਿਉਂ ਆ ਇੱਥੇ ਵੀ ਆਪਾਂ ਚਰਚਾ ਕਰਾਂਗੇ। ਅਗਲੀ ਗੱਲ ਜਿਹੜੀ ਖ਼ਬਰ ਦੇ ਤੌਰ ਤੇ ਹੈ ਕਿ ਜਿਹੜੀਆਂ ਕੁਝ ਨੈਸ਼ਨਲ ਪੱਧਰ ਦੀਆਂ ਖੇਡਾਂ ਹੁੰਦੀਆਂ ਉਹਦੇ ਚ ਦੇਸੀ ਖੇਡ ਦੇ ਤੌਰ ਦੇ ਉੱਤੇ ਗੱਤਕਾ ਵੀ ਸ਼ਾਮਿਲ ਕਰ ਲਿਆ ਗਿਆ। ਇਹ ਖੇਡ ਮੰਤਰਾਲੇ ਵੱਲੋਂ ਸਾਡੇ ਕੋਲ ਖ਼ਬਰ ਆਈ ਹੈ ਤੇ ਖ਼ਬਰ ਇਹ ਵੀ ਆਈ ਕਿ ਅੱਜ ਜਦੋਂ ਕਿਸਾਨ ਲੜ ਰਹੇ ਨੇ ਤੇ ਭਾਰਤ ਦੇ ਪ੍ਰਧਾਨ ਮੰਤਰੀ ਅਚਨਚੇਤ ਹੀ ਪਹੁੰਚ ਜਾਂਦੇ ਨੇ ਗੁਰਦੁਆਰਾ ਰਕਾਬਗੰਜ ਸਾਹਿਬ, ਇਹ ਉਹਨਾਂ ਦੀ ਕੀ ਨੀਤੀ ਹੈ? ਸੋ ਕਰਾਂਗੇ ਗੱਲਾਂ ਬਾਤਾਂ। ਬਹੁਤ ਦਸਾਂਤ ਜੀ, ਜਿਹੜਾ ਅੰਦੋਲਨ ਦੀ ਥੋੜ੍ਹੀ ਜਿਹੀ ਪਹਿਲਾਂ ਅਪਡੇਟ ਬਰੀਫਲੀ ਕਰ ਦਿਓ ਵੀ ਲੋਕਾਂ ਦਾ ਕੀ ਹਾਲ ਹੈ, ਕੀ ਲੋਕ ਹੁਣ ਹੋਰ ਦੂਸਰੇ ਸੂਬਿਆਂ ਤੋਂ ਜਿਸ ਤਰ੍ਹਾਂ ਕਿਹਾ ਜਾਂਦਾ ਸੀ ਜੁੜ ਰਹੇ ਨੇ ਜਾਂ ਇੱਥੇ ਖਬਰਾਂ ਪਹੁੰਚ ਰਹੀਆਂ ਕਿ ਕੁਛ ਲੋਕ ਜਿਹੜੇ ਇੱਕ ਦਿਨ ਰਹਿ ਕੇ ਵਾਪਸ ਚਲੇ ਜਾਂਦੇ ਨੇ, ਇਹੋ ਜਿਹੀ ਥੋੜ੍ਹੀ ਜਿਹੀ ਅਪਡੇਟ ਕਰੋ। ਕਈ ਵਾਰੀ ਕੀ ਹੁੰਦਾ ਕਿ ਬਿਨਾਂ ਮਤਲਬ ਤੋਂ, ਅੱਜ ਕੱਲ੍ਹ ਸੋਸ਼ਲ ਮੀਡੀਆ ਹੈ ਦਸਾਂਤ ਸਾਹਿਬ, ਸੋਸ਼ਲ ਮੀਡੀਆ ਦੇ ਉੱਤੇ ਬਿਨਾਂ ਮਤਲਬ ਤੋਂ ਇੱਥੇ ਦਾ ਮੀਡੀਆ ਜਾਂ ਤੁਹਾਡਾ ਮੀਡੀਆ ਗਲਤ ਖਬਰਾਂ ਪਹੁੰਚਾਉਂਦਾ ਕਿ ਲੋਕ ਵਾਪਸ ਜਾਣੇ ਸ਼ੁਰੂ ਹੋ ਗਏ ਨੇ, ਠੰਡ ਕਾਰਨ ਆਹ ਹੋ ਗਿਆ, ਉਹ ਹੋ ਗਿਆ, ਬਿਨਾਂ ਮਤਲਬ ਤੋਂ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ ਉਹਨਾਂ ਬਾਰੇ ਥੋੜ੍ਹੀ ਜਾਣਕਾਰੀ ਦਿਓ। ਅਮਰੀਕਾ ਜਿਹੜਾ ਮੀਡੀਆ ਦਾ ਤੁਸੀਂ ਜ਼ਿਕਰ ਕੀਤਾ, ਮੈਂ ਮੀਡੀਆ ਬਾਰੇ ਵੀ ਇੱਕ ਦੋ ਟਿੱਪਣੀਆਂ ਕਰਾਂਗਾ, ਪਰ ਬਾਕੀ ਗੱਲਾਂ ਕਰਨ ਤੋਂ ਬਾਅਦ ਇਸ ਜਿਹੜਾ ਤੁਹਾਡੀ ਪੁੱਛਦੇ ਹੋ ਤੁਸੀਂ ਇਸ ਸਵਾਲ ਦਾ ਜਦੋਂ ਜਵਾਬ ਦੇ ਅਖੀਰ ਚ ਆਊਂਗਾ ਤੇ ਮੈਂ ਮੀਡੀਆ ਬਾਰੇ ਵੀ ਇੱਕ ਦੋ ਗੱਲਾਂ ਜ਼ਰੂਰ ਸਾਂਝੀਆਂ ਕਰੂੰਗਾ ਜੀ। ਇੱਕ ਤੱਕ ਇਹ ਸਾਰਾ ਅੰਦੋਲਨ ਜਿਸ ਕਿਸਮ ਦੇ ਨਾਲ ਡਿਜ਼ਾਈਨ ਹੋਇਆ ਹੈ ਉਹਦੇ ਚ ਜਿਹੜੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਉਹ ਇਹ ਹੈ ਕਿ ਨੰਬਰ ਇੱਕ ਤਾਂ ਇਹ ਜਿਹੜਾ ਤੁਸੀਂ ਕਹਿੰਦੇ ਹੋ ਕਿ ਕਈ ਵਾਰ ਆ ਜਾਂਦਾ ਖ਼ਬਰਾਂ ਦੇ ਵਿੱਚ ਇਸ ਤਰ੍ਹਾਂ ਵੀ ਬੰਦੇ ਜਿਹੜੇ ਆ ਜਿਹੜੇ ਆਏ ਆ ਇੱਥੇ ਇਸ ਅੰਦੋਲਨ ਦੇ ਵਿੱਚ ਹੌਲੀ ਹੌਲੀ ਖਿਸਕਣੇ ਸ਼ੁਰੂ ਹੋ ਗਏ ਆ, ਕੋਈ ਇਸ ਤਰ੍ਹਾਂ ਦੀ ਗੱਲ ਵੀ ਮੀਡੀਆ ਜਿਹੜੀ ਆ ਕਈ ਵਾਰੀ ਛਾਇਆ ਕਰ ਦਿੱਤੀ ਜਾਂਦੀ ਹੈ ਜੀ। ਇਸ ਤਰ੍ਹਾਂ ਦਾ ਬਿਲਕੁਲ ਨਹੀਂ ਹੈ ਜਿਹੜਾ ਮੀਡੀਆ, ਚਾਹੇ ਉਹ ਭਾਰਤ ਦਾ ਜਿਹੜਾ ਸੋ ਕਾਰਡ ਕੌਮੀ ਮੀਡੀਆ ਜਿਹਨੂੰ ਨੈਸ਼ਨਲ ਮੀਡੀਆ ਕਹਿੰਦੇ ਆ, ਜਿਹੜਾ ਮੋਦੀ ਮੀਡੀਆ ਦੇ ਨਾਲ ਮਸ਼ਹੂਰ ਹੈ ਉਹ ਗੱਲਾਂ ਫੈਲਾ ਰਿਹਾ, ਚਾਹੇ ਪੰਜਾਬ ਦਾ ਜਿਹੜਾ ਮੀਡੀਆ ਇੱਕ ਅਲਟਰਨੇਟ ਮੀਡੀਆ ਡਿਵੈਲਪ ਹੋਇਆ ਉਹਦਾ ਇੱਕ ਛੋਟਾ ਜਿਹਾ ਹਿੱਸਾ ਇਹ ਫੈਲਾ ਰਿਹਾ, ਇਹ ਗੱਲਾਂ ਬਿਲਕੁਲ ਗਲਤ ਹੈ। ਅਸਲ ਚ ਹਾਲਤ ਇਹ ਹੈ ਵੀ ਜਿੱਦਾਂ ਜਿੱਦਾਂ ਅੰਦੋਲਨ ਜਿਹੜਾ ਆ ਵੱਧ ਰਿਹਾ, ਦਿਨ ਅੱਗੇ ਜਾ ਰਹੇ ਨੇ, ਓਦਾਂ ਓਦਾਂ ਇਹ ਅੰਦੋਲਨ ਬਹੁਤ ਵੱਡਾ ਜਿਹੜੀ ਇੱਕ ਵਿਆਪਕ ਅੰਦੋਲਨ ਹੁੰਦਾ ਜਾ ਰਿਹਾ। ਐਤਵਾਰ ਦਾ ਦਿਨ ਹੈ, ਐਤਵਾਰ ਦੇ ਦਿਨ ਸਿੰਘੂ ਤੇ ਜਿਹੜਾ ਟਿੱਕਰੀ ਬਾਰਡਰ ਹੈ, ਟਿੱਕਰੀ ਬਾਰਡਰ ਜਿਹੜਾ ਆ ਜਿੱਥੇ ਸਿੰਘੂ ਬਾਰਡਰ ਹੈ ਉਹਦੇ ਤੋਂ ਜੇ ਵਿੱਚ ਵਿੱਚ ਦੀ ਜਾਈਏ ਤਾਂ ਲਗਭਗ 35 ਕਿਲੋਮੀਟਰ ਹੈ, ਜੇ ਅਸੀਂ ਇੱਧਰ ਦੀ ਜਾਈਏ ਰੋਹਤਕ ਦੇ ਕੋਲ ਜਾਈਏ ਤਾਂ ਉਹ ਪੈ ਜਾਂਦਾ 50 ਕਿਲੋਮੀਟਰ। ਟਿੱਕਰੀ ਤੇ ਸਿੰਘੂ ਕੁੰਡਲੀ ਬਾਰਡਰ ਦੇ ਉੱਤੇ ਐਤਵਾਰ ਵਾਲਾ ਦਿਨ ਜਿਹੜਾ ਆ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਦੇ ਸ਼ਾਮਿਲ ਹੋਣ ਦਾ ਦਿਨ ਹੈ ਅੱਜ, ਯਾਨੀ ਕੱਲ ਜਿੰਨੀ ਗਿਣਤੀ ਇਹਨਾਂ ਬਾਰਡਰਾਂ ਤੇ ਸੀ ਉਹਦੇ ਤੋਂ ਡੇਢੀ ਗਿਣਤੀ ਜਿਹੜੀ ਅੱਜ ਇਹਨਾਂ ਬਾਰਡਰ ਹੈ ਜੀ। ਠੀਕ ਹੈ ਕਿ ਕੁਝ ਲੋਕ ਜਿਹੜੇ 20-20 ਦਿਨ ਤੋਂ ਇੱਥੇ ਬੈਠੇ ਆ ਉਹ ਵਾਪਸ ਵੀ ਜਾਂਦੇ ਆ, ਪਰ ਉਹ ਅਲਟਰਨੇਟ ਕਰਦੇ ਆ ਇੱਕ ਦੂਜੇ ਨੂੰ, ਜਿੱਦਾਂ ਹੁਣ
एक मोर्चा जिहड़ा दिल्ली दे विच लगा है उहदे च एक पिंड वाले ने जां इलाके वाले ने कोई मोर्चा कढ़िया है। मिसाल दे तौर ते दुसांझ कलां वालिआं दे मोर्चे दी गल कर लईए, साडे पिंड दा जिहड़ा मोर्चा उत्थे बैठा सिंघू बॉर्डर दे उत्ते, उत्थे कई वारी 30-30 साथी हुंदे आ, नौजवान भी हुंदे आ, किसान भी हुंदे आ। कई वारी इह हुंदा कि 10 जणे चले जांदे आ ते उधरों पिंडों 5 जणिआं दा जथा होर आ जांदा। कई वारी इह आ वी 5 जणे जांदे आ ते उत्थों 15 जणिआं दा जथा होर आ जांदा। इदां सारे थाईं चल रही है। ऐतवार वाले दिन तो यह भी है भी जिहड़े सरकारी मुलाजम है जिहड़े सरकारी दफ्तर च काम करते हैं ते सरकारी मुलाजम ने जिहड़ी जथेबंदियां इस अंदोलन की हिमायत कर रही है वह सरकारी मुलाजम ऐतवार वाले दिन जिहड़े उचेचे आउंदे आ। ओके, मतलब रेलवे वाले जां वख-वख सरकारी दफ्तर च काम करन वाले जिहड़े मुलाजम है, चाहे वह अध्यापक है, वह फिर वड्डी गिणती जथे बना के आउंदे आ। सो अज दा दिन टिकरी बॉर्डर के उत्ते भी ते सिंघू बॉर्डर के उत्ते भी बहुत वड्डी तादाद दे विच लोकां दे जुड़न दा दिन है। जिहड़े भरम भुलेखे जिहड़े खड़े कीते जांदे आ इह अपने थां दे उत्ते तुसीं समझो कि इस करके खड़े कीते जांदे आ कि इह अंदोलन जिहड़ा इस अंदोलन ने अपने आप नूं इन्ना अनुशासित कर लिया है, इन्ना डिसिप्लिनड अंदोलन मैं तां जिंदगी च कदी देखिया नहीं। इह हिस्टोरिकल है, बहुत इतिहासक है। एडा लंबा अंदोलन जिहड़ा 25वां दिन तां बॉर्डरां ते है, पिछले 4 महीने तों पंजाब च अंदोलन जिहड़ा लामबंद हो रिहा सी। पिछले 4 महीने का हिसाब आप ला दईए तो एडा यकीनी तौर के उ कहना पेगा कि एडा अनुशासित संजमी अहिंसक हिंसा बिल्कुल नहीं है, वायलेंस बिल्कुल नहीं है। बार बार स्टेज तो क्या जा रहा है, साडे जिहड़े लीडर बोल रहे ने किसानों के जां वख-वख वर्गों के लोग जिहड़े बोलते हैं, स्टेज सवेरे 11 बजे शुरू हो जाती है, शामी 5 बजे खत्म करते हैं, तो सारे की सुर एक जी है जी। सारे कहते हैं कि बचना, आप बचना इस गल तो कि जो सरकार चाहती ना हो, सरकार चाहती है कि यह अंदोलन बदनाम कर दिया जाए, यह अंदोलन टूट जाए, इस अंदोलन शरारती अंसर बार दिए जान। अज की घटना मैं थोड़े साझी करनी चाहना जी। अज जिहड़ियां कुछ तस्वीर थानू पिछले दिन च असीं दिखाईआं, जिहड़ी मुख स्टेज लगी है सिंघू बॉर्डर ते उहदे पिछे जिथे निहंग सिंह भी कुछ बैठे है, उस तो अगे जाके जिहड़ी बैरीकेडिंग है, 7-7 लेयर्स की जी बैरीकेडिंग है, जिस कंडियालियां तारा भी है, जिस वे वे पत्थर भी है, जिस बैरीकेडिंग के वे वे ट्राले जिहड़े लोगों के उत्थे लिया के खड़े किए हुए, उहदे च रेता भरिया होया है, ते वड्डी तादाद जिहड़ी पुलिस है, इस बैरीकेडिंग नूं तोड़न की अज कोशिश कुछ शरारती अंसरां ने कीती। भाई पुलिस के नाल उलझा पै जाए, पुलिस से जिहड़ी फौज है वह उहनां ते लाठीचार्ज करे ते इह अंदोलन बिगड़ जाए, क्योंकि किसानों ने बहुत सियाणप दे नाल अपनी वलंटियरां दी एक फौज खड़ी की हुई है। वलंटियरां ने देखा कि सानू तां किसान लीडरशिप वालों इस तरह की कोई डायरेक्शन नहीं है, नहीं भी तुसीं इह तोड़ दो हुणे इहनां दी बैरीकेडिंग, हमला एक किसम दा दिल्ली से करो, पुलिस वालों नाल झगड़ा करो, भी सानू तां डायरेक्शन नहीं पाउणा है। उन्होंने फिर उन्होंने रोकया, रोक के पुछया सख्ती दे नाल, ते उह बंदे जिहड़े 20-25 आए सी नौजवान सीगे, उन्होंने मन्निया सानू तो जी सरकार ने भेजा 900 रुपये दिहाड़ी दे के, 900 रुपये दिहाड़ी देवांगे, जाके उत्थे खपखाना पा दिओ जी। ये अज की घटना, अज की घटना। उस तो बाद फड़े उत्थे वलंटियर ने, ते फिर उन्होंने कोई मार कुटाई नहीं की, उन्होंने बिल्कुल बा इज्जत पुलिस के हवाले कर दिता, ते नाल दस दिता है कि सरकार की साजिश है, पुलिस का एक हिस्सा शामिल है। इसे तरह दो लड़कियां होर जिहड़ियां अज उत्थे जिहड़ियां फड़ियां गईयां, जिहड़ियां मेरी खबर दसां साहब, मेरे को खबर भी यही पहुंची है कि जिहड़ी तुसीं गल कर लगे हो कि हर तरह दे सरकार हथ कंडे वरत रही है कि किसान अंदोलनकारियों नूं किसे ना किसे तरह बदनाम किया जाए। आए दिनों दे विच पिछे जे भी इदां ही होया कि कुछ लड़कियां जिहड़ियां सी कॉल गर्ल उत्थे भेजियां गईयां, ते हुण फिर लड़कियां फड़ियां गईयां। शरारती व्यक्ति फड़िया जांदा है, चाहे वह नौजवान फड़े गए, चाहे दो लड़कियां कॉल गर्ल्स फड़िया गई, उन्होंने अपने वालों अभी किसी ना बदतमीजी नहीं करनी, ये वॉलंटियर बकायदा ट्रेन करके उत्थे खड़े किए गए ने जिम्मेवारी। अज स्टेज तो भी ऐलान किया गया कि हर वॉलंटियर जिहड़ा आ उन्हां दे बैच हुण वापस लै ले गए, नवे सिरे बैच जारी होणगे, जिहदे ते हर वॉलंटियर दा नां लिखा होएगा, उत्ते उहदा टैलीफोन नंबर लिखा होएगा,
ਉਹ ਕਿਹੜੀ ਕਿਸਾਨ ਜਥੇਬੰਦੀ ਵੱਲੋਂ ਆ ਉਹਦੀ ਪਿੱਠ ਦੇ ਪਿੱਛੇ ਉਹ ਵੀ ਲਿਖਿਆ ਹੋਵੇਗਾ ਤਾਂ ਜੋ ਵਲੰਟੀਅਰ ਦੇ ਰੂਪ ਦੇ ਵਿੱਚ ਵੀ ਕੋਈ ਗਲਤ ਬੰਦਾ ਨਾ ਆਵੜੇ ਇਹ ਬਕਾਇਦਾ ਅੱਜ ਸਟੇਜ ਤੋਂ ਐਲਾਨ ਕੀਤਾ ਗਿਆ ਤੇ ਉਹ ਲੜਕੀਆਂ ਨੂੰ ਵੀ ਬੜੀ ਬਾ ਇੱਜ਼ਤ ਜਿਹੜਾ ਆ ਉਹਨਾਂ ਨੂੰ ਪੁਲਿਸ ਦੇ ਕੋਲ ਜਿਹੜਾ ਪੇਸ਼ ਕਰ ਦਿੱਤਾ ਗਿਆ ਸੋ ਇਹ ਤਰੀਕੇ ਨੇ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀ ਇੱਕ ਦਿਨ 18 ਪੁਲਿਸ ਮੁਲਾਜ਼ਮ ਫੜੇ ਪੁਲਿਸ ਮੁਲਾਜ਼ਮ ਪੁਲਿਸ ਦੀ ਵਰਦੀ ਚ ਜਿਹੜੇ ਗੜਬੜ ਕਰਾਉਣ ਆਏ ਸੀ ਉਸ ਦਿਨ ਵੀ 3 ਲੜਕੀਆਂ ਫੜੀਆਂ ਗਈਆਂ ਸੀ ਪੁਲਿਸ ਮੁਲਾਜ਼ਮ ਸ਼ਰਾਬ ਦੀਆਂ ਪੇਟੀਆਂ ਲੈ ਕੇ ਆਏ ਸੀ ਸ਼ਰਾਬ ਵੰਡਣ ਸੋ ਹਰ ਹਰਬਾ ਇਹ ਸਰਕਾਰ ਵਰਤ ਰਹੀ ਹੈ ਤੇ ਹਰ ਹਰਬੇ ਨੂੰ ਹੁਣ ਤੱਕ ਨਾਕਾਮਯਾਬ ਕੀਤਾ ਕਿਸਾਨਾਂ ਦੀ ਜਿਹੜੀ ਸੂਝਬੂਝ ਨੇ ਕਿਸਾਨਾਂ ਦੇ ਜਿਹੜੇ ਉੱਤੇ ਬੜੇ ਜ਼ਿੰਮੇਵਾਰ ਵਲੰਟੀਅਰ ਲੱਗੇ ਹੋਏ ਨੇ ਤੇ ਕਿਸਾਨਾਂ ਦੀ ਲੀਡਰਸ਼ਿਪ ਨੇ ਤੇ ਵਾਰ ਵਾਰ ਸਟੇਜ ਤੋਂ ਹਰ ਲੀਡਰ ਜਿਹੜਾ ਬੋਲਿਆ ਅੱਜ ਉਹਨੇ ਇਹੀ ਗੱਲ ਕਹੀ ਵਾਰ ਵਾਰ ਵੀ ਬਚ ਕੇ ਰਹੋ ਆਪਣੇ ਇਸ ਅੰਦੋਲਨ ਨੂੰ ਬਦਨਾਮ ਕਰਨ ਦੀ ਤੋੜਨ ਦੀ ਸਾਜਿਸ਼ ਹੈ ਸਰਕਾਰ ਕੁਝ ਵੀ ਕਰ ਸਕਦੀ ਹੈ ਤੁਸੀਂ ਬਚ ਕੇ ਰਹਿਣਾ ਹੈ ਤੇ ਅਮਨ ਸ਼ਾਂਤੀ ਬਣਾਈ ਰੱਖਣੀ ਹੈ ਆਪਣੇ ਵੱਲੋਂ ਕਿਸੇ ਉੱਪਰ ਵੀ ਕੋਈ ਰੋੜੀ ਵੀ ਨਹੀਂ ਵੱਜਣੀ ਚਾਹੀਦੀ ਇਸ ਢੰਗ ਨਾਲ ਅਮਨ ਅਮਾਨ ਨਾਲ ਆਪਾਂ ਇਹ ਅੰਦੋਲਨ ਹੁਣ ਤੱਕ ਚਲਾਇਆ ਪਰ ਬੜੀ ਵੱਡੀ ਇਸ ਸਾਜਿਸ਼ ਨੂੰ ਜਿਹੜਾ ਆ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਦੇਖਣਾ ਪਏਗਾ ਕਿ ਇਹ ਸਾਜਿਸ਼ ਦੇ ਹੋਰ ਕੀ ਪਹਿਲੂ ਨੇ ਸਰਕਾਰ ਹਿੱਲੀ ਹੋਈ ਹੈ ਜੀ ਸਰਕਾਰ ਪੂਰੀ ਤਰ੍ਹਾਂ ਹਿੱਲੀ ਹੋਈ ਹੈ ਇਹ ਦਿਖਾਈ ਦੇ ਰਿਹਾ ਹੜਬੜਾ ਰਹੀ ਹੈ ਸਰਕਾਰ ਸਰਕਾਰ ਦੇ ਪੱਲੇ ਕੱਖ ਨਹੀਂ ਪੈ ਰਿਹਾ ਸਰਕਾਰ ਦੀ ਕੋਸ਼ਿਸ਼ ਹੈ ਵੀ ਇੱਧਰੋਂ ਨਹੀਂ ਤਾਂ ਉੱਧਰੋਂ ਇਸ ਅੰਦੋਲਨ ਦੇ ਵਿੱਚ ਕੁਝ ਸ਼ੰਕੇ ਖੜੇ ਕੀਤੇ ਜਾਣ ਕਦੇ ਲੀਡਰਸ਼ਿਪ ਦੇ ਸਵਾਲ ਦੇ ਉੱਤੇ ਕਦੇ ਧੜੇਬਾਜ਼ੀ ਦੀ ਗੱਲ ਕਰਕੇ ਤੇ ਹੁਣ ਸਰਕਾਰ ਨੇ ਇੱਕ ਗੱਲ ਹੋਰ ਕੀਤੀ ਹੈ ਜੀ ਸਰਕਾਰ ਉਹ ਸਾਨੂੰ ਇਹ ਲੱਗਦਾ ਕਿ ਸਰਕਾਰ ਨੇ ਕੀਤੀ ਹੈ ਉਹ ਅੱਜ ਖਬਰ ਆਈ ਕਿ ਇੱਕ ਚੌਧਰੀ ਵਰਿੰਦਰ ਸਿੰਘ ਜਿਹੜੇ ਕਿਸਾਨ ਲੀਡਰ ਨੇ ਰਾਜ ਸਭਾ ਦੇ ਮੈਂਬਰ ਨੇ ਭਾਰਤੀ ਜਨਤਾ ਪਾਰਟੀ ਵੱਲੋਂ ਹਰਿਆਣੇ ਤੋਂ ਉਹਨੇ ਕਿਸਾਨਾਂ ਦੀ ਠੋਕ ਕੇ ਹਮਾਇਤ ਕਰ ਦਿੱਤੀ ਲੋਕਾਂ ਨੂੰ ਲੱਗਾ ਕਿ ਇਹਦਾ ਬੀਜੇਪੀ ਦਾ ਬੰਦਾ ਹੈ ਕਿਸਾਨਾਂ ਦੀ ਹਮਾਇਤ ਕਿਉਂ ਕਰ ਰਿਹਾ ਹੈ ਸਾਨੂੰ ਇਹ ਜਾਣਕਾਰੀਆਂ ਮਿਲੀਆਂ ਹੈ ਕਿ ਨਰਿੰਦਰ ਮੋਦੀ ਫਸ ਚੁੱਕੇ ਹੈ ਉਹ ਹੁਣ ਕਿਸੇ ਨਾ ਕਿਸੇ ਤਰੀਕੇ ਨਾਲ ਹਰਿਆਣੇ ਦੀ ਭਾਰਤੀ ਜਨਤਾ ਪਾਰਟੀ ਜਾਂ ਉੱਥੋਂ ਦੀ ਸਰਕਾਰ ਨੂੰ ਵੀ ਬਚਾਉਣਾ ਚਾਹੁੰਦੇ ਆ ਕਿਉਂਕਿ ਹਰਿਆਣੇ ਦੀ ਸਰਕਾਰ ਡਿੱਗ ਸਕਦੀ ਹੈ ਸਾਹਿਬ ਹੋਲਡ ਕਰਿਓ ਕਾਲ ਲੈਣ ਮੈਂ ਹਾਂਜੀ ਹੋਲਡ ਕਰ ਹੈਲੋ ਰਾਮ ਜੀ ਹੋਲਡ ਕਰਿਓ ਤੁਹਾਨੂੰ ਥ੍ਰੀ ਵੇ ਲਾਈਨ ਤੇ ਦਸਾਂਝ ਸਾਹਿਬ ਦੇ ਨਾਲ ਪਾਉਂਦਾ ਹਾਂਜੀ ਦਸਾਂਝ ਸਾਹਿਬ ਰਾਮ ਪਵਾਰ ਹੁਣੀ ਮਾਲਟਨ ਦੇ ਵਿੱਚ ਨੇ ਹਰਿਆਣੇ ਤੋਂ ਨੇ ਅਤੇ ਇਹਨਾਂ ਨੂੰ ਵੀ ਕਾਫੀ ਇਸ ਬਾਰੇ ਨੌਲੇਜ ਹੈ ਪਲੱਸ ਇਹ ਕਿਸਾਨੀ ਨਾਲ ਜੁੜੇ ਹੋਏ ਨੇ ਅਤੇ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਰਾਮ ਜੀ ਗੋ ਹੈਡ ਥੈਂਕ ਯੂ ਪ੍ਰਣਾਮ ਜੀ ਪ੍ਰਣਾਮ ਜੀ ਹਾਂਜੀ ਬਹੁਤ ਵਧੀਆ ਹਾਂਜੀ ਕਿਸਾਨ ਅੰਦੋਲਨ ਜੀ ਮੇਰੇ ਖਿਆਲ ਤੋਂ ਜਿਹੜੇ ਆਗੂ ਹੈ ਜੀ ਉਹ ਸਲੂਟ ਦੇ ਹੱਕਦਾਰ ਹੈ ਇੱਕ ਬੱਚੇ ਨੂੰ ਵੀ ਸੰਭਾਲਣਾ ਬੜਾ ਮੁਸ਼ਕਿਲ ਹੁੰਦਾ ਇਹ ਤਾਂ ਇੰਨੀ ਬੜੀ ਇਕੱਠ ਨੂੰ ਸੰਜੋਗ ਕੇ ਰੱਖਿਆ ਹੋਇਆ ਸੰਯਮ ਨਾਲ ਸੰਜੋਗ ਕੇ ਰੱਖਿਆ ਹੋਇਆ ਤੇ ਸਰਕਾਰ ਕੋਈ ਵੀ ਹੋਏ ਨੋਟ ਓਨਲੀ ਸਰਕਾਰਾਂ ਦਾ ਅੰਜਨ ਕੋਈ ਵੀ ਸਰਕਾਰ ਹੈ ਉਹ ਇਹਨੂੰ ਮੁਹਿੰਮਾਂ ਨੂੰ ਆਈਸੋਲੇਟ ਕਰਨ ਤੇ ਬਦਨਾਮ ਕਰਨ ਦੇ ਸਾਰੇ ਉਪਕੰਡੇ ਬਣਾਉਂਦੇ ਜੀ ਤੇ ਮੇਰੇ ਖਿਆਲ ਤੋਂ ਸੰਘਰਸ਼ ਨੂੰ ਇੱਕ ਪੋਚੂ ਨਿਸ਼ਾਨੇ ਤੇ ਜਿੱਥੇ ਜਾਣਾ ਉਸ ਜਾਣੇ ਵਾਸਤੇ ਇਸ ਨੂੰ ਇੱਕ ਹੋਣਾ ਚਾਹੀਦਾ ਵੀ ਇੱਕ ਪੋਲੀਟੀਸ਼ੀਅਨ ਤੋਂ ਬਚਾ ਕੇ ਰੱਖੇ ਵੀ ਉਹਨਾਂ ਤੋਂ ਇਨਫਲੂਐਂਸ ਨਾ ਹੋਏ ਤੇ ਦੂਜਾ ਐਂਟੀ ਸੋਸ਼ਲ ਐਲੀਮੈਂਟ ਤੋਂ ਬਚਾ ਕੇ ਰੱਖੇ ਜੀ ਸਰਕਾਰ ਦੀ ਉਹ ਪਲਾਂਟਿਡ ਵੀ ਹੋ ਸਕਦੇ ਆ ਤੇ ਕਿਉਂਕਿ ਉਹਨਾਂ ਨੂੰ ਬਾਹਰ ਕੋਈ ਨਹੀਂ ਪੁੱਛਦਾ ਉਹਨਾਂ ਦੀ ਕੋਸ਼ਿਸ਼ ਇਹੀ ਹੁੰਦੀ ਵੀ ਇਹੋ ਜਿਹੇ ਮੌਕੇ ਮਿਲਣ ਕੁਛ ਕਹਿਣ ਵੀ ਉਹਨਾਂ ਦੇ ਗੋਡ ਫਾਦਰ ਤੋਂ ਕੁਛ ਨਾ ਕੁਛ ਮਿਲ ਜੇ ਤੇ ਸਾਰੇ ਭਾਰਤ ਵਾਸੀਆਂ ਨੂੰ ਵੰਸ ਅਗੇਨ ਸਾਧਕ ਦਿਵਸ ਦੀ ਤਹਿ ਦਿਲੋਂ ਥੈਂਕ ਯੂ ਰਾਮ ਜੀ ਥੈਂਕ ਯੂ ਸੋ ਮਚ ਤੁਹਾਡਾ ਬਹੁਤ ਬਹੁਤ ਧੰਨਵਾਦ ਰਾਮ ਜੀ ਥੈਂਕ ਯੂ ਹਾਂਜੀ ਦਸਾਂਝ ਸਾਹਿਬ ਰਾਮ ਕੁਮਾਰ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਆਪਣੀ ਗੱਲ ਕਹੀ ਹੈ ਤੇ ਅਸੀਂ ਲਾਜ਼ਮੀ ਤੌਰ ਤੇ ਜਿਹੜੀ ਉਹਨਾਂ ਨੇ ਇੱਕ ਮੁਹਿੰਮ ਜਿਹੜੀ ਉਹਦਾ ਜ਼ਿਕਰ ਕੀਤਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਜਿਹੜਾ ਕੌਮਾਂਤਰੀ ਸਾਡਾ ਹਵਾਈ ਅੱਡਾ ਹੈ ਇੰਟਰਨੈਸ਼ਨਲ ਏਅਰਪੋਰਟ ਹੈ
ਉਹਦਾ ਨਾਂ ਰੱਖਣ ਦੀ ਜਿਹੜੀ ਮੁਹਿੰਮ ਹੈ ਅਸੀਂ ਬਿਲਕੁਲ ਉਹਨੂੰ ਸਪੋਰਟ ਕਰਦੇ ਹਾਂ। ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਉਹਨਾਂ ਨੂੰ ਲਾਜ਼ਮੀ ਤੌਰ ਦੇ ਉੱਤੇ ਇਹ ਸਤਿਕਾਰ ਦੇਣਾ ਸਾਡਾ ਫਰਜ਼ ਵੀ ਹੈ। ਸੋ ਇਸ ਮੁਹਿੰਮ ਦੇ ਨਾਲ ਅਸੀਂ ਜੁੜੇ ਹੋਏ ਹਾਂ, ਪੂਰੀ ਸਪੋਰਟ ਹੈ ਜੀ ਇਸ ਮੁਹਿੰਮ ਦੀ। ਦੂਜੀ ਗੱਲ ਅਸੀਂ ਹਰਿਆਣੇ ਦੀ ਗੱਲ ਕਰ ਰਹੇ ਸੀ ਤੇ ਦੱਸ ਦਈਏ ਵੀ ਹਰਿਆਣੇ ਚ ਜਿਹੜੀ ਪੋਲੀਟਿਕਸ ਹੈ ਜੀ ਉਹਨੂੰ ਕਿਵੇਂ ਮੈਨੇਜ ਕੀਤਾ ਜਾਏ, ਇਹ ਇਸ ਵੇਲੇ ਭਾਰਤੀ ਜਨਤਾ ਪਾਰਟੀ ਲਈ ਫਿਕਰ ਦਾ ਵਾਇਸ ਹੈ। ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਨੂੰ ਲੱਗਦਾ ਹੈ ਕਿ ਜੇ ਅੰਦੋਲਨ ਲੰਮਾ ਚੱਲ ਗਿਆ ਤਾਂ ਲਾਜ਼ਮੀ ਤੌਰ ਦੇ ਉੱਤੇ ਹਰਿਆਣੇ ਦੀ ਸਰਕਾਰ ਡਿੱਗ ਜਾਣੀ ਹੈ। ਦੁਸ਼ਯੰਤ ਚੌਟਾਲੇ ਤੇ ਬਹੁਤ ਵੱਡਾ ਪ੍ਰੈਸ਼ਰ ਬਿਲਡ ਹੋ ਚੁੱਕਾ। ਉਹ ਵੱਖਰੀ ਗੱਲ ਹੈ ਕਿ ਉਹਦੀ ਅੰਦਰਲੀ ਜਿਹੜੀ ਘੁੰਡੀ ਜਿਹੜੀ ਹੈ ਉਹ ਮੋਦੀ ਤੇ ਅਮਿਤ ਸ਼ਾਹ ਦੇ ਹੱਥ ਹੈ, ਕਿਉਂਕਿ ਦੁਸ਼ਯੰਤ ਦਾ ਜਿਹੜਾ ਦਾਦਾ ਆ ਉਹ ਵੀ ਜੇਲ੍ਹ ਚ ਹੈ, ਓਮ ਪ੍ਰਕਾਸ਼ ਚੌਟਾਲਾ ਤੇ ਉਹਦਾ ਜਿਹੜਾ ਇੱਕ ਜਿਹੜਾ ਪਿਓ ਆ ਉਹ ਵੀ ਜਿਹੜਾ ਜੇਲ੍ਹ ਦੇ ਵਿੱਚ ਹੈ। ਸੋ ਉਹਨਾਂ ਤੇ ਕੇਸ ਪਾਉਣ ਦੀਆਂ ਹੋਰ ਧਮਕੀਆਂ ਧਮਕੀਆਂ ਦੇ ਕੇ ਉਹਨਾਂ ਨੂੰ ਜ਼ਬਰਦਸਤੀ ਹਾਲੇ ਨਾਲ ਰੱਖਿਆ ਹੋਇਆ, ਪਰ ਇਨ ਬਿਟਵੀਨ ਬਹੁਤ ਲੰਮਾ ਸਮਾਂ ਨਹੀਂ ਰੱਖਿਆ ਜਾ ਸਕਦਾ। ਇਨ ਬਿਟਵੀਨ ਚੌਧਰੀ ਵਰਿੰਦਰ ਸਿੰਘ ਤੋਂ ਕਿਸਾਨਾਂ ਦੇ ਹੱਕ ਦੇ ਵਿੱਚ ਬਿਆਨ ਦਵਾਇਆ ਗਿਆ ਜਿਹੜੇ ਸਾਡੇ ਸੂਤਰ ਦੱਸਦੇ ਨੇ, ਤਾਂ ਜੋ ਇੱਕ ਡਾਇਲੋਗ ਜਿਹੜਾ ਆ ਹਰਿਆਣੇ ਦੀ ਬੀਜੇਪੀ ਵੱਲੋਂ ਕਿਸਾਨਾਂ ਨਾਲ ਬਣਾਇਆ ਜਾਏ ਤੇ ਬਾਅਦ ਵਿੱਚ ਜੇ ਕਾਨੂੰਨ ਰੱਦ ਕਰਦੇ ਹੀ ਪਏ ਤਾਂ ਇਹ ਕਹਿ ਕੇ ਗੱਲ ਕੀਤੀ ਜਾਏ ਕਿ ਦੇਖੋ ਜੀ ਹਰਿਆਣਾ ਭਾਰਤੀ ਜਨਤਾ ਪਾਰਟੀ ਇਸ ਦੀ ਹੱਕਦਾਰ ਹੈ, ਇਸ ਗੱਲ ਲਈ ਬਹੁਤ ਬਹੁਤ ਉਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਕਿਸਾਨ ਆਗੂ ਜਿਹੜੇ ਆ ਵਰਿੰਦਰ ਸਿੰਘ ਚੌਧਰੀ ਵਰਿੰਦਰ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਕਿਸਾਨਾਂ ਦੇ ਜਿਹੜੇ ਕਾਨੂੰਨ ਹੈ ਉਹਨਾਂ ਨੂੰ ਰੱਦ ਕਰਵਾਇਆ ਗਿਆ, ਤਾਂ ਜੋ ਉਹਦਾ ਕ੍ਰੈਡਿਟ ਬੀਜੇਪੀ ਨੂੰ ਹੀ ਮਿਲਿਆ, ਹਰਿਆਣੇ ਵਾਲੀ ਬੀਜੇਪੀ ਨੂੰ, ਹਰਿਆਣੇ ਵਿੱਚ ਉਹਨਾਂ ਦੀ ਸਰਕਾਰ ਬਚ ਜਾਵੇ। ਤੇ ਇਸ ਤਰ੍ਹਾਂ ਦੀ ਵੀ ਇੱਕ ਗੇਮ, ਇੱਕ ਪੋਲੀਟੀਕਲੀ ਖੇਡਣ ਦੀ ਕੋਸ਼ਿਸ਼ ਹੈ, ਨਵੀਂ ਡਿਵੈਲਪਮੈਂਟ ਜਿਹੜੀ ਆ ਅੱਜ ਹੋਈ ਆ ਸਿਆਸੀ ਤੌਰ ਤੇ ਜੀ। ਬਹੁਤ ਜੀ ਸਾਡੇ ਸਰੋਤਿਆਂ ਨੇ, ਸਾਡੇ ਦਰਸ਼ਕਾਂ ਨੇ ਸਾਡੇ ਨਾਲ ਗੱਲਬਾਤ ਕਰਨੀ ਹੈ, ਨੰਬਰਾਂ ਸੂਰੀ ਦੇ 905-458-4444 ਆਪਣਾ 12 ਵਜੇ ਤੱਕ ਇਸ ਦਾ ਸਾਥ ਰਹੇਗਾ, 10 ਤੋਂ ਲੈ ਕੇ 12 ਵਜੇ ਤੱਕ ਸਾਂਝਾ ਪੰਜਾਬ ਤੁਸੀਂ ਸੰਡੇ ਨੂੰ ਸੈਚੜੇ 10 ਤੋਂ 11 ਸੁਣਦੇ ਹੋ। ਨੰਬਰਾਂ ਸੂਰੀ ਦੇ 905-458-4444 ਸਕਰੀਨ 'ਤੇ ਵੀ ਤੁਸੀਂ ਦੇਖ ਰਹੇ ਹੋ, 905-568-4444। ਹੁਣ ਇਹ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ ਕੋਲ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਨੂੰ ਸਮਾਂ ਨਹੀਂ ਹੈ। ਵੈਸੇ ਚੰਗੀ ਗੱਲ ਹੈ ਕਿ ਗੁਰਦੁਆਰਾ ਸਾਹਿਬ ਆਏ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਹੋਰ ਕਾਬਗੰਜ ਗੁਰਦੁਆਰਾ ਸਾਹਿਬ ਕੱਲ੍ਹ ਮੱਥਾ ਟੇਕ ਕੇ ਗਏ, ਇਹਦੇ ਪਿੱਛੇ ਕੀ ਰਾਜ ਹੈ? ਦੇਖੋ ਇਹ ਜਿਹੜੇ ਸਿਆਸਤਦਾਨ ਖਾਸ ਤੌਰ ਦੇ ਉੱਤੇ ਜਿਹੜੇ ਝੂਠ ਬੋਲਣ ਚ ਮਾਹਰ ਹੁੰਦੇ ਆ ਉਹ ਫਿਰ ਹਰ ਚੀਜ਼ ਉਹ ਦੇਖਦੇ ਆ ਕਿ ਕਿੱਥੋਂ ਕਿੱਥੋਂ ਜਾ ਕੇ ਕੁਝ ਚੀਜ਼ਾਂ ਜਿਹੜੀਆਂ ਆ ਉਹ ਆਪਣੇ ਪੱਖ ਚ ਕਰ ਸਕਦੇ ਆ, ਕਿਉਂਕਿ ਇਸ ਵੇਲੇ ਸਾਰਾ ਦੇਸ਼ ਜਿਹੜਾ ਆ ਉਹ ਨਰਿੰਦਰ ਮੋਦੀ ਦੀਆਂ ਨੀਤੀਆਂ ਦੇ ਖਿਲਾਫ ਜਿਹੜਾ ਇੱਕਜੁੱਟ ਦਿਖਾਈ ਦੇ ਰਿਹਾ ਜੀ। ਤੇ ਜਿਹੜੇ ਆਪਣੇ ਉਦਯੋਗਪਤੀ ਮਿੱਤਰ ਹੈ ਉਹਨਾਂ ਨੂੰ ਜਾ ਕੇ ਵਿਸ਼ਵਾਸ ਵਿਸ਼ੂਸ ਦਵਾਇਆ ਨਰਿੰਦਰ ਮੋਦੀ ਨੇ ਕਿ ਨਹੀਂ ਤੁਹਾਡਾ ਬਾਲ ਵਿੰਗਾ ਨਹੀਂ ਹੋਣ ਦਿੰਦੇ, ਅਸੀਂ ਇਹ ਤੁਹਾਡੇ ਇਹ ਕਾਨੂੰਨ ਤੁਹਾਡੇ ਲਈ ਬਣਾਏ ਆ ਇਸ ਕਰਕੇ ਕਾਨੂੰਨ ਅਸੀਂ ਰੱਦ ਨਹੀਂ ਕਰਾਂਗੇ। ਪਰ ਇਹਦੇ ਵਿੱਚ ਵੀ ਇਹਨੇ ਸ਼ੰਕੇ ਵੀ ਹੈ ਕਿ ਜਿੱਦਾਂ ਦੀ ਐਜੂਕੇਸ਼ਨ ਖੜੀ ਹੋ ਗਈ ਹੈ ਉਹ ਕਿਤੇ ਜੜ ਤੋਂ ਉਖਾੜ ਕੇ ਨਾ ਸੁੱਟ ਦੇਵੇ ਇਸ ਨਰਿੰਦਰ ਮੋਦੀ ਦੀ ਸਰਕਾਰ ਨੂੰ। ਇਸੇ ਕਰਕੇ ਹਰ ਲੈਵਲ ਦੇ ਉੱਤੇ ਕੋਸ਼ਿਸ਼ ਹੈ, ਇੱਕ ਕੋਸ਼ਿਸ਼ ਇਹੀ ਹੈ ਜਿਹੜੀ ਅਸੀਂ ਬਹੁਤ ਲੰਬੀ ਚਰਚਾ ਕੀਤੀ ਹੈ ਵੀ ਇਸ ਅੰਦੋਲਨ ਨੂੰ ਬਦਨਾਮ ਕਰ ਦਿੱਤਾ ਜਾਏ, ਇਸ ਅੰਦੋਲਨ ਤਰੇੜਾਂ ਪਾ ਦਿੱਤੀਆਂ ਜਾਣ, ਇਸ ਅੰਦੋਲਨ ਨੂੰ ਹਿੰਸਕ ਵਾਇਲੈਂਟ ਕਰ ਦਿੱਤਾ ਜਾਏ, ਤਾਂ ਫਿਰ ਇਹ ਅੰਦੋਲਨ ਜਿਹੜਾ ਆ ਉਹ ਪਿੱਛੇ ਨੂੰ ਮੁੜੇਗਾ। ਉਸ ਕੋਸ਼ਿਸ਼ ਉਹ ਕਾਮਯਾਬ ਨਹੀਂ ਹੋਈ। ਦੂਜੀ ਕੋਸ਼ਿਸ਼ ਉਹ ਆਪਣੇ ਸਰਕਾਰੀ ਲੈਵਲ ਤੇ ਕਰ ਰਿਹਾ ਹੈ ਵੀ ਆਪਣੇ ਮੰਤਰੀ ਸੰਤਰੀ ਸਭ ਲਾ ਤੇ ਆ ਵੀ ਥੱਲੇ ਤੱਕ ਜਾਓ ਜੀ, ਪ੍ਰਚਾਰ ਕਰੋ, ਬੁਕਲੈਟਾਂ ਛਾਪੀਆਂ ਜਾ ਰਹੀਆਂ ਨੇ, ਇਸ਼ਤਿਹਾਰ ਅਖਬਾਰਾਂ 'ਚ ਦਿੱਤੇ ਜਾ ਰਹੇ ਆ ਵੀ ਇਹ ਤਾਂ ਖੇਤੀ ਕਾਨੂੰਨ ਚੰਗੇ ਬੜੇ ਆ, ਤੇ ਨਾਲ ਨਾਲ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਨਕਲੀ ਕਿਸਮ ਦੇ ਕਿਸਾਨ ਲੀਡਰਾਂ ਦੇ ਨਾਂ, ਨਕਲੀ ਕਿਸਮ ਦੀਆਂ ਕਿਸਾਨ ਜਥੇਬੰਦੀਆਂ ਆਪੇ ਖੜੀਆਂ ਕਰਕੇ ਕਹੋ, ਦੇਖੋ ਜੀ ਦੇਸ਼ ਦੇ 10-12 ਸੂਬਿਆਂ ਦੀਆਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਇਹ ਕਾਨੂੰਨ ਚੰਗੇ ਬੜੇ ਆ, ਉਹ ਵੀ ਉਹ ਕੋਸ਼ਿਸ਼ ਕਰੀ ਜਾਂਦੇ ਆ, ਉਹ 'ਚ ਵੀ ਉਹ ਸਫਲ ਨਹੀਂ ਹੋ ਪਾ ਰਹੇ, ਕਿਉਂਕਿ ਉਹ ਕੋਸ਼ਿਸ਼ ਵੀ ਕਿਸਾਨ ਜਥੇਬੰਦੀਆਂ ਦਾ ਜਿਸ ਕਿਸਮ ਦਾ ਏਕਾ ਤਾਂ ਜਿਵੇਂ ਹਰ ਜਨਤਾ ਦਾ ਆਇਆ ਹੋਇਆ ਬਾਰਡਰਾਂ ਦੇ ਉੱਤੇ ਉਹਨਾਂ ਦੀਆਂ ਉਹ ਸਕੀਮਾਂ ਵੀ ਫੇਲ ਕਰ ਦਿੱਤੀਆਂ, ਇਹ ਤਾਂ ਉਹਨਾਂ ਦੀ ਕੋਸ਼ਿਸ਼ ਆ ਵੀ ਕਿਸ ਤਰੀਕੇ ਨਾਲ ਕੋਈ ਜਿਹੜੇ ਸਾਡੇ ਆਪਣੇ ਬੰਦੇ ਆ ਬੀਜੇਪੀ ਦੇ ਉਹਨਾਂ ਰਾਹੀਂ ਕਿਸਾਨਾਂ ਦੇ ਨਾਲ ਡਾਇਲੋਗ ਦਾ ਰਸਤਾ ਖੋਲਿਆ ਜਾਏ। ਜਿਹੜੀ ਮੈਂ ਗੱਲ ਦੱਸੀ ਆ ਹਰਿਆਣੇ ਤੋਂ ਜਿਹੜੇ ਬੀਜੇਪੀ ਦੇ ਰਾਜ ਸਭਾ ਦੇ ਮੈਂਬਰ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਵੀ ਏਦਾਂ ਦਾ ਚਿਹਰਾ ਅੱਗੇ ਕੋਈ ਲਾ ਕੇ ਤੇ ਇਸ ਬਹਾਨੇ ਨਾਲ ਬੀਜੇਪੀ ਦੇ ਜਿਹੜਾ ਬਚਾ ਲਿਆ ਜਾਏ ਤੇ ਕਿਹਾ ਜਾਏ ਕਿ ਬੀਜੇਪੀ ਦੇ ਕਿਸਾਨ ਲੀਡਰ ਜਿਹੜੇ ਆ ਉਹਨਾਂ ਦੀ ਅਸੀਂ ਗੱਲ ਮੰਨ ਲਈ ਹੈ, ਜਿਹੜੇ ਕਿਸਾਨ ਲੜ ਰਹੇ ਉਹਨਾਂ ਨੂੰ ਕ੍ਰੈਡਿਟ ਨਾ ਦਿੱਤਾ ਜਾਏ, ਜਿਹੜੀ ਕਿਸਾਨ ਬੀਜੇਪੀ ਦੇ ਮਖੌਟੇ ਹੈ ਉਹਨਾਂ ਦੇ ਗੱਲ 'ਚ ਹਾਰ ਪਾ ਦਿੱਤੇ ਜਾਣ। ਉਹ 'ਚ ਜੇ ਸਫਲ ਨਹੀਂ ਹੁੰਦੇ ਤਾਂ ਫਿਰ ਕਿਉਂਕਿ ਸਿੱਖ ਭਾਈਚਾਰਾ ਜਿਹੜਾ ਆ ਉਹ ਵੱਡੀ ਤਾਦਾਦ ਦੇ ਵਿੱਚ ਖੇਤੀ ਧੰਦੇ ਨਾਲ ਜੁੜਿਆ ਹੋਇਆ, ਜਿਹੜਾ ਪੰਜਾਬ ਦਾ ਕਿਸਾਨ ਹੈ, ਉੱਤਰਾਖੰਡ ਦਾ ਕਿਸਾਨ ਹੈ,
ਜਾਂ ਰਾਜਸਥਾਨ ਦਾ ਵੀ ਇੱਕ ਵੱਡਾ ਹਿੱਸਾ ਕਿਸਾਨਾਂ ਦਾ, ਜਾਂ ਪੱਛਮੀ ਯੂਪੀ ਦਾ ਜਿਹੜੇ ਕਿਸਾਨ ਨੇ, ਹਰਿਆਣੇ ਦੇ ਵੀ ਕੁਝ ਕਿਸਾਨ ਨੇ, ਉਹ ਬਹੁਤ ਸਿੱਖ ਕਮਿਊਨਿਟੀ ਚੋਂ ਨੇ। ਇਹ ਨਹੀਂ ਕਿ ਹਿੰਦੂ ਕਿਸਾਨ ਨਹੀਂ ਹੈ, ਹਰਿਆਣੇ ਦਾ ਵੱਡਾ ਹਿੱਸਾ ਚੌਧਰੀਆਂ ਦਾ, ਉਹ ਹਿੰਦੂ ਕਿਸਾਨ ਵੀ ਹੈਗੇ ਆ। ਮਲੇਰਕੋਟਲੇ ਤੋਂ ਜਿਹੜੇ ਕਿਸਾਨ ਆ, ਉਹ 80% ਮਲੇਰਕੋਟਲੇ ਦੇ ਕਿਸਾਨ ਜਿਹੜੇ ਆ ਮੁਸਲਮਾਨ ਹੈ, ਉਹ ਸਾਰੇ ਕਿਸਾਨ ਆ, ਪਰ ਵੱਡੀ ਤਾਦਾਦ ਸਿੱਖਾਂ ਦੀ ਹੈ। ਇਹ ਸਿੱਖਾਂ ਦੀ ਆਸਥਾ ਦਾ ਪ੍ਰਤੀਕ ਜਿਹੜਾ ਆ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ। ਸਿੱਖਾਂ ਲਈ ਗੁਰੂ ਘਰ ਜਿਹੜਾ ਆ ਬਹੁਤ ਅਹਿਮ ਹੈ ਜੀ। ਕੋਈ ਏਦਾਂ ਦੀ ਨਾਟਕਬਾਜ਼ੀ ਕਰ ਲਈ ਜਾਏ ਤੇ ਦੇਖੋ ਜੀ, ਮੈਂ ਤਾਂ ਸਿਰ ਨਵਾਰਤਾ ਆ ਕੇ ਨਤਮਸਤਕ ਹੋ ਗਿਆ। ਨਤਮਸਤਕ ਹੋਏ ਵੀ ਬਿਨਾਂ ਦੱਸੇ ਗਏ ਰਕਾਬਗੰਜ ਦੇ ਗੁਰਦੁਆਰਾ ਸਾਹਿਬ ਦਿੱਲੀ ਚ, ਨਤਮਸਤਕ ਵੀ ਹੋਏ, ਮੈਸੇਜ ਕਨਵੇ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਤਾਂ ਜੀ ਬੜਾ ਆਦਰ ਕਰਦਾ ਜੀ ਸਿੱਖ ਕਮਿਊਨਿਟੀ ਦਾ। ਪਰ ਜਦੋਂ ਇਹ ਖਬਰ ਬਾਹਰ ਆਈ, ਉਸੇ ਵੇਲੇ ਬੋਲ ਰਹੇ ਸੀ ਕਿਸਾਨਾਂ ਦੀ ਸਟੇਜ ਤੋਂ ਕਿਸਾਨ ਆਗੂ, ਬਜ਼ੁਰਗ ਕਿਸਾਨ ਆਗੂ ਰੋਜਦੋ ਸਿੰਘ ਮਾਨਸਾ ਜੀ, ਉਹਨਾਂ ਨੇ ਉੱਥੇ ਇਹ ਗੱਲ ਕਹੀ ਵੀ ਭਾਈ ਨਰਿੰਦਰ ਮੋਦੀ, ਤੂੰ ਜਾ ਸਾਡੇ ਗੁਰੂ ਘਰ, ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ, ਤੂੰ ਜਾ ਆ, ਸਾਨੂੰ ਕੋਈ ਤਰ੍ਹਾਂ ਏਦਾਂ ਦਾ ਇਤਰਾਜ਼ ਨਹੀਂ ਵੀ ਤੂੰ ਉੱਥੇ ਕਿਉਂ ਗਿਆ, ਠੀਕ ਹੈ ਤੂੰ ਗਿਆ ਹੋਏਗਾ, ਪਰ ਤੂੰ ਸ਼ਰਧਾ ਲਈ ਨੀ ਗਿਆ। ਜੇ ਸ਼ਰਧਾ ਨਾਲ ਗਿਆ ਹੁੰਦਾ ਤਾਂ ਗੁਰੂ ਘਰ ਜਿੱਥੇ ਤੂੰ ਗਿਆ ਤੇ ਜਿਹੜੀ ਆ ਸੰਗਤ ਬੈਠੀ ਆ ਸਾਡੇ ਸਾਹਮਣੇ, ਇਹ 80% ਗੁਰੂ ਦੇ ਸਿੱਖ ਹੈ। ਜੇ ਤੂੰ ਜਿਸ ਗੁਰੂ ਨੂੰ ਨਤਮਸਤਕ ਹੋਇਆ, ਜੇ ਉਸ ਗੁਰੂ ਦੇ ਸਿੱਖ ਨੂੰ ਤਕਲੀਫ ਹੈ, ਉਹ ਤਕਲੀਫ ਤਾਂ ਤੂੰ ਦੂਰ ਕਰਦਾ ਨੀ। ਉਹ ਜਿਹੜਾ ਗੁਰੂ ਦਾ ਸਿੱਖ ਇੱਥੇ ਬੈਠਾ ਆ ਤੱਕਰੀਆਂ ਰਾਤਾਂ ਦੇ ਵਿੱਚ, ਮਾਈਨਸ ਡਿਗਰੀ ਜਿਹੜਾ ਇੱਥੇ ਸੈਲਸੀਅਸ ਚੱਲ ਰਿਹਾ, ਠੰਡ ਇੰਨੀ ਹੋ ਗਈ ਹੈ, ਉਸ ਸਿੱਖ ਉਸ ਗੁਰੂ ਦੇ ਸਿੱਖ ਦੀ ਤਕਲੀਫ ਕਿਉਂ ਨੀ ਸੁਣਦਾ ਭਾਈ? ਡਰਾਮੇ ਨਾ ਕਰ, ਇਹ ਨਾਟਕਬਾਜ਼ੀਆਂ ਨਾ ਕਰ। ਸੋ ਨਾਟਕਬਾਜ਼ੀ ਉਹਨੇ ਕੀਤੀ ਹੈ, ਪਰ ਨਾਲ ਦੀ ਨਾਲ ਉਹਦੀ ਨਾਟਕਬਾਜ਼ੀ ਜਿਹੜੀ ਉਹਦੇ ਪਰਦੇ ਚਾਕ ਕਰ ਦਿੱਤੇ ਨੇ ਕਿਸਾਨਾਂ ਨੇ। ਨਾਟਕਬਾਜ਼ੀ ਦੀ ਗੱਲ ਤੁਸੀਂ ਕੀਤੀ ਹੈ, ਪੰਜਾਬ ਦਾ ਹਰ ਗਾਇਕ ਜਿਹੜਾ ਅੱਜ ਕਿਸਾਨਾਂ ਦੇ ਹੱਕ 'ਚ ਖੜਾ, ਇੱਕ ਜਿਹੜਾ ਆਪਣੇ ਆਪ ਨੂੰ ਰਾਜ ਗਾਇਕ ਹੋਣ ਵਾਲਾ ਇਹ ਗਾਇਕ ਅੱਜ ਕਿਸਾਨਾਂ ਦੇ ਉਲਟ ਹੈ, ਦੂਸਰੇ ਪਾਸੇ ਸਰਕਾਰ ਦੇ ਹੱਕ ਦੇ ਵਿੱਚ, ਕਿਉਂਕਿ ਭਾਜਪਾ ਦਾ ਐਮ ਪੀ ਹੈ ਤਾਂ ਉਹ ਸਰਕਾਰ ਦੇ ਹੱਕ ਵਿੱਚ ਨਾਅਰੇ ਲਾ ਰਿਹਾ ਕਿ ਜਿਹੜਾ ਇਹ ਤਿੰਨ ਕਾਨੂੰਨ ਨੇ ਇਹ ਕਿਸਾਨਾਂ ਵਾਸਤੇ ਬਹੁਤ ਵਧੀਆ ਨੇ। ਦੇਖੋ ਹੰਸ ਰਾਜ ਹੰਸ, ਜੇ ਤੁਸੀਂ ਉਹਦੀ ਗਾਇਕੀ ਬਾਰੇ ਜ਼ਿਕਰ ਕਰਨਾ ਹੋਵੇ ਤਾਂ ਸ਼ੁਰੂ ਦੇ ਵਿੱਚ ਬੜਾ ਪਸੰਦ ਕੀਤਾ ਗਿਆ, ਬੜਾ ਮਕਬੂਲ ਗਾਇਕ ਉਹ ਬਣਿਆ। ਪਰ ਜਦੋਂ ਰਾਜ ਗਾਇਕ ਬਣ ਗਿਆ, ਰਾਜ ਗਾਇਕ ਵੀ ਕਿੱਦਾਂ ਬਣਿਆ? ਰਾਜ ਗਾਇਕ ਵੀ ਤਾਂ ਉਦੋਂ ਬਰਜਿੰਦਰ ਸਿੰਘ ਹਮਦਰਦ ਨਾਲ ਉਹਦੀ ਯਾਰੀ ਸੀ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਸਾਂਝ ਪਾ ਕੇ ਉਹਨੂੰ ਰਾਜ ਗਾਇਕ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਗਵਰਨਮੈਂਟ ਨੇ ਉਹਦਾ ਖਿਤਾਬ ਦੇ ਦਿੱਤਾ। ਉਹ ਬੰਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਗਿਆ, ਸ਼੍ਰੋਮਣੀ ਅਕਾਲੀ ਦਲ ਚ ਸ਼ਾਮਿਲ ਹੋ ਗਿਆ ਤੇ ਹਾਰ ਗਿਆ, ਚੋਣ ਲੜੀ ਹਾਰ ਗਿਆ। ਉਸ ਤੋਂ ਬਾਅਦ ਕਿਤੇ ਉਹ ਪਾਕਿਸਤਾਨ ਗਿਆ ਤੇ ਉੱਥੇ ਪਾਕਿਸਤਾਨ ਕਿਸੇ ਨੇ ਉਹਨੂੰ ਇੰਟਰਵਿਊ ਕੀਤਾ, ਕਿਹਾ ਵੀ ਤੂੰ ਭਾਈ ਪੋਲੀਟਿਕਸ ਦੇ ਵਿੱਚ ਹੈਗਾ। ਕਹਿੰਦਾ ਜੀ ਮੇਰੇ ਤਾਂ ਕੰਨਾਂ ਨੂੰ ਹੱਥ ਲੱਗੇ, ਫਕੀਰ ਬੰਦੇ ਆ ਜੀ, ਰੱਬ ਦੇ ਬੰਦੇ ਆ, ਮੈਂ ਕੰਨਾਂ ਨੂੰ ਹੱਥ ਲਾਈ, ਮੁੜ ਕੇ ਨੀ ਖੜਨਾ, ਨਹੀਂ ਜਾਂਦਾ ਮੁੜ ਕੇ ਸਿਆਸਤ ਚ ਨੀ ਜਾਂਦਾ, ਮੈਂ ਕਿਹਾ ਨਾ ਇਹ ਗੱਲਾਂ। ਉਸ ਤੋਂ ਬਾਅਦ ਪੰਜਾਬ ਆਉਂਦਾ ਹੀ ਉਹ ਕੈਪਟਨ ਅਮਰਿੰਦਰ ਦੇ ਨੇੜੇ ਲੱਗ ਗਿਆ, ਕਾਂਗਰਸ ਪਾਰਟੀ ਸ਼ਾਮਿਲ ਹੋ ਗਿਆ। ਕਾਂਗਰਸ ਪਾਰਟੀ ਸ਼ਾਮਿਲ ਹੋਇਆ ਤੇ ਫਿਰ ਕੋਈ ਗੱਲ ਨੀ ਬਣੀ ਤੇ ਇੱਕ ਦਿਨ ਚੰਡੀਗੜ੍ਹ ਦੇ ਜਿਹੜੇ ਸਟੇਜ ਲੱਗੀ ਸੀ ਕਾਂਗਰਸ ਦੀ, ਕੈਪਟਨ ਅਮਰਿੰਦਰ ਦੀ ਹਾਜ਼ਰੀ ਦੇ ਸਟੇਜ ਤੋਂ ਛਾਲ ਮਾਰ ਕੇ ਥੱਲੇ ਆ ਗਿਆ, ਕੀਤਾ ਹੀ ਨੀ ਜੀ ਤੁਸੀਂ। ਫਿਰ ਉਹ ਭਾਰਤੀ ਜਨਤਾ ਪਾਰਟੀ ਚਲਾ ਗਿਆ, ਫਕੀਰ, ਫਕੀਰ ਨੂੰ ਸਿਆਸਤ ਦੀ ਕੀ ਜ਼ਰੂਰਤ ਹੈ ਬਈ? ਨਰਿੰਦਰ ਮੋਦੀ ਵੀ ਕਹਿੰਦਾ ਹਮ ਤੋ ਫਕੀਰ ਹੈ, ਜਬ ਵਕਤ ਆਏਗਾ ਤੋ ਥੋੜਾ ਉਠਾ ਕੇ ਚੱਲ ਦੇਗੇ। ਨਰਿੰਦਰ ਮੋਦੀ ਤੋਂ ਵੀ ਅਸੀਂ ਜਦੋਂ ਹੰਸਰਾਜ ਦੀ ਗੱਲ ਕਰ ਰਹੇ ਹਾਂ ਤੇ ਕਹਿਣਾ ਪਏਗਾ, ਜੇ ਤੂੰ ਭਾਈ ਫਕੀਰ ਹੈ ਤੇ ਲੋਕ ਤਾਂ ਕਹਿ ਰਹੇ ਆ ਤੁਰ ਜਾ, ਤੇ ਤੁਰਦਾ ਕਿਉਂ ਨਹੀਂ? ਹੋਲਡ ਕਰੇ ਦਸਾਂ ਸਾਹਿਬ, ਹੋਲਡ ਕਰੇ, ਹੋਲਡ ਜੀ ਜੀ, ਹੋਲਡ ਕਰਿਓ, ਇੱਕ ਲਾਈਨ ਲੈਂਦੇ ਹਾਂ ਤੇ ਗੱਲਬਾਤ ਕਰਦੇ ਹਾਂ। ਹੈਲੋ ਜੀ, ਹੈਲੋ ਜੀ, ਅਮਰੀਤ ਜੀ, ਸਤਿ ਸ਼੍ਰੀ ਅਕਾਲ, ਲਾਈਨ ਹੋਲਡ ਰੱਖਿਓ ਇੱਕ ਮਿੰਟ। ਹਾਂਜੀ, ਲੈ ਮੀ ਪੁੱਟ 3-way ਲਾਈਨ। ਦਸਾਂ ਸਾਹਿਬ, ਸਕਾਈ ਇਮੀਗ੍ਰੇਸ਼ਨ ਤੋਂ ਅਮਰਦੀਪ ਹੁਣੀ ਲਾਈਨ ਤੇ ਨੇ। ਅਮਰਜੀ ਵੀ ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਬਾਬ ਜੀ, ਤੁਹਾਨੂੰ ਤੇ ਸੁਸ਼ੀਲ ਜੀ ਹੋਣਾ ਨੂੰ, ਦੋਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ? ਬਸ ਠੀਕ ਠਾਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ, ਬੜੀ ਜਨਾਬਾ ਤੁਹਾਡੀ ਆਵਾਜ਼ ਸੁਣੀ ਹੈ। ਸਾਈ ਇਮੀਗ੍ਰੇਸ਼ਨ ਅਸੀਂ ਜਿਹੜੇ ਸਾਨੂੰ ਦੇਖ ਸੁਣ ਰਹੇ ਹੈ, ਅਸੀਂ ਤੁਹਾਨੂੰ ਦੱਸ ਦਈਏ ਕਿ ਬੜੇ ਸਾਡੇ ਪਿਆਰੇ ਮਿੱਤਰ ਵੀ ਨੇ ਤੇ ਬਹੁਤ ਬਿਹਤਰੀਨ ਸੇਵਾਵਾਂ ਜਿਹੜੀਆਂ ਇਹ ਦਿੰਦੇ ਨੇ। ਜੇ ਕਿਤੇ ਤੁਹਾਨੂੰ ਜ਼ਰੂਰਤ ਹੋਵੇ ਤੇ ਬਹੁਤ ਸਾਂਝ ਹੋਣੀ, ਇਹਨਾਂ ਦਾ ਨੰਬਰ ਦੱਸਣਗੇ
ਨਿਸ਼ਾਨ ਸਾਹਿਬ ਮੈਂ ਕੋਈ ਹੋਰ ਗੱਲ ਕਰਨ ਤੋਂ ਪਹਿਲਾਂ ਦੱਸਾਂ ਕਿ ਤੁਸੀਂ ਸਪੋਂਸਰਾਂ 'ਚੋਂ ਇਹਨਾਂ ਦਾ ਨਾਂ ਨਹੀਂ ਲੈਂਦੇ। ਜਦੋਂ ਪਹਿਲੀ ਵਾਰੀ ਵੀਜ਼ਾ ਤੁਹਾਡਾ ਇਹਨਾਂ ਨੇ ਲਵਾਇਆ ਸੀ, ਐਪਲੀਕੇਸ਼ਨ ਇਹਨਾਂ ਨੇ ਭਰੀ ਸੀ? ਹਾਂਜੀ ਅਮਰਦੀਪ ਜੀ। ਹਾਂਜੀ ਬਾਬੂ ਜੀ, ਮੇਰਾ ਧੰਨਵਾਦ ਜੀ ਤੁਹਾਡੇ ਦੋਨਾਂ ਜਣਿਆਂ ਦਾ ਬਹੁਤ ਬਹੁਤ ਜੀ। ਫੋਨ ਕਰਨ ਦਾ ਰੀਜ਼ਨ ਇੱਕੋ ਹੀ ਹੈ ਜੀ, ਹਰ ਕੋਈ ਪੰਜਾਬੀ ਇਸ ਵੇਲੇ ਇਹਨਾਂ ਮੁਲਕਾਂ ਦੇ ਵਿੱਚ ਬੈਠ ਕੇ ਦਿਨ ਰਾਤ ਅਰਦਾਸ ਕਰਦਾ ਹੈ ਵੀ ਜਿਹੜੇ ਠੰਡ ਦੇ ਵਿੱਚ ਸਾਡੇ ਕਿਸਾਨ ਉੱਥੇ ਬੈਠੇ ਨੇ, ਤੇ ਉਹਨਾਂ ਕਿਸਾਨਾਂ ਦੀ ਜਿਹੜੀ ਗੱਲ ਹੈ ਉਹ ਸੁਣੀ ਜਾਵੇ, ਉਹਨਾਂ ਕਿਸਾਨਾਂ ਨੂੰ ਜੋ ਉਹਨਾਂ ਦੇ ਹੱਕ ਬਣਦੇ ਨੇ ਸਰਕਾਰ ਉਹਨਾਂ ਨੂੰ ਦੇਈ ਜਾਵੇ, ਹਨਾ। ਸੋ ਹਰੇਕ ਦਾ ਆਪਣਾ ਆਪਣਾ ਕੀਤਾ ਜੀ, ਸੋ ਜੋ ਸਾਡਾ ਕੀਤਾ ਤੁਸੀਂ ਉਹ ਦੱਸ ਚੁੱਕੇ ਹੋ ਸਾਰਿਆਂ ਨੂੰ। ਸੋ ਉਹ ਕੀਤਾ ਇੱਕ ਅਸੀਂ ਪਿੱਛੇ ਰੱਖ ਕੇ ਅੱਜ ਅਸੀਂ ਕਿਸਾਨਾਂ ਦੀ ਗੱਲ ਕਰਨਾ ਚਾਹੁੰਦਾ ਜੀ ਮੈਂ ਤੁਹਾਡੇ ਨਾਲ, ਕਿਉਂਕਿ ਮਨ ਭਾਵਕ ਹੋ ਜਾਂਦਾ ਜੀ ਜਿਸਲੇ ਤੁਸੀਂ ਸਵੇਰੇ ਉੱਠਦੇ ਹੋ ਜਾਂ ਜਿਸਲੇ ਤੁਸੀਂ ਰਾਤ ਨੂੰ ਸੌਣ ਲੱਗਦੇ ਹੋ, ਜਿਸਲੇ ਤੁਸੀਂ ਭਾਰਤ ਮੁਲਕ ਦੇ ਨਿਊਜ਼ ਚੈਨਲ ਜਾਂ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਜਿਸਲੇ ਤੁਸੀਂ ਉਹਨਾਂ ਦੀਆਂ ਤਸਵੀਰਾਂ ਵੇਖਦੇ ਹੋ, ਜਿਸਲੇ ਤੁਸੀਂ ਆਪਦੇ ਦਾਦੇ ਉਹਨਾਂ ਦੀ ਉਮਰਾਂ ਵਾਲੇ ਲੋਕ ਆਪਣੇ ਬਜ਼ੁਰਗ ਜਿਹੜੇ ਨੇ 80-80, 85-85 ਸਾਲ ਦੇ, ਜਿੱਥੇ ਦਿਨੋਂ ਦਿਨ ਤੁਸੀਂ ਵੇਖਦੇ ਹੋ ਵੀ 20 ਤੋਂ ਵੱਧ ਲੋਕ ਜਿਹੜੇ ਨੇ ਆਪਣੇ ਕਿਸਾਨ ਉੱਥੇ ਸ਼ਹੀਦ ਹੋ ਚੁੱਕੇ ਨੇ, ਬਹੁਤ ਦੁੱਖ ਹੁੰਦਾ ਜੀ, ਬਹੁਤ ਦੁੱਖ ਹੁੰਦਾ। ਸੋ ਜਿਸਲੇ ਤੁਸੀਂ ਆਹ ਗੱਲਬਾਤ ਕਰਦੇ ਸੀਗੇ, ਸੋ ਮੇਰਾ ਵੀ ਦਿਲ ਕੀਤਾ ਵੀ ਮੈਂ ਵੀ ਤੁਹਾਡੇ ਨਾਲ ਗੱਲਬਾਤ ਕਰਾਂ, ਤੁਹਾਡੇ ਨਾਲ ਤੁਹਾਨੂੰ ਇੱਕ ਦੋ ਸਵਾਲ ਪੁੱਛਾਂ, ਕਿਉਂਕਿ ਮਨ ਦੇ ਵਿੱਚ ਇਹੀ ਰਹਿੰਦਾ ਹੈ, ਕਿਉਂਕਿ ਦੇਖੋ ਸੁਸ਼ੀਲ ਜੀ ਹੁਣ ਉੱਥੇ ਬੈਠੇ ਨੇ, ਤੁਸੀਂ ਬਾਬ ਜੀ ਕਾਫੀ ਲੰਮੇ ਸਮੇਂ ਦੇ ਤੋਂ ਮੀਡੀਆ ਦੇ ਵਿੱਚ ਵਿਚਰਦੇ ਹੋ, ਤੁਸੀਂ ਆਪਦੀ ਤੁਸੀਂ ਸਾਡੇ ਨਾਲ ਬੜੇ ਹੋ ਦੋਨੋਂ ਜਾਣੇ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਇਹੋ ਜਿਹੇ ਮੋਰਚੇ ਵੇਖੇ ਹੋਣਗੇ, ਤੋ ਕਿਤੇ ਨਾ ਕਿਤੇ ਗੱਲ ਹੁੰਦੀ ਹੈ ਸਾਨੂੰ ਇਹ ਹੁੰਦਾ ਵੀ ਵੀ ਇਹ ਕਦ ਮੁੱਕੇਗਾ ਜੀ, ਇਹ ਇਹਦਾ ਤੁਹਾਨੂੰ ਸੁਸ਼ੀਲ ਜੀ ਕੀ ਲੱਗਦਾ ਵੀ ਇਹ ਕਦ ਤੱਕ ਚੱਲ ਸਕਦਾ ਹੈ? ਵੀ ਕਿਉਂਕਿ ਤੁਸੀਂ ਵੇਖੋ ਵੀ ਹੁਣ ਅੱਗੇ ਜਾ ਕੇ ਉਹੀ ਭਾਰਤ ਮੁਲਕ ਦੇ ਵਿੱਚ ਭਾਵੇਂ ਹੁਣ ਨਵਾਂ ਸਾਲ ਨੇੜੇ ਆਉਣਾ ਹੈ, ਇਹਨਾਂ ਲੋਕਾਂ ਨੇ ਉੱਥੇ ਜਿਹੜੇ ਵਸਨੀਕ ਨੇ ਜੀ ਉਹਨਾਂ ਨੇ ਆਪਣਾ ਨਵਾਂ ਸਾਲ ਮਨਾਉਣਾ, ਪਾਰਟੀਆਂ ਕਰਨਗੇ ਜੀ ਉੱਥੇ, ਕੌਣ ਰੁਕਦਾ ਕਰੋਨਾ ਤੋਂ, ਪਾਰਟੀਆਂ ਕਰਨਗੇ ਸਭ ਕੁਛ ਕਰਨਗੇ ਜੀ, ਹਨਾ। ਬਟ ਕਿਸੇ ਨੇ ਵੀ ਆਪਣੇ ਕਿਸਾਨ ਜਿਹੜੇ ਬੈਠੇ ਨੇ ਉਹਨਾਂ ਦੇ ਬਾਰੇ ਕੋਈ ਗੱਲਬਾਤ ਨਹੀਂ ਕਰਨੀ। ਸੋ ਜੀ ਕੀ ਲੱਗਦਾ ਜੀ ਕਦ ਤੱਕ ਇਹ ਅੰਦੋਲਨ ਜਿਹੜਾ ਹੈ ਇਹ ਆਪਣਾ ਮੁੱਕ ਸਕਦਾ, ਇਹਨਾਂ ਦੀ ਆਵਾਜ਼ ਜਿਹੜੀ ਹੈ ਉਹ ਦਿੱਲੀ ਸਰਕਾਰ ਸੁਣੇਗੀ ਜੀ? ਅਮਰਦੀਪ ਜੀ ਬਹੁਤ ਮਿਹਰਬਾਨੀ, ਤੁਸੀਂ ਲਾਈਨ ਤੇ ਆਏ, ਸਗੋਂ ਮੈਂ ਬਹੁਤ ਸਾਂਝ ਉਹਨਾਂ ਨੂੰ ਕਹਿਣਾ ਵੀ ਬਹੁਤ ਹੀ ਬਿਹਤਰੀਨ ਤਰੀਕੇ ਨਾਲ ਉਹਨਾਂ ਨੇ ਆਪਣੀ ਗੱਲ ਰੱਖੀ ਹੈ, ਸਗੋਂ ਮੈਂ ਤਾਂ ਸਮਝਦਾ ਕਿ ਸਾਂਝਾ ਪੰਜਾਬ ਟੈਲੀਵਿਜ਼ਨ ਦੇ ਇੱਕ ਨਵੇਂ ਹੋਸਟ ਦੇ ਤੌਰ ਤੇ ਵੀ ਸਾਨੂੰ ਅਮਰਦੀਪ ਉਹਨਾਂ ਨੂੰ ਕਦੇ ਨਾ ਕਦੇ ਲੈ ਆਉਣਾ ਚਾਹੀਦਾ। ਆਇਆ ਕਰਨਗੇ ਜੀ, ਆਇਆ ਕਰਨ ਇੱਥੇ ਸਟੂਡੀਓ ਆਇਆ ਕਰਨਗੇ, ਹੁਣ ਥੋੜ੍ਹੇ ਜਿਹਾ ਲੋਕਡਾਊਨ ਕਰਕੇ ਫੋਨ ਤੇ ਗੱਲਬਾਤ ਕਰਦੇ ਨੇ, ਵੈਸੇ ਇਹਨਾਂ ਨੇ ਵਾਅਦਾ ਕੀਤਾ ਮੈਂ ਸੰਡੇ ਨੂੰ ਆਇਆ ਕਰੂੰਗਾ। ਹਾਂਜੀ ਬਹੁਤ ਚੰਗੀ ਗੱਲ ਹੈ, ਤੇ ਇਹਨਾਂ ਦੇ ਸਵਾਲ ਦਾ ਜਵਾਬ ਮੈਂ ਦਿੰਦਾ, ਪਰ ਜਿਹੜੀ ਗੱਲ ਥੋੜੀ ਅਧੂਰੀ ਰਹਿ ਗਈ ਸੀ ਉਹ ਮੈਂ ਪੂਰੀ ਕਰਦਾ। ਹੰਸਰਾਜ ਹੰਸ ਦੀ ਗੱਲ ਕਰ ਰਹੇ ਸੀ ਵੀ ਜਿਹੜਾ ਫਕੀਰ ਹੈ ਫਿਰ ਭਾਰਤੀ ਜਨਤਾ ਪਾਰਟੀ ਜਾ ਕੇ ਤੇ ਦਿੱਲੀਓ ਆਖਿਰਕਾਰ ਜਿੱਤੀ ਗਿਆ। ਜਦੋਂ ਕਿਸਾਨਾਂ ਦਾ ਮਾਮਲਾ ਆਇਆ ਤੇ ਉਹਨੇ ਪਹਿਲਾਂ ਤਾਂ ਜਿੱਤਣ ਤੋਂ ਬਾਅਦ ਬੜੀਆਂ ਯੋਭੀਆਂ ਮਾਰੀਆਂ ਉਹਨੇ, ਜੇ ਕੋਈ ਪੱਤਰਕਾਰ ਕੋਈ ਸਵਾਲ ਕਰ ਦਿੰਦਾ ਸੀ ਉਹਨੂੰ ਪੈ ਹੀ ਜਾਂਦਾ ਸੀ, ਜਿੱਦਾਂ ਧਮਕਾਉਣਾ ਨੀ ਹੁੰਦਾ, ਜਿੱਦਾਂ ਬੀਜੇਪੀ ਦੀ ਧਮਕਾਉਣ ਦੀ ਨੀਤੀ ਆ ਉਹ ਨੀਤੀ ਇਹਨੇ ਅਡੋਪਟ ਕਰ ਲਈ ਹੰਸਰਾਜ ਹੰਸ ਨੇ, ਇਹਦਾ ਉਹ ਫਕੀਰ ਪੂਣਾ ਉਹ ਸਾਰਾ ਕੁਝ ਦੌੜ ਦੂਰ ਗਿਆ, ਇੱਜ਼ਤ ਇਹਦੀ ਜਿਹੜੀ ਆ ਇਹਨੇ ਆਪਣੀ ਖਾਕ ਕਰਵਾ ਲਈ ਹੈ ਇਸ ਵੇਲੇ। ਤੇ ਹੁਣ ਇਹਨਾਂ ਦੇ ਨਾਲ ਕਿਸਾਨ ਅੰਦੋਲਨ ਦੇ ਵਿੱਚ ਵੀ ਜਦੋਂ ਇਹਨੂੰ ਸਵਾਲ ਜਵਾਬ ਹੋਇਆ ਤੇ ਬੜਾ ਝੂਠ ਬੋਲਿਆ, ਕਹਿ ਕੇ ਕਿ ਮੈਂ ਜੀ ਕਿਸਾਨਾਂ ਦੇ ਨਾਲ ਆ, ਮੈਂ ਪੰਜਾਬ ਦੇ ਨਾਲ ਆ, ਦੇਖੋ ਮੈਂ ਕੀ ਕਰ ਦੇਣਾ, ਜਦੋਂ ਇਹਦਾ ਨਤੀਜਾ ਫਾਈਨਲ ਨਿਕਲੂਗਾ ਦੇਖੋ ਤੁਹਾਨੂੰ ਪਤਾ ਲੱਗੂ ਹੰਸਰਾਜ ਨੇ ਕੀਤਾ ਕੀ ਹੈ। ਸਾਰੇ ਵੀ ਕਹੀ ਜਾਂਦਾ ਵੀ ਤੁਸੀਂ ਮੈਨੂੰ ਕਹੀ ਰਿਜ਼ਾਈਨ ਦੇ ਦਿਓ, ਰਿਜ਼ਾਈਨ ਦੇ ਦਿਓ, ਬਸੀ ਤਾਂ ਕਹਿੰਦਾ ਮੈਂ ਐਮਪੀ ਬਣਿਆ, ਮੈਂ ਕਿੱਥੇ ਰਿਜ਼ਾਈਨ, ਮੈਂ ਕਿਉਂ ਰਿਜ਼ਾਈਨ ਦੇਵਾਂ, ਤੁਸੀਂ ਪੰਜਾਬ ਵਾਲੇ ਨੂੰ ਤਾਂ ਕਹਿੰਦਾ ਬਹੁਤ ਬੁਰੀ ਬਣਾਈ ਸੀ, ਮੈਂ ਤਾਂ ਹੁਣ ਮਸੀਂ ਉੱਥੇ ਪਹੁੰਚਿਆ, ਮੈਂ ਮੈਨੂੰ ਕਿਉਂ ਤੁਸੀਂ ਕਹਿੰਦੇ ਮੈਂ ਅਸਤੀਫਾ ਦੇਣਾ। ਹੁਣ ਉਸ ਤੋਂ ਅੱਗੇ ਜਾ ਕੇ ਆਪਣੇ ਹਲਕੇ ਚ ਅੱਜ ਮੈਂ ਉਧਰੋਂ ਨਿਕਲ ਕੇ ਵੀ ਆਇਆ ਉਸ ਹਲਕੇ ਤੋਂ ਹੀ, ਉੱਤਰ ਪੱਛਮੀ ਜਿਹੜੀ ਦਿੱਲੀ ਦਾ ਜਿਹੜਾ ਸੰਸਦੀ ਹਲਕਾ ਆ ਉੱਥੇ ਉਹ ਐਮ ਪੀ ਹੈ, ਤੇ ਹੁਣ ਉਹ 100 ਪਿੰਡ ਪੈਂਦੇ ਆ ਉਧਰ,
ਉਹਨਾਂ ਪਿੰਡਾਂ 'ਚ ਜਾ ਕੇ ਜਿਉਂ ਮੋਦੀ ਦੇ ਗੁਣਗਾਨ ਕਰ ਰਿਹਾ ਉੱਥੇ ਸੁਰਾਂ ਲਾ ਲਾ ਕੇ, ਨਾਲ ਕਹਿ ਰਿਹਾ ਵੀ ਇਹ ਤਾਂ ਬੜੇ ਕਮਾਲ ਦੇ ਕਾਨੂੰਨ ਹੈ, ਕਮਾਲ ਦੇ ਕਾਨੂੰਨ ਹੈ। ਕਦੀ ਉਹਨੇ ਕਿਤੇ ਆਪਣੀ ਬਗੀਚੇ 'ਚ, ਘਰ ਦੇ ਬਗੀਚੇ 'ਚ ਵੀ ਕਦੀ ਗੋਡੀ ਨਹੀਂ ਕੀਤੀ ਹੋਣੀ ਵੀ ਸਬਜ਼ੀ ਆਪ ਬੀਜੀ ਹੋਵੇ, ਉਹ ਖੇਤੀ ਕਾਨੂੰਨਾਂ ਬਾਰੇ ਗੱਲ ਕਰ ਰਿਹਾ। ਜਿਹਨੂੰ ਇਹ ਨੀ ਪਤਾ ਹੈ ਕਿ ਜਿਹੜਾ ਦਾਣੇ ਚਾਰ ਤੇਰੇ ਘਰ ਦੇ ਵਿੱਚ ਹੈ, ਜੇ ਕਿਸਾਨ ਨਾ ਹੋਵੇ ਤਾਂ ਉਹ ਵੀ ਨਾ ਹੋਣ। ਇਹ ਦੇਸ਼ ਤਾਂ ਬਚਦਾ ਜੇ ਕਿਸਾਨ ਬਚਦਾ। ਸਹੀ ਗੱਲ। ਇਹ ਦੇਸ਼ ਦੀ ਇਹ ਜਿਹੜੀ ਮਾਰਕੀਟ ਦੀਆਂ ਗੱਲਾਂ ਕਰਦੇ, ਬਾਜ਼ਾਰ ਵੀ ਉਦੋਂ ਬਚੇਗਾ ਜੇ ਕਿਸਾਨ ਪ੍ਰੋਡਕਟ ਦਏਗਾ, ਪ੍ਰੋਡਿਊਸ ਕਰੇਗਾ। ਤੋ ਅੰਸਰ ਹੰਸ ਜਿਹੜੇ ਆ ਉਹ ਲੋਕਾਂ ਦੇ ਦਿਲਾਂ ਤੋਂ ਪੂਰੀ ਤਰ੍ਹਾਂ ਉਤਰ ਚੁੱਕੇ ਨੇ, ਪੰਜਾਬ ਦੇ ਉਹ ਖਲਨਾਇਕ ਦੇ ਤੌਰ ਤੇ ਕੰਮ ਕਰ ਰਹੇ ਨੇ ਜੀ। ਜਿਹੜਾ ਸਵਾਲ ਅਮਰਦੀਪ ਦਾ ਹੈ ਜੀ, ਅਮਰਦੀਪ ਹੁਣੀ ਨਾਲ ਨਾਲ ਆਪਣੇ ਲਾਈਨ ਤੇ ਨੇ। ਹਾਂਜੀ ਜੀ, ਉਹ ਬੜਾ ਇੰਪੋਰਟੈਂਟ ਸਵਾਲ ਹੈ ਜੀ, ਮੈਂ ਤੁਹਾਨੂੰ ਦੱਸਦਾ, ਕਿਉਂਕਿ ਹਰ ਬੰਦੇ ਦੇ ਮਨ ਚ ਕਿਉਰਿਓਸਿਟੀ ਆ ਵੀ ਹੁਣ ਹੋਏਗਾ ਜੀ। ਸਹੀ ਗੱਲ। ਮੇਰੇ ਤੋਂ ਪੁੱਛਣਾ ਹੋਵੇ ਤੇ ਜੇ ਕਿ ਮੈਂ ਪਹਿਲੇ ਦਿਨ ਤੋਂ ਇਸ ਅੰਦੋਲਨ ਦੇ ਵਿੱਚ ਵਿਚਰ ਰਿਹਾ, ਮੇਰੇ ਤੋਂ ਪੁੱਛਣਾ ਹੋਵੇ ਤੇ ਮੈਂ ਇਹ ਕਹਾਂ ਵੀ ਅੱਜ 25ਵਾਂ ਦਿਨ ਹੈ ਬਾਰਡਰ ਦੇ, ਜਿਵੇਂ ਸਰਕਾਰ ਨੇ ਇਸ ਅੰਦੋਲਨ ਨੂੰ ਟ੍ਰੀਟ ਕੀਤਾ, ਉਹਦੇ ਚੋਂ ਇੱਕ ਗੱਲ ਬਿਲਕੁਲ ਸਾਫ਼ ਉੱਭਰਦੀ ਹੈ ਵੀ ਸਰਕਾਰ ਆਖਰੀ ਹਮਲਾ ਮਾਰੇਗੀ ਇਸ ਅੰਦੋਲਨ ਨੂੰ ਕੁਚਲਣ ਵਾਸਤੇ ਕੋਈ ਹੋਸ਼ੀ ਕਿਸਮ ਦੇ ਹਥਕੰਡੇ ਵਰਤ ਕੇ। ਪਰ ਜਿਵੇਂ ਕਿਸਾਨ ਅੰਦੋਲਨ ਡਿਵੈਲਪ ਹੋਇਆ, ਉਹ ਲੱਗਦਾ ਹੈ ਕਿ ਸਰਕਾਰ ਦੇ ਆਖਰੀ ਉਸ ਹੋਸ਼ੇ ਹੱਲੇ ਦਾ ਵੀ ਬਹੁਤ ਅਮਨ ਪੂਰਵਕ ਤੇ ਸ਼ਾਂਤੀਪੂਰਵਕ ਤਰੀਕੇ ਨਾਲ ਜਵਾਬ ਦੇਣਗੇ, ਉਹਦੇ ਤੋਂ ਵੀ ਇਹ ਲੀਡਰਸ਼ਿਪ ਬਚਾਏਗੀ ਇਸ ਅੰਦੋਲਨ। ਤੇ ਫਿਰ ਅੱਜ 25ਵਾਂ ਦਿਨ ਹੈ ਤੇ ਫਿਰ ਆਉਂਦੇ ਹਫ਼ਤੇ ਤੱਕ 7-8 ਦਿਨ, 25 ਤਰੀਕ ਤੋਂ ਬਾਅਦ ਖਾਸ ਤੌਰ ਦੇ ਉੱਤੇ, 25 ਦਸੰਬਰ ਤੋਂ ਬਾਅਦ ਨਰਿੰਦਰ ਮੋਦੀ ਨੇ 25 ਦਸੰਬਰ ਨੂੰ ਕਿਹਾ ਕਿ ਮੈਂ ਫਿਰ ਕਿਸਾਨਾਂ ਨਾਲ ਗੱਲ ਕਰੂੰਗਾ ਜੀ। 25 ਦਸੰਬਰ ਤੋਂ ਬਾਅਦ ਇਮੀਡੀਏਟ ਉਹਨੂੰ ਆਪਣੀ ਪਾਲਿਸੀ ਚੇਂਜ ਕਰਨੀ ਪਏਗੀ। ਇਹ ਅੰਦੋਲਨ ਇਸ ਰੂਪ ਜਿਸ ਰੂਪ ਚ ਚੱਲ ਰਿਹਾ, ਇਸ ਰੂਪ ਦੇ ਵਿੱਚ ਜੇ 20-25 ਦਿਨ ਹੋਰ ਚੱਲ ਗਿਆ, ਇਹ ਸਰਕਾਰ ਦੀਆਂ ਜਿਹੜੀਆਂ ਟੀਕਾਂ ਨਿਕਲੀਆਂ ਹੋਈਆਂ ਇਹਨੇ ਬਿਲਕੁਲ ਬਹਿ ਜਾਣਾ ਸਰਕਾਰ ਨੇ। ਸਰਕਾਰ ਨੇ ਪੱਲੇ ਹੀ ਕੱਖ ਨੀ, ਸਰਕਾਰ ਨੇ 90% ਤਾਂ ਗੱਲਾਂ ਮੰਨੀ ਬੈਠੀ ਹੈ। ਇਹ ਕਹਿ ਕੇ ਕਿ ਖਾਲੀ ਡੱਬਾ ਦੇ ਦਿਓ ਜੀ ਸਾਨੂੰ, ਮਿਠਾਈ ਤਾਂ ਤੁਹਾਨੂੰ ਦੇ ਦਿੱਤੀ, ਜਿਹੜੀਆਂ ਤੁਸੀਂ ਲੀਕਾਂ ਬਣਾਉਣੀਆਂ ਬਣਾ ਲਓ, ਉੱਦਾਂ ਕਰਵਾ ਲਓ ਸਾਰੀਆਂ, ਅਸੀਂ ਉਹ ਲੈਣਾ ਕੱਢ ਦਿੰਦੇ ਵਿੱਚੋਂ। ਪਰ ਕਿਸਾਨ ਕਹਿੰਦੇ ਹੈ ਕਿ ਅਸੀਂ ਉਹ ਖਾਲੀ ਡੱਬਾ ਇਸ ਕਰਕੇ ਲੈਣਾ ਚਾਹੁੰਦੇ ਹਾਂ, ਕੱਲ ਨੂੰ ਇਸੇ ਖਾਲੀ ਡੱਬੇ ਦੇ ਵਿੱਚ ਫਿਰ ਤੁਸੀਂ ਕੋਈ ਕੂੜਾ ਕਰਕਟ ਭਰੋਗੇ ਬਹਾਨੇ ਦੇ ਨਾਲ। ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ 10-25 ਦਿਨ ਜਿਹੜੇ ਆ ਹੋਰ, ਜੇ ਇਸ ਤਰੀਕੇ ਨਾਲ ਅੰਦੋਲਨ ਚੱਲੇਗਾ, ਸਰਕਾਰ ਨੂੰ ਲਗਭਗ 100% ਜਿਹੜੀ ਹੈ ਕਿਸਾਨਾਂ ਦੀ ਗੱਲ ਮੰਨ ਕੇ ਇਹ ਕਾਨੂੰਨ ਰੱਦ ਕਰਨੇ ਪੈਣਗੇ। ਜੇ ਉਹ ਨਹੀਂ ਕਰਦੀ ਫਿਰ ਕੀ ਹੋਏਗਾ, ਫਿਰ ਹਰਿਆਣੇ ਦੀ ਸਰਕਾਰ ਤਾਂ ਗਈ ਸਮਝੋ, ਆਉਣ ਵਾਲੇ ਜਿਹੜੇ 3 ਸਾਲ ਹੈ, ਉਹ 3 ਸਾਲ ਐਵੇਂ ਹੀ ਲੰਘ ਜਾਂਦੇ ਹੁੰਦੇ ਆ, ਉਹ 3 ਸਾਲ ਦੇ ਕਿਸਾਨ ਤੇ ਜਿਹੜੇ ਆਮ ਲੋਕ ਹੈ ਇਸ ਸਰਕਾਰ ਦੇ ਨੱਕ ਤੇ ਅਜਿਹਾ ਦਮ ਕਰਨਗੇ ਕਿ 3 ਸਾਲਾਂ ਬਾਅਦ ਨਰਿੰਦਰ ਮੋਦੀ ਨਾਂ ਦੇ ਸ਼ਖਸ ਨੂੰ ਸ਼ਾਇਦ ਦੁਨੀਆ ਹੀ ਭੁੱਲ ਜਾਏ, ਕਿਉਂਕਿ ਉਹਨਾਂ ਨੇ ਮੁੜ ਕੇ ਹਕੂਮਤ ਵਿੱਚ ਆਉਣ ਦੇ ਜਿਹੜੇ ਸੁਪਨੇ ਪਾਲੇ ਹੋਏ ਹੈ ਉਹ ਸੁਪਨੇ ਚਕਨਾਚੂਰ ਹੋ ਜਾਣਗੇ। ਅਮਨਦੀਪ ਜੀ ਕੁਛ ਕਹਿਣਾ ਚਾਹੁੰਦੇ ਹੋਰ? ਬਹੁਤ ਬਹੁਤ ਧੰਨਵਾਦ ਜੀ। ਬਸ ਜੀ, ਬਾਬ ਜੀ ਤੁਸੀਂ ਤੇ ਸੁਸ਼ੀਲ ਜੀ ਹੁਣੇ ਰੋਜ਼ ਜਿਹੜਾ ਤੁਸੀਂ ਐਤਵਾਰ ਤੇ ਸ਼ਨੀਵਾਰ ਪ੍ਰੋਗਰਾਮ ਕਰਦੇ ਹੋ ਜੀ, ਜਿਹੜਾ ਤੁਸੀਂ ਇੱਥੋਂ ਗਰਾਊਂਡ ਰਿਪੋਰਟ ਆਈ ਜੀ, ਤੇ ਸੁਸ਼ੀਲ ਜੀ ਹੁਣੇ ਗਰਾਊਂਡ ਰਿਪੋਰਟ ਦੇ ਰਹੇ ਨੇ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਾਬ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਥੈਂਕ ਯੂ ਸੋ ਮਚ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸਾਹ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਥੈਂਕ ਯੂ ਸੋ ਮਚ। ਕੱਲ੍ਹ ਦੇ ਪ੍ਰੋਗਰਾਮ 'ਚ ਆਪਾਂ ਫਿਰ ਗੱਲਬਾਤ ਕਰਾਂਗੇ। ਧੰਨਵਾਦ ਜੀ। ਇਹ ਪ੍ਰੋਗਰਾਮ ਸਾਂਝਾ ਪੰਜਾਬ ਦੇ ਵਿੱਚ, ਇਹ ਸਨ ਸੁਸ਼ੀਲ ਦਸਾਂਝ ਅਤੇ ਅਮਰਦੀਪ ਹੁਣਾਂ ਨਾਲ ਅਸੀਂ ਗੱਲਬਾਤ ਕੀਤੀ। ਬਹੁਤ ਹੀ ਛੇਤੀ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਮੇਅਰ ਆਫ ਮਿਸੀਸਾਗਾ ਬੋਨੀ ਕ੍ਰੋਮਬੀ ਹੁਣਾਂ ਦੇ ਨਾਲ, ਕਿਉਂਕਿ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਨੇ ਸਾਡੇ ਨਾਲ ਗੱਲਬਾਤ ਕਰਨੀ ਆ। ਅਤੇ ਲੈਟ ਮੀ ਸੀ ਇਫ ਸ਼ੀ ਇਜ਼ ਫਰੀ, ਸੋ ਦੈਨ ਵੀ ਕੈਨ ਟਾਕ ਔਨ ਰੇਡੀਓ। ਐਂਡ ਮੇਅਰ ਆਫ ਮਿਸੀਸਾਗਾ ਬੋਨੀ ਕ੍ਰੋਮਬੀ ਸਾਡੇ ਨਾਲ ਗੱਲਬਾਤ ਕਰਨਗੇ। ਬੋਨੀ ਜੀ, ਇਫ ਯੂ ਲਿਸਨਿੰਗ ਦ ਸਾਂਝਾ ਪੰਜਾਬ, ਪਲੀਜ਼ ਕਾਲ ਮੀ ਔਨ ਸਟੂਡੀਓ ਲਾਈਨ 905-458-4444 ਅਤੇ ਇਫ ਬੋਨੀ ਕ੍ਰੋਮਬੀ ਮੇਰਾ ਮਿਸਿਸ ਆਗਾ ਲਿਸਨਿੰਗ ਦ ਪ੍ਰੋਗਰਾਮ, ਪਲੀਜ਼ ਕਾਲ ਮੀ 905-458-4444 ਪ੍ਰੋਗਰਾਮ ਸੁਣ ਰਹੇ ਹੋ ਤੁਸੀਂ ਸਾਂਝਾ ਪੰਜਾਬ। ਨਾਓ ਵੀ ਹੈਵ ਔਨ ਦ ਲਾਈਨ ਮੇਡ ਆਫ ਮਿਸਿਸ ਆਗਾ ਮਾਈ ਬੈਸਟ ਫਰੈਂਡ ਬੋਨੀ ਕ੍ਰੋਮਬੀ। Sasikal, Bonnie Kaur Crombie, right? That's correct, Bonnie Jeet Kaur Crombie. Bonnie Jeet Kaur, thank you so much for you take some time for us. Thank you so much. Oh, my pleasure.
pleasure. My pleasure. So what's going on, Mississauga's lockdown? How's going in Mississauga, especially for the small businesses? They're suffering very hard now. Yes, it's true. And I really feel for our small businesses. And for me, there's an unfairness and inequity that the large big box stores can be open and selling the same merchandise. It's not fair. And, you know, we have to change that. The problem now is that after 28 days of lockdown, and before that, there were quite a number of restrictions. We were in the red zone, and before that, a different framework. But we've been limited in where we can go and what we can do to just the essentials for more than a month now, and the numbers continue to go up. Okay. They're not they're stable. They're That's 400 to 500 every single day in Peel. In Mississauga, about 130 to 150 a day. It's still a lot. I remember when I used to worry when there was 25 a day, and now there's almost 150 a day. That's right. So the numbers aren't stabilizing, but that's only part of the problem. The problem is in the hospitals. Mm-hmm. So now if you have an emergency, it's going to be a problem. You'll probably get transferred to a hospital that's further out. Maybe even Oakville's not taking people, Burlington or beyond, or north of the city. It's a problem. The hospitals are at capacity now, too. They're starting to cancel elective surgeries. They've been told to make room for another 10-15% more room for more COVID patients. And there are at least 150 rooms just with COVID patients and 25 people in the ICU in each hospital. Wow. So this is a problem. It's very, very Somebody tough else time. Has a heart attack or whatever. They may have to wait to get care or be taken to a hospital far, far away. But when they did lockdown, why they locked down some area, let's say Peel and Toronto? They didn't lock down Vaughan, they didn't lock down Hamilton, not even Milton. And people go there for shopping. That's why people go out of the city. Then they come back, bring more patients for COVID. What do you think about this? So, and they're also spreading COVID, and they don't realize it because they could be carrying it. They could be asymptomatic. And so Mayor John Tory and I have been advocating for full lockdown right across the GTA, right across the Golden Horseshoe. That's the only way this is going to work. Tomorrow, Hamilton goes into lockdown. So That's we have right. Toronto, Peel, and then Oakville, Burlington open, and Hamilton closed. So where are people going to go? You and I both know they're going to go to Milton, That's right. Oakville, and Burlington. We know that. Yeah. We know that. So the only way this works is if everything is shut down at one time for a period of 28 days. Let's do it right, and let's just do it once. So why not they close? Let's say they close only small businesses, and big stores are open. Costco, Walmart, they open. They sell everything, even everything, not in the grocery. But small businesses are suffering. They should do that. They should close everything. What do you think for this? No, I agree. I think everything should close. Yeah. And then when we stabilize, everything should open, but with limited capacity. I never agreed that all the big box have to stay open to sell the essentials. That's not fair to our small businesses. If the small businesses have to close, then at least in the big box, no non-essentials. Only the essentials, please. That's only fair. But even they should close down, and then everybody should stay home. Buy 2 weeks' worth of groceries, stay home. But of course, this isn't possible because, you know, people need the essentials. They need groceries. They need medicine. They need to go to the pharmacy. So I know the reason. They want to limit the number of places that people can go to That's the grocery right. stores, the pharmacies, and the big box. And I understand the rationale, but it hasn't been working. And people have been traveling. They've been traveling to the zones that are open. And that's why the only way it'll work is if we close everything down, the entire region, including Halton, Burlington, Oakville. And I know those mayors aren't happy about that, but it's also the right thing to do. But many people, they know the symptoms, they have COVID, but they don't want to go tested. They go to the buses, they go to the malls, they go everywhere, even they go to work. That's why they're spreading too much. What do you think about this? Oh, yes,
people need to stay home. If they have the flu, a cold, they could have COVID, they need to stay home. Mm-hmm. And we've been asking for sick pay benefits for everyone, because I know there are some people that are contract workers that have many part-time jobs. They're precariously employed, that if they don't go to work, they don't get paid. So we have been advocating, make sure these people get paid, whatever it takes. They have to stay home because they're spreading the virus. There are people who think they may have a cold or a flu and they have COVID. And there are other people that have no symptoms and they're spreading the virus. They're asymptomatic carriers. And that's why it's so important that everybody wears a mask, because you could have COVID and not know it. Maybe you just have a, you know, a runny nose or a slight fever and you don't even know that it's COVID. That's right. But it's a big problem isolating too. If somebody live in a family, like let's say 5-6 people live in the family, if one person have COVID, how are they going to isolate? Right. So there are isolation centers, mm-hmm. and we can put them up in an isolation center. In Mississauga, we have one. I know Brampton is getting one, but there are others. Or you just pick a room in your house and stay there. You must stay there. Mm-hmm. Let them drop the food at the door and go, and don't come into contact with anyone. You must stay in your room or go to the isolation center. Or we can put them, you know, there are hotels that people can go to. Whatever, they have to isolate so that they don't infect the other members of their family. Well, another question, I saw your statement last week, you want to separate from Peel. What is the reason that? Well, we've always wanted to separate from Peel. That is not a new story. But it's also not going to happen. The Premier has decided there won't be any changes to regional governance. I mean, we've always wanted to control our destiny. Mississauga is the third largest city in Ontario, the sixth largest city in Canada. We should be a freestanding city and make all the decisions. And Brampton make all their decisions that relate to them. And Caledon, there could be other solutions for Caledon. But I think the reason that came up last week was because there could have been a case made that if we were in our own city, we only have 150 cases a day rather than 300 in Peel, because of Brampton's numbers are high. And so people said, if you were your own city, Bonnie, mm-hmm. maybe we wouldn't be in lockdown like Halton, like Oakville and Burlington. Why aren't we our own city? Why can't we stay open? Our numbers are okay. That's right. So I think that's where that came from, Bobby. But unfortunately, we're region of Peel. We have one public health unit. So when the Brampton numbers are high, it affects us too. And let's be honest, that virus travels. People live in Brampton. They work in Mississauga. That's right. So there's a lot of movement between Mississauga and Brampton anyways. What do you want to say? Any message to the people? Because holidays coming. You know, yeah. The Christians mm-hmm. are celebrating Christmas. Yeah. It's mm-hmm. a very, very happy time. But it's also a time when families are getting together. And we're asking you that you please not do that. That you please celebrate only with your immediate family this year, please. And, you know, we all know Zoom calls and WebEx calls and all those other FaceTime calls. This is what's important this year, because we're all spreading the virus. And we can see we're spreading the virus, because the numbers don't go down. They're going up, but slower than before, but they're still going up, not down, and we need to control this virus so that we can get our small businesses open and that everybody can go back to work. So please, take 2 weeks, stay home, only go out when you absolutely have to, and don't see other people, don't see other families. This is what spreads the virus. I know people are doing it. I know they're still getting together with their close friends and their extended families, and unknowingly, they're spreading this virus. Mayor, thank you so much. Have a Merry Christmas and a Happy Holidays. We hope we're going to talk about it before New Year. Thank you so much for your time. And I'm going to say you are Polish and dziękuję bardzo. Dziękuję bardzo. Thank you, everyone. Thank you. Bye-bye. Yes, and Mayor of Mississauga, my friend Bonnie Crombie, thank you so much. Sorry about time cut. Namisal to pala. Hopefully, next week we're going to talk again. And agar tusi pickup truck lena chahunde ho, Ford da F-150, $75 per ਵੀਕ ਦੇ ਫੁਲੀ ਲੋਡਡ 2021 ਦਾ ਤੁਸੀਂ ਰਿਲੀਜ਼ ਕਰਨਾ ਚਾਹੁੰਦੇ ਦੋ ਸਾਲ ਵਾਸਤੇ $75 ਪਰ ਵੀਕ ਓਨਲੀ ਦੇਣੇ ਨੇ ਸਿੱਧਾ ਮੈਨੇਜਰ ਨੂੰ ਕਾਲ ਕਰੋ ਤੁਸੀਂ ਵਿਨੀਤ ਹੁਣਾਂ ਨੂੰ ਈਸਟ ਕੋਟ ਫੋਰਡ ਤੇ 416-704-4940 416-704-4940 ਤੇ ਕਾਲ ਕਰ ਸਕਦੇ ਹੋ ਅਗਰ ਤੁਸੀਂ ਘਰ ਬੈਠੇ ਖਾਣਾ ਆਰਡਰ ਕਰਨਾ ਤਾਂ ਸਵੀਟ ਮੈਲ ਦਾ ਨਾਮ ਹਮੇਸ਼ਾ ਯਾਦ ਰੱਖੋ ਜਿਨ੍ਹਾਂ ਦਾ ਕਿ ਖਾਣਾ ਇੰਨਾ ਸਵਾਦ ਹੈ ਸਰਵਿਸ ਬੜੀ ਵਧੀਆ ਹੈ ਤੁਸੀਂ ਆਰਡਰ ਕਰੋ ਜਾ ਕੇ 15-20 ਮਿੰਟ ਬਾਅਦ ਜਾ ਕੇ ਆਪਣਾ ਖਾਣਾ ਪਿਕਅਪ ਕਰੋ ਸਵੀਟ ਮੈਲ .ca 'ਤੇ ਜਾ ਕੇ ਪੂਰੀ ਮੈਨਿਊ ਚੈੱਕ ਕਰ ਲਓ
या कॉल करो 416-679-9191 416-679-9191 या तुसी विजिट कर सकते हो 680 रेक्सडेल ते स्वीट महल ते जाके खाना ऑर्डर करके पिकअप करो। अगर तुसी फोन ते ऑर्डर किया होया तो खाना तुहाड़ी गड्डी विच सुखराज कंग हुणी उन्हां दा स्टाफ रख के आएगा। 416-679-9191 416-679-9191। एक छोटी ब्रेक लाई, इस तो बाद फिर वापस आउंदे हां सांझा पंजाब दे नाल। इसे तरह जुड़े रहना सी, हुणे गए ते हुणे आए। टोरंटो एरिए दा मशहूर रेस्टोरेंट, जी हाँ गल कर रहे हैं स्वीट महल दी, जिथे स्वीट महल दे लाजवाब खाने दा ता कोई मुकाबला है ही नहीं। उत्थे ही कोरोना वायरस दे चलदे तुहाडी सेहत अते सेफ्टी दा खास ख्याल रखदे आं। सिटी वल्लों दित्तियां गईयां सारियां गाइडलाइंस जिवें कि सोशल डिस्टेंस मार्किंग, पेमेंट काउंटर ते प्रोटेक्शन ग्लास, सारे स्टाफ दे ग्लव्स अते मास्क, एंट्री गेट ते सैनिटाइजर अते नो कैश पेमेंट, सिर्फ कार्ड पेमेंट ही लई जांदी है। स्वादिष्ट खाने अते हर छोटी वड्डी पार्टी दी केटरिंग लई नंबर कमल 680 रेक्सडेल बुले वर्ड 416-679-9191 416-679-9191 स्वीट महल। ਸਦਾਗਲ ਸਵੀਟ ਫੈਕਟਰੀ ਦੇ ਕਿਚਨ ਤੋਂ ਤੁਹਾਡੀ ਟੇਬਲ ਤੱਕ ਸਭ ਦੀਆਂ ਮਨਪਸੰਦ ਵੈਜੀਟੇਰੀਅਨ ਡਿਸ਼ਸ ਬਿਲਕੁਲ ਲਾਜਵਾਬ ਸਵਾਦ ਅਤੇ ਅਫੋਰਡੇਬਲ ਪ੍ਰਾਈਸਸ ਦੇ ਨਾਲ। ਇਸ ਤੋਂ ਇਲਾਵਾ ਸਮੋਸਾ ਅਤੇ ਮਨਪਸੰਦ ਵੱਖ-ਵੱਖ ਮਿਠਾਈਆਂ ਓਨਲੀ ਐਟ ਗਿਲਸ ਸਵੀਟ ਫੈਕਟਰੀ। ਵੀ ਆਲਸੋ ਸਪੈਸ਼ਲਾਈਜ਼ ਫਾਰ ਵੈਡਿੰਗਸ, ਕੇਟਰਿੰਗ ਐਂਡ ਹੋਲਸੇਲ। Please visit us, Gill's Sweet Factory, 2131 Williams Parkway, intersection Airport and Williams Parkway, Gill's. ਬ੍ਰੇਕ ਤੋਂ ਬਾਅਦ ਫਿਰ ਸਵਾਗਤ ਹੈ ਪ੍ਰੋਗਰਾਮ ਸਾਂਝਾ ਪੰਜਾਬ ਦੇ ਵਿੱਚ। ਪਹਿਲਾਂ ਤੁਸੀਂ ਸੁਸ਼ੀਲ ਦਸਾਂਝ ਸਾਹਿਬ ਦੇ ਨਾਲ ਆਪਾਂ ਦਿੱਲੀ ਤੋਂ ਹੁਣੇ-ਹੁਣੇ ਜੋ ਕਿਸਾਨ ਅੰਦੋਲਨ ਦੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਅਤੇ ਹੁਣ ਆਪਾਂ ਲੋਕਲ ਕੁਛ ਗੱਲਾਂ ਬਾਤਾਂ ਸਾਂਝੀਆਂ ਕਰਦੇ ਹਾਂ। ਇੱਥੇ ਦੀਆਂ ਖਬਰਾਂ ਕੀ ਨੇ ਅਤੇ ਸੀਨੀਅਰ ਜਰਨਲਿਸਟ ਜਿਨ੍ਹਾਂ ਨੂੰ ਤੁਸੀਂ ਬਹੁਤ ਸਾਰੇ ਰੇਡੀਓ ਟੀ ਵੀ 'ਤੇ ਸੁਣਦੇ ਹੋ, ਦੇਖਦੇ ਹੋ, ਮੈਂ ਬਹੁਤ ਇਹਨਾਂ ਸਤਿਕਾਰ ਕਰਦਾ। ਸਤਪਾਲ ਜੌਲ ਹੁਣ ਦਾ, ਜੌਲ ਸਾਹਿਬ ਜੀ ਆਮ ਸਤਿ ਸ਼੍ਰੀ ਅਕਾਲ। ਥੈਂਕ ਯੂ ਜੀ, ਬਹੁਤ ਬਹੁਤ ਮਿਹਰਬਾਨੀ ਬਾਬੂ ਜੀ, ਤੁਹਾਨੂੰ ਅਤੇ ਆਪਣੇ ਸਾਰੇ ਦਰਸ਼ਕਾਂ ਨੂੰ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਥੈਂਕ ਯੂ ਸੋ ਮੱਚ। ਅਤੇ ਬਹੁਤ ਸਾਰੇ ਲੋਕਾਂ ਨੂੰ CERB ਮਿਲੀ ਅਤੇ ਹੁਣ ਉਹਨਾਂ ਨੂੰ ਪੈਸੇ ਜਿਹੜੇ ਵਾਪਸ ਕਰਨੇ ਪੈ ਸਕਦੇ ਨੇ। ਇਹਦੇ ਬਾਰੇ ਐਕਚੁਅਲੀ ਖਬਰ ਕੀ ਹੈ ਕਿ ਪ੍ਰਾਈਮ ਮਿਨਿਸਟਰ ਨੇ ਕਿਹਾ ਕਿ ਘਬਰਾਉਣ ਦੀ ਲੋੜ ਨਹੀਂ ਹੈ, ਪਰ ਲੋਕਾਂ ਨੂੰ ਚਿੱਠੀਆਂ ਆਉਣੀਆਂ ਸ਼ੁਰੂ ਹੋ ਗਈਆਂ। ਇਹ ਬਾਬੂ ਜੀ ਤੁਸੀਂ ਬਿਲਕੁਲ ਠੀਕ ਆਖ ਰਹੇ ਹੋ। ਵੈਸੇ ਨਾ ਇਹ ਵੈਸਟਰਨ ਨੇ ਨਾ ਕੰਟਰੀਜ਼ ਦਾ ਕਲਚਰ ਇਹ ਰਿਹਾ ਸੀ ਵੀ ਜਿਹੜੀ ਚੀਜ਼ ਤੁਹਾਡਾ ਰਾਈਟ ਬਣਦਾ ਤੁਸੀਂ ਡਿਜ਼ਰਵ ਕਰਦੇ ਹੋ ਵੀ ਉਹ ਤੁਹਾਨੂੰ ਹੱਥ ਬੰਨ ਕੇ ਦਿੱਤੀ ਜਾਂਦੀ ਹੈ, ਅਤੇ ਜਿਹੜੀ ਤੁਸੀਂ ਕਹਿ ਲਓ ਵੀ ਨਜਾਇਜ਼ ਕਲੇਮ ਕਰ ਲਈ ਉਹ ਫਿਰ ਹਰ ਖਰਬਾ ਵਰਤ ਕੇ ਵਾਪਸ ਵੀ ਕਢਵਾਈ ਜਾਂਦੀ ਆ। ਪਰ ਦੂਸਰੇ ਪਾਸੇ ਇਹ ਆ ਜੀ ਵੀ ਇਹ ਕੁੱਝ ਕੁ ਕੁੰਡੀਆਂ ਇਹੋ ਜਿਹੀਆਂ ਸੀਗੀਆਂ ਵੀ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਸ਼ਟਡਾਊਨ ਹੋਇਆ ਕੰਟਰੀ ਮਾਰਚ ਦੇ ਵਿੱਚ, ਤੇ ਕੁਛ ਨਹੀਂ ਸੀ ਕਿਸੇ ਨੂੰ ਸਮਝ ਆ ਰਿਹਾ ਵੀ ਕੀ ਸਿਚੁਏਸ਼ਨ ਆ ਤੇ ਕਿਸ ਤਰ੍ਹਾਂ ਇਸ ਨੂੰ ਕੰਟਰੋਲ ਕਰਨਾ, ਕਿਉਂਕਿ ਵਾਇਰਸ ਪਹਿਲਾਂ ਕਦੀ ਕਿਸੇ ਨੇ ਦੇਖਿਆ ਜਾਣਿਆ ਨਹੀਂ ਸੀਗਾ। ਮੈਡੀਕਲ ਅਫੀਸ਼ਲਸ ਵੀ ਇਹਦੇ ਸਾਹਮਣੇ ਇੱਕ ਤਰ੍ਹਾਂ ਬਿਲਕੁਲ ਉਹ ਕੰਬਲ ਭੂਸੇ ਦੇ ਵਿੱਚ ਹੀ ਸੀਗੇ, ਤੇ ਸਰਕਾਰਾਂ ਵੀ ਉਹਦੇ ਵਿੱਚ। ਫਿਰ ਕੀ ਹੋਇਆ ਜਦੋਂ ਕੰਟਰੀ ਬੰਦ ਹੋਇਆ ਵੀ ਲੋਕਾਂ ਨੂੰ ਜਿਹੜਾ ਸਪੋਰਟ ਕਰਨਾ, ਹੈਲਪ ਕਰਨਾ ਇਹ ਗਵਰਨਮੈਂਟ ਦੀ ਡਿਊਟੀ ਸੀਗੀ, ਤੇ CERB ਇਹ ਬੈਨੀਫਿਟ ਲਿਆਂਦਾ ਗਿਆ ਵੀ $2000 ਘਰੇ ਬੈਠੇ ਲੋਕਾਂ ਨੂੰ ਮਿਲੇਗਾ। ਪਰ ਉਹਦੇ ਵਿੱਚ ਇਹ ਸੀਗਾ ਕੰਡੀਸ਼ਨ ਸਿਰਫ ਇੱਕੋ ਇੱਕ ਹੀ ਰੱਖੀ ਗਈ ਸੀਗੀ ਵੀ ਪਿਛਲੇ ਇੱਕ ਸਾਲ ਦੇ ਵਿੱਚ ਜਾਂ CERB ਕਲੇਮ ਕਰਨ ਦੇ ਸਮੇਂ ਤੋਂ ਇੱਕ ਸਾਲ ਪਿੱਛੇ ਤੱਕ ਘੱਟੋ ਘੱਟ $5,000 ਇਨਕਮ ਬਣਾਈ ਹੋਣੀ ਚਾਹੀਦੀ ਆ। ਸੋ ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਗੱਲ ਸਮਝ ਆਈ ਬਾਬੂ ਜੀ ਵੀ ਇਨਕਮ ਬਣਾਈ ਹੋਣੀ ਚਾਹੀਦੀ ਆ, ਵੀ ਉਹ ਗਰੋਸ ਹੋਣੀ ਚਾਹੀਦੀ ਆ ਕਿ ਨੈੱਟ ਹੋਣੀ ਚਾਹੀਦੀ ਆ। ਇੰਨਾ ਨਾ ਤੇ ਸਪਸ਼ਟ ਹੀ ਕੀਤਾ ਗਿਆ ਸੀ, ਨਾ ਕਿਸੇ ਨੂੰ ਇਹਦਾ ਅਹਿਸਾਸ ਵੀ ਹੋਇਆ। ਸੋ ਫਿਰ ਲੇਕਿਨ ਕਿ ਹੁਣ ਇਹ ਕੁੰਡੀ ਕੱਟ ਲਈ CERA ਨੇ, ਕੈਨੇਡਾ ਰੈਵਨਿਊ ਏਜੰਸੀ ਨੇ, ਕਿ ਜੀ ਭਾਈ ਜਿਹਨਾਂ ਨੇ ਗਰੋਸ ਇਨਕਮ ਬਣਾਈ ਸੀ ਉਹ ਤਾਂ ਇਨਕਮ ਦੀ ਡੈਫੀਨੇਸ਼ਨ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਗਰੋਸ ਜਿਹੜੀ ਇਨਕਮ ਅਸੀਂ ਸਮਝ ਲੈਂਦੇ ਹਾਂ ਅਸਲ ਵਿੱਚ ਉਹ ਇਨਕਮ ਨਹੀਂ, ਉਹ ਸਾਡਾ ਰੈਵਨਿਊ ਹੈ, ਤੇ ਰੈਵਨਿਊ ਦੇ ਵਿੱਚੋਂ ਖਰਚੇ ਕੱਢ ਕੇ ਜਿਹੜੀ ਰਕਮ ਬਚਦੀ ਆ ਉਹ ਇਨਕਮ ਹੋਇਆ ਕਰਦੀ ਆ। ਸੋ ਇਹ ਡੈਫੀਨੇਸ਼ਨ ਉਹਨਾਂ ਨੇ ਜਦੋਂ ਕੱਢੀ ਤੇ ਫਿਰ ਚਿੱਠੀਆਂ ਜਿਹੜੀਆਂ ਸੀ ਕਿ ਉਹਨਾਂ ਲੋਕਾਂ ਨੂੰ ਪਾਈਆਂ ਗਈਆਂ ਜਿਹਨਾਂ ਲੋਕਾਂ ਦੀ ਇੰਨੀ ਇਨਕਮ ਨਹੀਂ ਸੀਗੀ, ਤੇ ਵੀ ਜੀ ਤੁਸੀਂ ਇਹ ਜਿਹੜੇ ਫੰਡ ਆ ਇਹ ਵਾਪਸ ਕਰ ਰਹੇ ਨੇ ਤੇ ਦੱਸੋ ਕਿਸ ਤਰੀਕੇ ਨਾਲ ਵਾਪਸ ਕਰੋਗੇ, ਤੇ ਫਿਰ ਇਹਦਾ ਰੌਲਾ ਜਿਹੜਾ ਦੇਸ਼ ਦੇ ਵਿੱਚ ਪੈਣਾ ਹੀ ਸੀਗਾ। ਪ੍ਰਾਈਮ ਮਿਨਿਸਟਰ ਸਾਹਿਬ ਤੱਕ ਵੀ ਇਹ ਗੱਲ ਪਹੁੰਚੀ ਤੇ ਉਹਨਾਂ ਨੇ ਕਿਹਾ ਜੀ ਵੀ ਹੁਣ ਦੇਖੋ ਕ੍ਰਿਸਮਸ ਦਾ ਮੌਕਾ ਆ ਗਿਆ, ਨਵੇਂ ਸਾਲ ਦਾ ਮੌਕਾ ਆ ਗਿਆ, ਤੇ ਕਿਸੇ ਲਈ ਵੀ ਅਸੀਂ ਐਨਗਜ਼ਾਇਟੀ ਕਹਿ ਲਓ ਕਿ ਕੋਈ ਮਾਨਸਿਕ ਪਰੇਸ਼ਾਨੀ ਨਹੀਂ ਦੇਣਾ ਚਾਹੁੰਦੇ ਵੀ ਇਹਨਾਂ ਚਿੱਠੀਆਂ ਦੇ ਕਰਕੇ। ਸੋ ਬਿਲਕੁਲ ਇਸ ਵੇਲੇ ਜਿਹੜਾ ਤੁਸੀਂ ਕੇਅਰ ਫਰੀ ਹੋ ਜਾਓ, ਆਉਣ ਵਾਲੇ ਮਹੀਨਿਆਂ ਦੇ ਵਿੱਚ ਇਹ ਜਿਹੜਾ ਮਸਲਾ ਆ ਰਿਜੋਲਵ ਕਰ ਲਿਆ ਜਾਏਗਾ। ਸੋ ਲੱਗ ਰਿਹਾ ਜੀ ਵੀ ਇਸ ਸਿਚੁਏਸ਼ਨ ਦੇ ਵਿੱਚ ਅਸੀਂ ਕੈਬਨਿਟ ਮਿਨਿਸਟਰ ਜਿਹੜੇ ਅਹਿਮਦ ਹਸਨ ਆ ਬਾਬੂ ਜੀ ਉਹਨਾਂ ਦੇ ਨਾਲ ਸਿੱਧੀ ਗੱਲ ਵੀ ਕੀਤੀ ਸੀ, ਉਹਨਾਂ ਨੂੰ ਕਿਹਾ ਸੀਗਾ ਵੀ CERA ਤੱਕ ਰੈਵਨਿਊ ਮਿਨਿਸਟਰ ਤੱਕ ਇਹ ਗੱਲ ਪਹੁੰਚਾਓ ਕਿ ਜਿਹਨਾਂ ਲੋਕਾਂ ਦੀ ਫਰਜ਼ ਕਰੋ ਜੇ $405,000 ਤੋਂ ਇਨਕਮ ਘੱਟ ਵੀ ਸੀ ਜਾਂ ਵੱਧ ਵੀ ਸੀ ਵੀ ਉਹ ਪ੍ਰਭਾਵਿਤ ਤੇ ਹਰ ਬੰਦਾ ਹੋਇਆ COVID-19 ਕਰਕੇ, ਇਨਕਮ ਸਾਰਿਆਂ ਦੀ ਬੰਦ ਹੋਈ, ਤੇ ਇਹਨਾਂ ਨੇ ਇੱਕ ਤਰੀਕੇ ਦੇ ਨਾਲ ਤਰੀਕੇ ਦੇ ਵਿੱਚ ਜਾਇਆ ਜਾਣਾ ਚਾਹੀਦਾ। ਸੋ ਲੱਗਦਾ ਕਿ ਇਹ ਸੰਦੇਸ਼ ਉਹਨਾਂ ਤੱਕ ਪਹੁੰਚ ਗਿਆ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਰਿਲੀਫ ਹੈ ਇਹ ਲੋਕਾਂ ਨੂੰ ਮਿਲੇਗਾ ਜਿਹਨਾਂ ਨੂੰ ਕਿਹਾ ਸੀ CERB ਵਾਪਸ ਕਰਨ ਲਈ। ਇਸ ਗੱਲ ਕਰਕੇ ਕਿਹਾ ਜਾ ਰਿਹਾ ਵੀ ਕਿਉਂਕਿ ਤੁਹਾਡੀ ਇਨਕਮ ਨਹੀਂ ਸੀ $5,000। ਉਹਦੇ ਨਾਲ ਇਹ ਵੀ ਹੈ ਨਾ ਮਾਰਚ ਅਪ੍ਰੈਲ ਤੱਕ ਹੋ ਸਕਦਾ ਉਹਨਾਂ ਨੂੰ ਟਾਈਮ ਦਿੱਤਾ ਜਾਵੇ ਵੀ ਨਾ ਮੋੜੋ ਤੁਸੀਂ ਕੋਈ ਗੱਲ ਨਹੀਂ ਬੈਠੇ ਰਹੋ ਕਿਉਂਕਿ ਇਲੈਕਸ਼ਨ ਆ ਸਕਦੀ ਹੈ। ਇਸ ਤਰ੍ਹਾਂ
ਜੀ ਵੀ ਇਸ ਮੁਲਕ ਦੇ ਵਿੱਚ ਏਦਾਂ ਹੁੰਦਾ ਵੀ ਜੇ ਕਿਸੇ ਨੇ ਗਵਰਨਮੈਂਟ ਦੇ ਪੈਸੇ ਦੇਣੇ ਨਾ ਤੇ ਉਹਨੂੰ ਇਹ ਨਹੀਂ ਪ੍ਰੈਸ ਕੀਤਾ ਜਾਂਦਾ ਜਾਂ ਇਸ ਤਰ੍ਹਾਂ ਉਹਨੂੰ ਜੇਲ੍ਹ ਨਹੀਂ ਭੇਜ ਦਿੱਤਾ ਜਾਂਦਾ ਜਾਂ ਕੋਈ ਇਸ ਤਰ੍ਹਾਂ ਪਨਿਸ਼ ਨਹੀਂ ਕੀਤਾ ਜਾਂਦਾ ਵੀ ਤੂੰ ਹੁਣੇ ਕੱਢ ਉਹਨੂੰ ਇਹ ਇੱਕ ਮੌਕਾ ਦਿੱਤਾ ਜਾਂਦਾ ਵੀ ਤੂੰ ਆਪਣੇ ਫਾਈਨਾਂਸ ਆਪਣੀ ਸਿਚੁਏਸ਼ਨ ਦੇ ਮੁਤਾਬਕ ਦੱਸ ਵੀ ਕਿਸ ਤਰੀਕੇ ਨਾਲ ਤੂੰ ਵਾਪਸ ਦੇ ਸਕਦਾ ਵੀ ਜੇ ਉਹਨੇ $5 ਲੱਖ ਵੀ ਮੋੜਨਾ ਜੇ ਉਹ ਕਹਿੰਦੇ ਮੈਂ 5,000 ਮਹੀਨਾ ਦੇ ਸਕਦਾ ਤੇ ਮੰਨ ਲਿਆ ਜਾਂਦਾ ਆਮ ਤੌਰ ਤੇ ਸੋ ਉਹ ਵਿਅਕਤੀ ਦੀ ਜਿਹੜੀ ਇੰਟੈਂਸ਼ਨ ਆ ਉਹਦੀ ਕਦਰ ਕੀਤੀ ਜਾਂਦੀ ਆ ਆਪਣੇ ਕਹਿ ਲਓ ਵੀ ਫਾਈਨੈਂਸ਼ੀਅਲ ਸਰਕਲ ਦੇ ਅਨੁਸਾਰ ਜਿੰਨੀ ਕੁ ਵੀ ਕਿਸੇ ਦੀ ਕਹਿ ਲਓ ਕੋਈ ਪੋਕਟ ਇਜਾਜ਼ਤ ਦਿੰਦੀ ਹੋਏਗੀ ਜੇ ਉਹ ਆਪਣਾ ਪਲਾਨ ਬਣਾ ਕੇ ਦੇਣਗੇ ਵੀ ਮੈਂ ਇਸ ਤਰੀਕੇ ਨਾਲ ਮੋੜ ਸਕਦਾ ਜੇ ਵਾਕਈ ਉਹਨੇ ਗਲਤ ਕਲੇਮ ਕੀਤੇ ਹੋਏ ਤੇ ਉਹ ਮੰਨ ਲਿਆ ਜਾਏਗਾ 10,000 ਲੋਕ ਤੋਂ ਵੱਧ ਲੋਕ ਜਿਨ੍ਹਾਂ ਨੂੰ ਇਮੀਗ੍ਰੇਸ਼ਨ ਅਪਰੂਵ ਹੋਈ ਆਲਰੇਡੀ ਉਹ ਕੈਨੇਡਾ ਦੇ ਵਿੱਚ ਐਂਟਰ ਹੋਣ ਲਈ ਉਡੀਕ ਕਰ ਰਹੇ ਨੇ ਦੇਖੋ ਬਾਬੂ ਜੀ ਜਦੋਂ 22 ਮਾਰਚ ਨੂੰ ਇਹ ਕੰਟਰੀ ਬੰਦ ਹੋਇਆ ਤੇ ਉਸ ਵੇਲੇ 10 ਕੁ ਦਿਨ ਪਹਿਲਾਂ ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਸੀਗਾ ਲੋਕਾਂ ਨੇ ਰੀਬੁੱਕ ਕਰਾਈਆਂ ਆਪਣੀਆਂ ਫਲਾਈਟਾਂ ਜਿਹੜੇ ਲੋਕ ਪਹੁੰਚ ਕੇ ਮਾਰਕੀਟ ਤੇ ਤੁਹਾਡਾ ਤੁਹਾਡਾ ਪਹੁੰਚਿਆ ਪਰ ਫਿਰ ਵੀ ਬਹੁਤ ਸਾਰਿਆਂ ਨੇ ਰਹਿ ਜਾਣਾ ਸੀਗਾ ਕਿਉਂਕਿ ਦੇਸ਼ ਬੰਦ ਹੋ ਗਿਆ ਤੇ ਉਸੇ ਤਰ੍ਹਾਂ ਹੀ ਫਿਰ ਇਹ ਹੈ ਜੀ ਵੀ ਇਹ ਜਿਹੜੇ ਅਜੇ ਪੱਕਾ ਵੀਜ਼ਾ ਕਹਿ ਲਓ ਕਿ ਉਹਨਾਂ ਨੂੰ ਲੈਂਡਿੰਗ ਪੇਪਰ ਤਾਂ ਮਿਲ ਗਏ ਸੀ ਉਹਨਾਂ ਨੇ ਆਪਣੇ ਅਟੈਚੀ ਬਣ ਲਏ ਪਰ ਫਿਰ ਕੰਟਰੀ ਬੰਦ ਹੋਣ ਕਰਕੇ ਨਹੀਂ ਪਹੁੰਚ ਸਕੇ ਤੇ ਇਹਦੇ ਦੌਰਾਨ ਫਿਰ ਉਹਨਾਂ ਦੇ ਵੀਜ਼ਾ ਜਿਹੜਾ ਸੀਗਾ ਉਹਦੀ ਮਨਿਆਦ ਵੀ ਖਤਮ ਹੋ ਗਈ ਤੇ ਫਿਰ ਇਹ ਆਇਆ ਵੀ ਇਮੀਗ੍ਰੇਸ਼ਨ ਰੈਫਿਊਜੀ ਤੇ ਸਿਟੀਜ਼ਨਸ਼ਿਪ ਕੈਨੇਡਾ ਦੇ ਵੱਲੋਂ ਕਿ ਜੀ ਕਿ ਤੁਸੀਂ ਆਪਣਾ ਆਥੋਰਾਈਜੇਸ਼ਨ ਲੈਟਰ ਲੈਣਾ ਜ਼ਰੂਰੀ ਹੈ ਉਹ ਆਥੋਰਾਈਜੇਸ਼ਨ ਲੈਟਰ ਜਦੋਂ ਅਪਲਾਈ ਕੀਤਾ ਜਾਂਦਾ ਤੇ ਉਹ ਰਾਸ਼ੀ ਇੰਨਾ ਆ ਡਿਪਾਰਟਮੈਂਟ ਦੇ ਕੋਲ ਤੇ ਉਹ ਪ੍ਰੋਸੈਸ ਨਹੀਂ ਕਰ ਪਾ ਰਹੇ ਫਿਰ ਵੀ ਸਮਝਿਆ ਜਾ ਰਿਹਾ ਜੀ ਵੀ ਇਸ ਸਾਰੇ 9 ਕੁ ਮਹੀਨਿਆਂ ਦੇ ਦੌਰਾਨ 6,000 ਦੇ ਕਰੀਬ ਤਾਂ ਨਵੇਂ ਲੋਕ ਫਿਰ ਵੀ ਉਹ ਜੇ ਆ ਗਏ ਜਿਹਨਾਂ ਨੂੰ ਕਿ ਆਥੋਰਾਈਜੇਸ਼ਨ ਲੈਟਰ ਇਸ਼ੂ ਕੀਤੇ ਜਾ ਸਕੇ ਪਰ ਅਜੇ ਵੀ ਵੱਡੀ ਤਾਦਾਦ ਦੇ ਵਿੱਚ ਬਾਬੂ ਜੀ ਆਪੋ ਆਪਣੇ ਦੇਸ਼ਾਂ ਦੇ ਵਿੱਚ ਲੋਕ ਬੈਠੇ ਨੇ ਜਿਹਨਾਂ ਨੇ ਆਪਣੀਆਂ ਵੀਜ਼ਾ ਮਿਲਣ ਤੋਂ ਬਾਅਦ ਪ੍ਰੋਪਰਟੀ ਸੇਲ ਕਰ ਦਿੱਤੀਆਂ ਅਟੈਚੀ ਬਣ ਲਏ ਤਿਆਰੀਆਂ ਕਰ ਲਈਆਂ ਜੋਬਸ ਕੁਇਟ ਕਰ ਦਿੱਤੀਆਂ ਪਰ ਇਹ ਕੋਰੋਨਾ ਵਾਇਰਸ ਕਰਕੇ ਸਿਚੁਏਸ਼ਨ ਇਹ ਜੀ ਬਣ ਗਈ ਵੀ ਉਹ ਜਹਾਜ਼ ਹੀ ਨਾ ਫੜ ਕੇ ਇੱਥੇ ਪਹੁੰਚ ਸਕੇ ਤੇ ਉਹਨਾਂ ਦੀ ਸਥਿਤੀ ਜਿਹੜੀ ਹੈ ਜੀ ਵੀ ਅਜੇ ਥੋੜ੍ਹੀ ਜਿਹੀ ਮੁਸ਼ਕਲਾਂ ਵਾਲੀ ਬਣੀ ਜ਼ਰੂਰ ਹੋਈ ਆ ਪਰ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਜਦੋਂ ਇਹ ਟਰੈਵਲ ਰਿਸਟ੍ਰਿਕਸ਼ਨ ਜਿਹੜੀਆਂ ਨੋਰਮਲ ਹੋਣਗੀਆਂ ਤੇ ਉਹ ਸਾਰੇ ਲੋਕ ਆ ਸਕਣਗੇ ਜਿਹੜੇ ਕਿ ਅਪਰੂਵ ਹੋਏ ਹੋਏ ਆ ਜਦੋਂ ਵੀ ਹਰ ਸਾਲ ਵਿੰਟਰ ਆਉਂਦੀ ਹੈ ਸਨੋਅ ਪੈਂਦੀ ਆ ਆਈਸ ਜੰਮ ਜਾਂਦੀ ਹੈ ਅਤੇ ਬਹੁਤ ਸਾਰੇ ਲੋਕਾਂ ਦੀ ਮੌਤ ਹੁੰਦੀ ਅਤੇ ਮਿਲਟਨ ਦੀ ਇਹ ਬਹੁਤ ਦੁਖਦਾਈ ਖਬਰ ਹੈ ਜੌਹਰ ਸਾਹਿਬ ਜਿੱਥੇ ਕਿ 11 ਸਾਲ ਦਾ ਬੱਚਾ ਜਿਹੜਾ ਕਿ ਦੋ ਬੱਚੇ ਜਾ ਰਹੇ ਸੀ ਬਾਈਕ ਦੇ ਉੱਤੇ ਅਤੇ ਆਈਸ ਦੇ ਉੱਤੇ ਜਦੋਂ ਗਏ ਤਾਂ ਇੱਕ ਲੜਕੇ ਦੀ ਡੁੱਬਣ ਨਾਲ ਮੌਤ ਹੋ ਗਈ ਜੀ ਇਹ ਨਾ ਬਾਬੂ ਜੀ ਹਰ ਸਾਲ ਹੀ ਸਾਨੂੰ ਦੇਖੋ ਵੀ ਜਦੋਂ ਗਰਮੀਆਂ ਆਉਂਦੀਆਂ ਉਦੋਂ ਕਹੀਦਾ ਵੀ ਤੁਸੀਂ ਠੰਡੇ ਪਾਣੀ 'ਚ ਚੁੱਕੀਆਂ ਜਰਾ ਧਿਆਨ ਨਾ ਮਾਰੋ ਉਦੋਂ ਵੀ ਲੋਕ ਡੁੱਬਦੇ ਨੇ ਰੁੜਦੇ ਨੇ ਤੇ ਜਦੋਂ ਫਿਰ ਹੁਣ ਆਹ ਠੰਡ ਆ ਜਾਂਦੀ ਆ ਉਦੋਂ ਇਹ ਹੋ ਜਾਂਦਾ ਵੀ ਸਨੋਅ ਕਰਕੇ ਬਹੁਤ ਸਾਰੇ ਲੋਕਾਂ ਦੀ ਡੈਥ ਹੁੰਦੀ ਆ ਤੇ ਉਹਦੇ ਵਿੱਚ ਹੀ ਫਿਰ ਇਹ ਆ ਵੀ ਆਪਾਂ ਇਸ ਮੁਲਕ ਦੇ ਵਿੱਚ ਆ ਕੇ ਪਤਾ ਲੱਗਦਾ ਵੀ ਜਿਹੜਾ ਇਹ ਸਰਦੀਆਂ ਦੇ ਵਿੱਚ ਦਰਿਆ ਜੰਮ ਜਾਂਦੇ ਆ ਮਾਰ ਕੇ ਤੇ ਝੀਲਾਂ ਜੰਮ ਜਾਂਦੀਆਂ ਵੀ ਉਹੀ ਦਰਿਆ ਤੇ ਝੀਲ ਜਿਹਨਾਂ ਦੇ ਵਿੱਚ ਗਰਮੀਆਂ ਦੇ ਵਿੱਚ ਲੋਕ ਨਹਾਉਂਦੇ ਨੇ ਸਰਦੀਆਂ ਦੇ ਵਿੱਚ ਉੱਥੇ ਹੀ ਉਸੇ ਝੀਲ ਦੀ ਸਤ੍ਹਾ ਤੇ ਜਾ ਕੇ ਖੇਡਾਂ ਖੇਡੀਆਂ ਜਾਂਦੀਆਂ ਜਿਹਦੇ ਵਿੱਚ ਜੇ ਤੁਸੀਂ ਸਾਈਕਲਿੰਗ ਕਹਿ ਰਹੇ ਹੋ ਲੋਕ ਗੱਡੀਆਂ ਤੱਕ ਉੱਥੇ ਚਲਾਉਂਦੇ ਨੇ ਮੱਛੀਆਂ ਫੜਨ ਜਾਂਦੇ ਨੇ ਉਹ ਆਈਸ ਦੇ ਵਿੱਚ ਮਘੋਰੇ ਕਰ ਕਰਕੇ ਤੇ ਇਹ ਤਾਂ ਜੀ ਪਰ ਉਹ ਫਿਰ ਇਹ ਹਰ ਸਾਲ ਜਿਹੜੇ ਵੀ ਸਿਟੀ ਦੇ ਨਾਲ ਉਹ ਛੱਪੜ ਜਾਂ ਝੀਲ ਲੱਗਦਾ ਹੋਵੇ ਤੇ ਉਹਦੀ ਮਿਣੀ ਜਾਂਦੀ ਹੈ ਵੀ ਕਿੰਨੀ ਕੁ ਕਹਿ ਲਓ ਕਿ ਉਹ ਮੋਟੀ ਪਰਤ ਆ ਜਿਹੜੀ ਆਈਸ ਦੀ ਜੰਮ ਗਈ ਆ ਕਿਉਂਕਿ ਸਾਰਾ ਪਾਣੀ ਨਹੀਂ ਜੰਮਦਾ ਸਾਰੀ ਲੇਕ ਨਹੀਂ ਜੰਮਦੀ ਹੈ ਥੱਲੇ ਪਾਣੀ ਜਿਹੜਾ ਉਹ ਹੁੰਦਾ ਉੱਪਰ ਉਹਦੇ ਇੱਕ ਠੰਡ ਕਰਕੇ ਮੋਟੀ ਜਿਹੜੀ ਆਈਸ ਦੀ ਸਤ੍ਹਾ ਜੰਮ ਜਾਂਦੀ ਆ ਲੇਕਿਨ ਕਿ ਉਹ ਕਿਤੇ ਜਿਹੜੀ ਉਹ ਆਈਸ ਆ ਉਹ ਜ਼ਿਆਦਾ ਹੋ ਸਕਦੀ ਆ ਕਿਤੇ ਜਿਹੜੀ ਪਰਤ ਆ ਨਰਮ ਹੋ ਸਕਦੀ ਆ ਨਰਮ ਪਰਤ ਜਿਹੜੀ ਟੁੱਟਣ ਕਰਕੇ ਫਿਰ ਐਕਸੀਡੈਂਟ ਵਾਪਰਦੇ ਨੇ ਇੱਦਾਂ ਹੀ ਫਿਰ ਇਹ ਮਿਲਟਨ ਦੇ ਵਿੱਚ ਹੋਇਆ ਵੀ ਜਿਹੜਾ ਸਟੋਰਮ ਵਾਟਰ ਦਾ ਪੌਂਡ ਸੀਗਾ ਜਾਂ ਕਹਿ ਲਓ ਵੀ ਛੱਪੜ ਸੀਗਾ ਆਪਾਂ ਉੱਥੇ ਪੰਜਾਬੀ 'ਚ ਕਹਿ ਦਿੰਦੇ ਹਾਂ ਅੱਜ ਪਾਣੀ ਨੂੰ ਜਿੱਥੇ ਵੀ ਸਾਰੇ ਪਿੰਡ ਦਾ ਅੱਗੇ ਪਾਣੀ ਇਕੱਠਾ ਹੋ ਜਾਏ ਤੇ ਵੀ ਉਹਦੇ ਤੇ ਉਹ ਆਈਸ ਕਮੀ ਹੋਣ ਕਰਕੇ ਬੱਚੇ ਜਿਹੜੇ 11 ਸਾਲ ਦੇ ਦੋਨੇ ਖੇਡ ਰਹੇ ਸੀਗੇ ਜਦੋਂ ਉਹ ਟੁੱਟ ਗਈ ਵਿੱਚ ਇੱਕ ਬੱਚਾ ਡਿੱਗ ਪਿਆ ਦੂਜੇ ਨੇ ਉਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਵੈਸੇ ਉਹਦੇ ਸਾਥੀ ਨੇ ਕਾਫੀ ਉਹਨੇ ਸਟਰਗਲ ਕੀਤੀ ਪਰ ਜਦੋਂ ਨਾਕਾਮਯਾਬ ਹੋਇਆ ਤੇ ਹਾਰ ਕੇ ਉਹ ਮੁੜ ਗਿਆ ਘਰ ਨੂੰ ਉਹਨੇ ਦੱਸਿਆ ਜਾ ਕੇ ਵੀ ਆਹ ਸਿਚੁਏਸ਼ਨ ਬਣ ਗਈ ਆ ਜਿੰਨੇ ਚਿਰ ਨੂੰ ਫਿਰ ਲੇਕਿਨ ਕਿ ਉੱਥੇ ਜੀ ਵੀ ਐਮਰਜੈਂਸੀ ਹੈਲਪ ਪਹੁੰਚੀ ਆ ਉਹਨੇ ਚਿਰ ਨੂੰ ਬੱਚਾ ਕਾਫੀ ਦੇਰ ਹੋ ਗਈ ਸੀ ਕਿਉਂਕਿ ਪਾਣੀ ਬਹੁਤ ਫ੍ਰੀਜ਼ਿੰਗ ਪੁਆਇੰਟ ਤੇ ਸੀਗਾ ਠੰਡਾ ਸੀ ਬਹੁਤ ਤੇ ਉਹ ਫਿਰ ਬੇਹੋਸ਼ੀ ਦੀ ਹਾਲਤ ਵਿੱਚ ਸੀਗਾ ਤੇ ਬਾਅਦ ਵਿੱਚ ਹਸਪੀਟਲ ਦੇ ਵਿੱਚ ਉਹਦੀ ਮੌਤ ਹੀ ਹੋ ਗਈ 15-20 ਮਿੰਟ ਜਿਹੜੇ ਸੀ ਉਹਨੂੰ ਉੱਥੇ ਇੱਕ ਤਰੀਕੇ ਦੇ ਨਾਲ ਕੱਢਣ ਨੂੰ ਹੀ ਲੱਗਣ ਗਏ ਇਸ ਕਰਕੇ ਅਸੀਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਖਬਰਾਂ ਕੈਨੇਡਾ ਭਰ ਦੇ ਵਿੱਚੋਂ ਵੈਸੇ ਆਉਂਦੀਆਂ ਵੀ ਗੱਡੀਆਂ ਲੋਕਾਂ ਦੀਆਂ ਜਿਹੜੀਆਂ ਉਹ ਡਿੱਗ ਪੈਂਦੀਆਂ ਜਿਹੜੀਆਂ ਕਿ ਆਈਸ ਤੇ ਜਾ ਕੇ ਉੱਥੇ ਫਨ ਕੀਤਾ ਜਾਂਦਾ ਚਲਾਈਆਂ ਜਾਂਦੀਆਂ ਬਹੁਤ ਧਿਆਨ ਦੇ ਨਾਲ ਕਿਉਂਕਿ ਵੀ ਸੈਰ ਕਰਨ ਜਾਂਦੇ ਨੇ ਲੋਕ ਬਾਬੂ ਜੀ ਸਾਈਕਲਿੰਗ ਕਰਨ ਜਾਂਦੇ ਨੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਖੇਡਾਂ ਕੀਤੀਆਂ ਜਾਂਦੀਆਂ ਪਰ ਧਿਆਨ ਰਹੇ ਕਿ ਜਿਹੜੀ ਬਰਫ਼ ਹੈ ਹਰ ਜਗ੍ਹਾ ਤੇ ਇੱਕੋ ਜਿਹੀ ਸਖ਼ਤ ਨਹੀਂ ਹੁੰਦੀ ਬ੍ਰਾਂਪਟਨ ਦੇ ਵਿੱਚ ਆਏ ਦੇ
ਇਹਨਾਂ ਦੇ ਸ਼ੂਟਿੰਗ ਇੰਸੀਡੈਂਟ ਆ ਸਾਰਾ ਸਾਲ ਹੀ ਇਹ ਸਿਲਸਿਲਾ ਚੱਲਦਾ ਰਿਹਾ। ਹੁਣ ਤੁਸੀਂ ਦੇਖੋ ਭਈ ਟੋਰਾਂਟੋ ਦੇ ਵਿੱਚ ਪਿਛਲੇ ਸਾਲ 500 ਤੋਂ ਵੀ ਜ਼ਿਆਦਾ ਇਹੋ ਜਿਹੇ ਇੰਸੀਡੈਂਟ ਵਾਪਰ ਸਕੇ ਜੀ। ਦੁੱਖਾਂ ਜਿਹੜੀਆਂ ਇਹ ਘਟਨਾਵਾਂ ਆ ਬ੍ਰੈਂਪਟਨ ਦੇ ਵਿੱਚ ਮਿਸਿਸਾਗਾ ਦੇ ਵਿੱਚ ਵੀ ਜਿਹੜੀਆਂ ਵਾਪਰੀਆਂ ਜਾਰੀ ਰਹਿੰਦੀਆਂ ਨੇ। ਸੋ ਲਗਾਤਾਰ ਦੇ ਨਾਲ ਇਹ ਜਿਹੜੀਆਂ ਜੀ ਕੋਰੋਨਾ ਵਾਇਰਸ ਦੀ ਸਿਚੁਏਸ਼ਨ ਦੇ ਮੁਤਾਬਕ ਭਾਵੇਂ ਕਿ ਹੁਣ ਜਿਹੜੀ ਆਪਾਂ ਦੇਖਦੇ ਹਾਂ ਵੀ ਲੋਕਾਂ ਦੀ ਅੱਗੇ ਨਾਲੋਂ ਸਰਗਰਮੀ ਤੇ ਕਿਆ ਹੋਇਆ ਵੀ ਕਾਫ਼ੀ ਘਟੀ ਹੋਈ ਆ ਸਮਝਿਆ ਜਾਂਦਾ, ਪਰ ਇਹੋ ਜਿਹੀਆਂ ਜੋ ਘਟਨਾਵਾਂ ਵਾਪਰਦੀਆਂ ਤੇ ਫਿਰ ਦੇਖਣ ਨੂੰ ਲੱਗਦਾ ਜੀ ਕਿ ਇਹ ਉਸੇ ਤਰੀਕੇ ਨਾਲ ਮਾਹੌਲ ਆ ਜਿਹੜਾ ਇਹ ਸਮਾਜਿਕ ਤੌਰ ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਚੱਲ ਰਿਹਾ। ਡੋਮੈਸਟਿਕ ਵਾਇਲੈਂਸ ਕਰਕੇ ਕਾਫ਼ੀ ਇੰਸੀਡੈਂਟ ਜਿਹੜੇ ਸਟੈਬਿੰਗ ਤੇ ਇਹ ਸ਼ੂਟਿੰਗ ਦੇ ਵੀ ਸਾਹਮਣੇ ਆਏ ਕੋਰੋਨਾ ਵਾਇਰਸ ਦੀ ਸਿਚੁਏਸ਼ਨ ਦੇ ਵੀ ਦੌਰਾਨ। ਸੋ ਜਿਹੜੀ ਬ੍ਰੈਂਪਟਨ ਦੇ ਵਿੱਚ ਘਟਨਾ ਵਾਪਰੀ ਆਈ ਉਹਨੂੰ ਇਨਵੈਸਟੀਗੇਸ਼ਨ ਅਜੇ ਅਪੀਲ ਪੁਲਿਸ ਕਰ ਰਹੀ ਹੈ। ਮਾਲਟਨ ਦੀ ਕੀ ਖ਼ਬਰ ਹੈ ਕਿ ਪੁਲਿਸ ਦੇ ਖਿਲਾਫ਼ ਲੋਕ ਮੁਜ਼ਾਹਰਾ ਕਰ ਰਹੇ ਸੀ ਉੱਥੇ ਇੱਕ ਲੜਕੀ ਨੂੰ ਗ੍ਰਿਫਤਾਰ ਕੀਤਾ ਗਿਆ? ਇਹ ਨਾ ਦੱਸਾਂ ਕਿ ਤਰ੍ਹਾਂ ਚ ਦੋ ਘਟਨਾਵਾਂ ਹੋ ਗਈਆਂ ਜੀ ਵੀ ਦੋ ਡੈਮੋਨਸਟ੍ਰੇਸ਼ਨ ਪੁਲਿਸ ਦੇ ਸਟੇਸ਼ਨ ਦੇ ਬਾਹਰ ਹੋਏ ਆ ਇਹ ਕਰਦੇ ਤੇ ਮਿਸਿਸਾਗਾ ਰੋਡ ਉੱਧਰ ਮਤਲਬ ਕਹਿ ਲਓ ਵੀ ਵੈਸਟਰਨ ਬ੍ਰੈਂਪਟਨ ਵੈਸਟਰਨ ਪੀਲ ਸਾਈਡ ਤੇ ਜਾਂ ਮਿਸਿਸਾਗਾ ਏਰੀਆ ਦੇ ਵਿੱਚ, ਪਰ ਇਹ ਜਾਂਦਾ ਮਾਲਟਨ ਤੋਂ ਗਰੁੱਪ ਆ ਇੱਕ ਲੋਕਾਂ ਦਾ ਇਕੱਠਾ ਹੋ ਕੇ ਵੀ ਇੱਕ ਨਾ ਅਪ੍ਰੈਲ ਦੇ ਵਿੱਚ ਸ਼ੂਟਿੰਗ ਹੋਈ ਸੀ ਕਹਿ ਲਓ ਵੀ ਪੁਲਿਸ ਨੇ ਗੋਲੀ ਮਾਰ ਕੇ ਨੌਜਵਾਨ ਮੁੰਡੇ ਨੂੰ ਮਾਰ ਦਿੱਤਾ ਸੀਗਾ ਜੀ। ਇੰਸੀਡੈਂਟ ਦੇ ਵਿੱਚ 26 ਸਾਲ ਦਾ ਉਹ ਨੌਜਵਾਨ ਸੀ ਤੇ ਉਹਦੇ ਬਾਰੇ ਫਿਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਸਪੈਸ਼ਲ ਇਨਵੈਸਟੀਗੇਸ਼ਨ ਯੂਨਿਟ ਦੀ, ਤੇ ਆਮ ਤੌਰ ਤੇ ਤੁਹਾਨੂੰ ਪਤਾ ਵੀ ਪੁਲਿਸ ਅਫਸਰ ਉਹਨੂੰ ਬਰੀ ਕਰ ਦਿੰਦੇ ਇਹੋ ਜਿਹੇ ਇੰਸੀਡੈਂਟ ਦੇ ਵਿੱਚ, ਕੋਈ ਚਾਰਜ ਨਹੀਂ ਲਏ ਜਾਂਦੇ ਤੇ ਉਹ ਏਦਾਂ ਹੀ ਹੋਇਆ ਜੀ ਵੀ ਉਸ ਸਿਲਸਿਲੇ 'ਚ ਪੁਲਿਸ ਆਫਿਸਰ ਨੂੰ ਜਦੋਂ ਛੱਡਿਆ ਗਿਆ ਐਸ ਆਈ ਯੂ ਦੇ ਵੱਲੋਂ ਤੇ ਫਿਰ ਇਹ ਡੈਮੋਨਸਟ੍ਰੇਸ਼ਨ ਉੱਥੇ ਪਹੁੰਚਿਆ ਸੀ, ਪਰ ਵਿੱਚ ਹੋਇਆ ਸੀ ਕਿ ਉੱਥੇ ਪੁਲਿਸ ਨੂੰ ਕਾਫ਼ੀ ਗਲੋਬਾਲੀ ਮਾਰ ਕਿੰਨਾ ਉਹ ਬੋਲੇ ਉੱਥੇ ਅਗਰੈਸਿਵ ਹੋ ਗਏ ਕਾਫ਼ੀ ਤੇ ਪੇਂਟ ਨਾਲ ਲੈ ਕੇ ਗਏ ਹੋਏ ਸੀਗੇ। ਹੁਣ ਜਦੋਂ ਤੁਸੀਂ ਕੋਈ ਇੱਕ ਪਾਸੇ ਕਹਿੰਦੇ ਹੋ ਵੀ ਅਸੀਂ ਡੈਮੋਨਸਟ੍ਰੇਸ਼ਨ ਆ ਜਿਹੜਾ ਜੀ ਵੀ ਰੋਸ ਦਿਖਾਵਾ ਉਹ ਪੀਸਫੁਲ ਕਰਨਾ, ਨਾਲ ਤੁਸੀਂ ਪੇਂਟ ਵੀ ਉੱਥੇ ਲੈ ਕੇ ਪਹੁੰਚੇ ਹੋਏ ਹੋ ਤੇ ਤੁਹਾਡੀ ਇੰਟੈਂਸ਼ਨ ਸਮਝ ਆਉਂਦੀ ਆ। ਇਸ ਕਰਕੇ ਆ ਜੀ ਵੀ ਉੱਥੇ ਮੈਮੋਰੀਅਲ ਤੇ ਇਹਨਾਂ ਨੇ ਫਿਰ ਸਟੇਸ਼ਨ ਦੇ ਬਾਹਰ ਜਦੋਂ ਪੇਂਟ ਫੈਂਕਿਆ ਜਾਂ ਕੱਲ੍ਹ ਉੱਥੇ ਸੁੱਟਿਆ ਤੇ ਉਹ ਨੁਕਸਾਨ ਹੋਇਆ ਮੈਮੋਰੀਅਲ ਦਾ, ਤੇ ਚਾਰਜਸ ਹੁਣ ਲੜਕੀ ਤੇ ਲਾਏ ਆ 24 ਸਾਲ ਦੀ ਹੈਗੀ ਆ ਜੀ, ਤੇ ਉਹਦੀ ਅਗਲੀ ਪੇਸ਼ੀ ਜਿਹੜੀ ਆ ਉਹ ਤੈਅ ਕਰ ਦਿੱਤੀ ਗਈ ਆ। ਇਹ ਬਿਲਕੁਲ ਤੁਸੀਂ ਠੀਕ ਆਖ ਰਹੇ ਹੋ ਵੀ ਡੈਮੋਨਸਟ੍ਰੇਟਰ ਜਿਹੜੀ ਫੀਮੇਲ ਸੀਗੀ ਚਾਰਜ ਹੁੰਦੀ ਹੈ। ਕੈਨੇਡਾ ਦੇ ਵਿੱਚ ਕੋਰੋਨਾ ਵਾਇਰਸ ਦੇ ਕੇਸ ਦਾ ਟੀਚਾ ਜਿਹੜਾ ਹੈ 5 ਲੱਖ ਤੋਂ ਵੀ ਟੱਪਿਆ। ਦੇਖੋ ਜੀ ਵੀ ਕੈਨੇਡਾ ਹਾਲੇ ਕਿ ਆਪਣੇ ਸਾਡੇ ਗੁਆਂਢੀ ਮੁਲਕ ਦੇ ਮੁਕਾਬਲੇ ਵੀ ਦੁਨੀਆਂ ਦੇ ਹੋਰ ਦੇਸ਼ਾਂ ਦੇ ਮੁਕਾਬਲੇ ਸਿਚੁਏਸ਼ਨ ਓਨੀ ਬੈਡ ਨਹੀਂ, ਪਰ ਫਿਰ ਵੀ ਅਸੀਂ ਬਹੁਤ ਜ਼ਿਆਦਾ ਵੀ ਨਹੀਂ ਖੁਸ਼ ਹੋ ਸਕਦੇ ਵੀ ਸਥਿਤੀ ਬੜੀ ਵਧੀਆ ਆ, ਕਿਉਂਕਿ ਵੀ ਕੈਨੇਡਾ ਦੇ ਵਿੱਚ ਇਹ ਜੀ ਵੀ ਅਜੇ ਵੀ ਦੇਖੋ 3000 ਤੋਂ ਜ਼ਿਆਦਾ ਜਿਹੜੇ ਪੇਸ਼ੈਂਟ ਆ ਨਾ ਉਹ ਹੋਸਪਿਟਲਸ ਦੇ ਵਿੱਚ ਮੌਜੂਦ ਹੈਗੇ ਆ। ਸੋ ਵੱਖ ਵੱਖ ਥਾਵਾਂ ਤੇ ਜਿਹੜੇ ਆ ਇੱਥੋਂ ਤੱਕ ਕਿ ICU ਉਹ ਵੀ ਫੁੱਲ ਹੁੰਦੇ ਜਾ ਰਹੇ ਆ। ਸੋ ਕਾਫ਼ੀ ਜਿਹੜਾ ਜੀ ਵੀ ਇਹ ਲਗਾਤਾਰਤਾ ਦੇ ਨਾਲ ਭਾਵੇਂ ਤੁਸੀਂ ਦੇਖ ਲਓ ਬ੍ਰਿਟਿਸ਼ ਕੋਲੰਬੀਆ ਤੋਂ ਚੱਲ ਪਓ, ਅਲਬਰਟਾ ਲੈ ਲਓ, ਸਸਕਾਚਵਾਨ, ਇੱਧਰ ਮੈਨੀਟੋਬਾ ਦੇ ਵਿੱਚ ਵੀ ਪਿਛਲੇ 24 ਘੰਟਿਆਂ ਦੇ ਦੌਰਾਨ 9 ਮੌਤਾਂ ਹੋ ਚੁੱਕੀਆਂ। ਇੱਦਾਂ ਸਾਡੇ ਇੱਥੇ ਓਨਟੈਰੀਓ ਦੇ ਵਿੱਚ ਅੱਗੇ ਕਿਊਬੈਕ ਦੇ ਵਿੱਚ ਤੇ ਈਸਟਰਨ ਪ੍ਰੋਵਿੰਸਿਸ ਦੇ ਵਿੱਚ ਸਿਚੁਏਸ਼ਨ ਅੱਗੇ ਨਾਲੋਂ ਕਾਫ਼ੀ ਵਿਗੜੀ ਹੋਈ ਹੈ 4 ਹਫ਼ਤਿਆਂ ਦੇ ਦੌਰਾਨ। ਸਿਰਫ ਨਾਰਦਰਨ ਟੈਰੀਟਰੀਜ਼ ਨੂੰ ਛੱਡ ਕੇ ਕੈਨੇਡਾ ਦਾ ਕੋਈ ਹਿੱਸਾ ਨਹੀਂ ਜਿੱਥੇ ਪ੍ਰਭਾਵ ਕੋਰੋਨਾ ਵਾਇਰਸ ਦਾ ਇਹਨਾਂ ਦਿਨਾਂ ਦੇ ਵਿੱਚ ਮਹਿਸੂਸ ਨਾ ਕੀਤਾ ਜਾ ਰਿਹਾ ਹੋਵੇ, ਜਿਸ ਕਰਕੇ ਇਹ ਅਜੇ ਵੀ ਇੰਨਾ ਵੱਡਾ ਨੰਬਰ ਜਿਹੜਾ ਇਹ ਪੂਰਾ ਹੋ ਗਿਆ ਹੋਣ ਤੋਂ ਬਾਅਦ ਇਹੀ ਐਡਵਾਈਸ ਕੀਤਾ ਜਾ ਰਿਹਾ ਜੀ ਕਿ ਹੁਣ ਜਿਹੜੇ ਅਗਲੇ ਦਿਨ ਆ ਰਹੇ ਆ ਭਾਵੇਂ ਕਿ ਵੈਕਸੀਨ ਆ ਚੁੱਕੀ ਆ, ਪਰ ਇਹਦੇ ਬਾਵਜੂਦ ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਸਾਵਧਾਨ ਰਹਿਣ ਦੀ ਲੋੜ ਹੈ। ਜੋ ਸਰ ਬਹੁਤ ਸਾਰੇ ਲੋਕਾਂ ਨੂੰ ਸਿੰਪਟਮ ਹਨ, ਦੇ ਨੋ ਇਟ ਵੀ ਮੈਨੂੰ ਮਾੜਾ ਮੋਟਾ ਫਲੂ ਹੈ, ਖੰਘ ਹੈ, ਸਰੀਰ ਟੁੱਟਦਾ, ਵਟਐਵਰ, ਬਟ ਉਹ ਟੈਸਟ ਨਹੀਂ ਕਰਾਉਣ ਜਾ ਰਹੇ, ਉਹ ਆਪਣੇ ਕੰਮਾਂ 'ਤੇ ਵੀ ਜਾ ਰਹੇ, ਗਰੋਸਰੀ ਸਟੋਰ ਵੀ ਜਾ ਰਹੇ, ਬੱਸ ਵਿੱਚ ਵੀ ਸਫ਼ਰ ਕਰਦੇ ਨੇ। ਸਭ ਤੋਂ ਵੱਡੀ ਪ੍ਰੋਬਲਮ ਉਹਨਾਂ ਦੀ ਇਹ ਹੈ ਕਿ ਜੇ ਮੈਂ ਪੋਜ਼ਿਟਿਵ ਨਿਕਲਿਆ ਆ ਤਾਂ ਮੈਂ ਆਪਣੇ ਆਪ ਨੂੰ ਆਈਸੋਲੇਟ ਕਿੱਦਾਂ ਕਰਨਾ। ਬਹੁਤੀ ਇਸ ਤਰ੍ਹਾਂ ਵੀ ਦੇਖੋ ਇਹ ਬਹੁਤ ਸਾਰੇ ਲੋਕਾਂ ਨੂੰ ਤੇ ਇਹ ਭਰਮ ਰਹਿੰਦਾ ਵੀ ਇਹ ਕੋਰੋਨਾ ਵਾਇਰਸ ਕਿਸੇ ਹੋਰ ਨੂੰ ਹੋਣਾ ਮੈਨੂੰ ਨਹੀਂ ਹੋ ਸਕਦਾ। ਦੈਟਸ ਰਾਈਟ ਯਾ। ਲੋਕ ਇਹਦੇ ਜਿਹੜੇ ਜੀ ਸਿੰਪਟਮਸ ਉਹ ਨਜ਼ਲੇ ਜ਼ੁਕਾਮ ਹੋਣ ਵਾਲੇ ਤੇ ਕਨਫਿਊਜ਼ ਵੀ ਰਹਿੰਦੇ ਆ ਵੀ ਨਜ਼ਲਾ ਜ਼ੁਕਾਮ ਮੈਨੂੰ ਅੱਗੇ ਵੀ ਹੁੰਦਾ ਸੀਗਾ, ਹੁਣ ਵੀ ਹੋ ਗਿਆ, ਹੋਣਾ ਠੀਕ ਹੋ ਜਾਣਾ। ਸੋ ਲੇਕਿਨ ਕਿ ਇਹ ਕੋਰੋਨਾ ਵਾਇਰਸ ਤੇ ਆਮ ਨਜ਼ਲੇ ਜ਼ੁਕਾਮ ਦੇ ਜਿਹੜੇ ਲੱਛਣਾਂ ਦੇ ਵਿੱਚ ਇੰਨਾ ਹੀ ਇੱਕ ਵੱਡਾ ਫਰਕ ਆ ਵੀ ਇਹ ਕੋਰੋਨਾ ਵਾਇਰਸ ਦੇ ਵਿੱਚ ਆਖਰ ਤੇ ਮਰੀਜ਼ ਦੀ ਜਾਨ ਚਲੀ ਜਾਂਦੀ ਜੇ ਉਹ ਸਾਵਧਾਨੀ ਨਾ ਵਰਤੇ। ਦੱਸ ਰਾਈ ਇਹਦੇ ਵਿੱਚ ਇਹ ਹੈ ਕਿ ਸਾਹ ਦੀ ਤਕਲੀਫ ਜਿਹੜੀ ਇੱਕ ਐਡਿਡ ਸਿੰਪਟਮ ਆ, ਬਾਕੀ ਦੇ ਲਗਭਗ ਸਾਰੇ ਸਿੰਪਟਮਸ ਉਹੀ ਆ ਵੀ ਜੇ ਸਰੀਰ ਟੁੱਟਦਾ ਤੇ ਉਹ ਨਜ਼ਲੇ ਜ਼ੁਕਾਮ ਚ ਵੀ ਟੁੱਟਦਾ, ਸਿਰ ਦੁੱਖਦਾ ਤੇ ਉਹ ਨਜ਼ਲੇ ਜ਼ੁਕਾਮ ਚ ਵੀ ਆ, ਬੁਖਾਰ ਵੀ ਹੋ ਜਾਂਦਾ, ਬਾਕੀ ਸਾਰੀਆਂ ਲਾਮਤਾਂ ਵੀ ਲਗਭਗ ਇੱਕੋ ਜਿਹੀਆਂ ਹੀ ਨੇ, ਪਰ ਇਹਦੇ ਚ 10-15 ਦਿਨਾਂ ਬਾਅਦ ਅਖੀਰ ਤੇ ਜਾ ਕੇ ਪੇਸ਼ੈਂਟ ਨੂੰ ਸਾਹ ਦੀ ਤਕਲੀਫ ਸ਼ੁਰੂ ਹੋ ਜਾਂਦੀ ਆ। ਕਹਿਣ ਦਾ ਮਤਲਬ ਆਪ ਜੀ ਇਹ ਆ ਵੀ ਕੋਰੋਨਾ ਵਾਇਰਸ ਤੁਹਾਡੇ ਨੱਕ ਚੋਂ ਵੜ ਕੇ ਗਲੇ ਚ ਹੁੰਦਿਆਂ ਹੋਇਆ ਫੇਫੜਿਆਂ ਤੱਕ ਪਹੁੰਚਦਿਆਂ 2 ਹਫ਼ਤਿਆਂ ਦਾ ਸਮਾਂ ਲੱਗਦਾ, ਇਸੇ ਕਰਕੇ 2 ਹਫ਼ਤਿਆਂ ਦਾ ਜਿਹੜਾ ਸੈਲਫ ਆਈਸੋਲੇਸ਼ਨ ਦਾ ਸਮਾਂ ਰੱਖਿਆ
ਗਲਾ ਵੀ ਸਾਫ਼ ਕਰਦੇ ਰਹੇ ਤੇ ਉੱਥੋਂ ਵੀ ਬਾਹਰ ਨਿਕਲ ਗਿਆ, ਪਰ ਜੇ ਉਹ ਫੇਫੜਿਆਂ ਦੇ ਵਿੱਚ ਵੜ ਗਿਆ ਤੇ ਅੱਜ ਤੱਕ ਫਿਰ ਕੋਈ ਐਸੀ ਵਿਧੀ ਨਹੀਂ ਬਣੀ ਕਿ ਉਹਨੂੰ ਫੇਫੜਿਆਂ ਦੇ ਵਿੱਚ ਮਾਰਿਆ ਜਾ ਸਕੇ। ਆਖਿਰ ਤੇ ICU ਦੇ ਵਿੱਚ ਜਾ ਕੇ ਵੈਂਟੀਲੇਟਰ ਤੇ ਲੱਗ ਕੇ ਪੇਸ਼ੈਂਟ ਦੀ ਜਿਹੜੀ ਡੈਥ ਹੋ ਜਾਂਦੀ ਆ, ਤੇ ਐਸ ਲੌਂਗ ਐਸ ਜਿਹੜਾ ਉਹਦਾ ਪੋਜ਼ਿਟਿਵ ਕੋਰੋਨਾ ਵਾਇਰਸ ਦੇ ਨਾਲ ਲੜਨ ਵਾਲਾ ਇਮਿਊਨ ਸਿਸਟਮ ਜੇ ਪੇਸ਼ੈਂਟ ਦਾ ਬਹੁਤ ਜ਼ਿਆਦਾ ਸਟਰੋਂਗ ਨਹੀਂ ਆ ਤੇ ਫੇਫੜਿਆਂ ਦੇ ਵਿੱਚੋਂ ਗਿਆ ਹੋਇਆ ਜਿਹੜਾ ਇਹ ਕੋਰੋਨਾ ਵਾਇਰਸ ਆ ਮਾਰਨਾ ਅਸੰਭਵ ਆ ਹਾਲ ਦੀ ਘੜੀ। ਸੋ ਇਸੇ ਕਰਕੇ ਆਪਾਂ ਕਹਿੰਦੇ ਹਾਂ ਨੱਕ ਤੇ ਗਲਾ ਸਾਫ਼ ਕਰੀ ਚੱਲੋ, ਕੋਰੋਨਾ ਵਾਇਰਸ ਤੁਹਾਡੇ ਲਾਗੇ ਨਹੀਂ ਆਏਗਾ। ਦੇਰ ਆਏ ਦਰੁਸਤ ਆਏ, ਜੇ ਸਰਕਾਰ ਨੂੰ ਪਹਿਲਾਂ ਇਹ ਕਦਮ ਲੈਣਾ ਚਾਹੀਦਾ ਜੋ ਲੋਕਡਾਊਨ ਕੀਤਾ ਉਦੋਂ ਸਾਰੇ ਏਰੀਏ ਜਿਹੜੇ ਲੋਕਡਾਊਨ ਕਰਨੇ ਚਾਹੀਦੇ ਸੀ, ਪਹਿਲਾਂ ਪੀਲ ਅਤੇ ਟੋਰਾਂਟੋ ਕੀਤਾ, ਲੋਕ ਬਾਹਰ ਜਾਣੇ ਸ਼ੁਰੂ ਹੋ ਗਏ ਅਤੇ ਹੁਣ ਅੱਜ ਰਾਤ ਤੋਂ ਬਾਕੀ ਦੇ ਏਰੀਏ ਵੀ 12 ਵਜੇ ਤੋਂ ਬਾਅਦ ਲੋਕਡਾਊਨ ਹੋ ਜਾਣਗੇ। ਬਹੁਤ ਹੀ ਜੋ ਸਿੱਟੇ ਪ੍ਰਾਪਤ ਹੋਏ ਨਾ ਇਕਨੋਮਿਕਲੀ ਸਾਰਾ ਦੇਸ਼ ਬੰਦ ਕਰਨ ਤੋਂ ਬਾਅਦ ਮਾਰਚ ਦੇ ਵਿੱਚ, ਵੀ ਉਹਦੇ ਤੋਂ ਹੁਣ ਡਰਿਆ ਜਾ ਰਿਹਾ, ਸਾਰੀ ਦੁਨੀਆਂ ਦੇ ਵਿੱਚ ਹੀ ਬੜਾ ਜਿਹੜੀਆਂ ਗਵਰਨਮੈਂਟਸ ਆ ਉਹ ਫੂਕ ਫੂਕ ਕੇ ਕਦਮ ਰੱਖੀਆਂ ਰੱਖ ਰਹੀਆਂ ਨੇ ਵੀ ਪੂਰੀ ਦੀ ਪੂਰੀ ਸਟੇਟ ਬੰਦ ਕਰਨੀ, ਪੂਰੇ ਦਾ ਪੂਰਾ ਦੇਸ਼ ਬੰਦ ਕਰ ਲੈਣਾ, ਉਸ ਤੋਂ ਹੁਣ ਡਰਿਆ ਜਾ ਰਿਹਾ। ਰੀਜਨਲ ਲੋਕਡਾਊਨ ਆ ਜਿਹੜੇ ਉਹੀ ਅਨਾਊਂਸ ਕੀਤੇ ਜਾ ਰਹੇ ਆ, ਜਿਸ ਕਰਕੇ ਵੀ ਟੋਰਾਂਟੋ ਦਾ ਤੇ ਇਹ ਪੀਲ ਰੀਜਨ ਦਾ ਜਿਹੜਾ ਲੋਕਡਾਊਨ ਆ ਇਹ ਭਾਵੇਂ ਕਿ ਕੱਲ੍ਹ ਨੂੰ ਖਤਮ ਹੋ ਜਾਣਾ ਸੀਗਾ 21 ਦਸੰਬਰ ਨੂੰ, ਪਰ ਹੁਣ ਇਹਨੂੰ ਦੱਸਿਆ ਜਾ ਰਿਹਾ ਵੀ 4 ਜਨਵਰੀ ਤੱਕ ਐਟਲੀਸਟ ਐਕਸਟੈਂਡ ਕਰ ਦਿੱਤਾ ਗਿਆ ਤੇ ਉਦੋਂ ਫਿਰ ਰਿਵਿਊ ਕੀਤਾ ਜਾਊਗਾ। ਬਾਕੀ ਦੀਆਂ ਜਿਹੜੀਆਂ ਅਨਾਊਂਸਮੈਂਟਸ ਆ, ਕੱਲ੍ਹ ਨੂੰ ਆਫਟਰਨੂਨ ਦੇ ਵਿੱਚ ਡਗਪੋਰਟ ਸਾਹਿਬ ਜਿਹੜੀ ਆ ਅੱਜ ਹੰਗਾਮੀ ਮੀਟਿੰਗ ਉਹਨਾਂ ਦੀ ਹੋ ਹੀ ਰਹੀ ਆ ਹੋਸਪਿਟਲ ਦੇ CEO ਦੇ ਨਾਲ, ਤੇ ਕੱਲ੍ਹ ਨੂੰ ਡਿਸਾਈਡ ਕਰਨਗੇ ਤੇ ਬਹੁਤ ਸਾਰੇ ਏਰੀਆਜ਼ ਨੂੰ ਬਿਲਕੁਲ ਤੁਸੀਂ ਠੀਕ ਆਖ ਰਹੇ ਹੋ ਇਨਕਲੂਡਿੰਗ ਹੈਮਿਲਟਨ ਜੀ ਵੀ ਕਲਾਵੇ ਵਿੱਚ ਲਿਆ ਜਾ ਰਿਹਾ ਲੋਕਡਾਊਨ ਵਾਲੇ। ਇਹ ਕਿਸੇ ਚੀਨ ਮੈਂ ਕਿਹਾ ਉੱਥੇ ਦੇ ਪ੍ਰਾਈਮ ਮਿਨਿਸਟਰ ਨੇ ਕਿਤੇ ਸੈਲਫੀ ਲਈ ਬਿਨਾਂ ਮਾਸਕ ਤੋਂ $3500 ਦਾ ਜੁਰਮਾਨਾ ਹੋਇਆ ਉਹਨੂੰ। ਜੋਹਰ ਸਾਹਿਬ ਥੈਂਕ ਯੂ ਸੋ ਮੱਚ, ਆਪਣਾ ਧਿਆਨ ਰੱਖੋ ਅਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਅਗਲੇ ਐਤਵਾਰ ਨੂੰ ਫਿਰ ਗੱਲਬਾਤ ਕਰਾਂਗੇ। ਥੈਂਕ ਯੂ ਸੋ ਮੱਚ। ਇਹ ਸਨ ਸਤਪਾਲ ਸਿੰਘ ਜੌਹਲ, ਸਾਡੇ ਨਾਲ ਕੁਛ ਲੋਕਲ ਖਬਰਾਂ ਦੇ ਉੱਤੇ ਝਾਤ ਮਾਰੀ। ਪ੍ਰੋਗਰਾਮ ਸਾਂਝਾ ਪੰਜਾਬ ਇਸੇ ਤਰ੍ਹਾਂ ਦੇਖਦੇ ਰਹਿਣਾ, ਸੁਣਦੇ ਰਹਿਣਾ। ਇੱਕ ਛੋਟੀ ਜਿਹੀ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਵਾਪਸ ਆਉਂਦੇ ਹਾਂ ਇਸੇ ਤਰ੍ਹਾਂ ਸਾਂਝਾ ਪੰਜਾਬ ਤੁਹਾਡੇ ਲਈ ਅਸੀਂ ਸੈਚਰਡੇ ਅਤੇ ਨਾਲ ਨਾਲ ਹੁਣ ਵੀਕਡੇ ਦੇ ਵਿੱਚ ਵੀ ਤੁਹਾਡੇ ਲਈ ਅਸੀਂ 2 ਘੰਟੇ ਲਾਈਵ ਪੇਸ਼ ਕਰਿਆ ਕਰਾਂਗੇ। ਸਾਂਝਾ ਪੰਜਾਬ ਨੂੰ ਦੇਖਣ ਦਾ ਸੁਣਨ ਦਾ ਤੁਹਾਡਾ ਬਹੁਤ ਧੰਨਵਾਦ। ਇੱਕ ਬ੍ਰੇਕ ਲੈ ਲਈਏ, ਬ੍ਰੇਕ ਤੋਂ ਬਾਅਦ ਫਿਰ ਵਾਪਸ ਆਉਂਦੇ ਹਾਂ। ਟੋਰਾਂਟੋ ਏਰੀਏ ਦਾ ਮਸ਼ਹੂਰ ਰੈਸਟੋਰੈਂਟ, ਜੀ ਹਾਂ ਗੱਲ ਕਰ ਰਹੇ ਹਾਂ ਸਵੀਟ ਮਹਿਲ ਦੀ, ਜਿੱਥੇ ਸਵੀਟ ਮਹਿਲ ਦੇ ਲਾਜਵਾਬ ਖਾਣੇ ਦਾ ਤਾਂ ਕੋਈ ਮੁਕਾਬਲਾ ਹੈ ਹੀ ਨਹੀਂ। ਉੱਥੇ ਹੀ ਕੋਰੋਨਾ ਵਾਇਰਸ ਦੇ ਚੱਲਦੇ ਤੁਹਾਡੀ ਸਿਹਤ ਅਤੇ ਸੇਫਟੀ ਦਾ ਖਾਸ ਖਿਆਲ ਰੱਖਦਿਆਂ ਸਿਟੀ ਵੱਲੋਂ ਦਿੱਤੀਆਂ ਗਈਆਂ ਸਾਰੀਆਂ ਗਾਈਡਲਾਈਨਸ ਜਿਵੇਂ ਕਿ ਸੋਸ਼ਲ ਡਿਸਟੈਂਸ ਮਾਰਕਿੰਗ, ਪੇਮੈਂਟ ਕਾਊਂਟਰ ਤੇ ਪ੍ਰੋਟੈਕਸ਼ਨ ਗਲਾਸ, ਸਾਰੇ ਸਟਾਫ ਦੇ ਗਲਵਜ਼ ਅਤੇ ਮਾਸਕ, ਐਂਟਰੀ ਗੇਟ ਤੇ ਸੈਨੇਟਾਈਜ਼ਰ ਅਤੇ ਨੋ ਕੈਸ਼ ਪੇਮੈਂਟ, ਸਿਰਫ ਕਾਰਡ ਪੇਮੈਂਟ ਹੀ ਲਈ ਜਾਂਦੀ ਹੈ। ਸਵਾਦਿਸ਼ਟ ਖਾਣੇ ਅਤੇ ਹਰ ਛੋਟੀ ਵੱਡੀ ਪਾਰਟੀ ਦੀ ਕੇਟਰਿੰਗ ਲਈ ਨੰਬਰ ਕਮਲ 680 ਰੈਕਸਡੇਲ ਬੁਲੇਵਰਡ 416-679-9991 416-679-9191 ਸਵੀਟ ਮਹਿਲ। ਸਦਾਗਲ ਸਵੀਟ ਫੈਕਟਰੀ ਦੇ ਕਿਚਨ ਤੋਂ ਤੁਹਾਡੀ ਟੇਬਲ ਤੱਕ ਸਭ ਦੀਆਂ ਮਨਪਸੰਦ ਵੈਜੀਟੇਰੀਅਨ ਡਿਸ਼ੇਸ ਬਿਲਕੁਲ ਲਾਜਵਾਬ ਸਵਾਦ ਅਤੇ ਅਫੋਰਡੇਬਲ ਪ੍ਰਾਈਸਸ ਦੇ ਨਾਲ। ਇਸ ਤੋਂ ਇਲਾਵਾ ਸਮੋਸਾ ਅਤੇ ਮਨਪਸੰਦ ਵੱਖ-ਵੱਖ ਮਿਠਾਈਆਂ। Only at Gill's Sweet Factory. We also specialize for weddings, catering and wholesale. Please visit us, Gill's Sweet Factory, 2131 Williams Parkway, intersection Airport and Williams Parkway. Gill's Sweet Factory, samosa, sweets and more. Why Pizza Depot's pizza is so delicious and tasty? Is it because of their sauce or their ingredients? Or maybe because of their process? Varieties of pizza options, great menu selection, and over 35 locations. To find out, order it online at Pizza Depot. ਬ੍ਰੇਕ ਤੋਂ ਬਾਅਦ ਫਿਰ ਸਵਾਗਤ ਹੈ। ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਸ਼ੁਰੂ ਵਿੱਚ ਵੀ ਤੁਹਾਨੂੰ ਪ੍ਰੋਗਰਾਮ ਵਿੱਚ ਦੱਸਿਆ ਸੀ ਕਿ ਸਟੀਵਨ ਫਰਨੀਚਰ ਸਟਰੀਟ ਟੌਰਨ ਦੇ ਬਿਲਕੁਲ ਕੋਨੇ 'ਤੇ ਹੈ, ਜਿੱਥੇ ਭਾਵੇਂ ਲੋਕਡਾਊਨ ਹੈ ਪਰ ਤੁਸੀਂ ਫਰਨੀਚਰ ਉੱਥੋਂ ਖਰੀਦ ਸਕਦੇ ਹੋ। ਵੀਡੀਓ ਕਾਲ ਕਰਕੇ ਤੁਸੀਂ ਫਰਨੀਚਰ ਚੂਜ਼ ਕਰੋ, ਉਸੇ ਨਾਲ ਨਾਲ ਤੁਸੀਂ ਪ੍ਰਾਈਸ ਵੀ ਐਡਜਸਟ ਕਰ ਸਕਦੇ ਹੋ। ਇਸੇ ਨਾਲ ਨਾਲ ਤੁਹਾਨੂੰ ਜਾਣ ਦੀ ਵੀ ਲੋੜ ਨਹੀਂ, ਐਪਲੀਕੇਸ਼ਨ ਔਨਲਾਈਨ ਹੋ ਜਾਏਗੀ ਤਾਂ ਐਪਲੀਕੇਸ਼ਨ ਭਰ ਕੇ ਫਰਨੀਚਰ ਤੁਹਾਡੇ ਘਰ ਡਿਲੀਵਰ ਹੋ ਜਾਏਗਾ। ਪੈਸੇ ਤੁਸੀਂ 1 ਸਾਲ ਬਾਅਦ ਦੇਣੇ, ਬਟ ਬਾਕੀ ਦੀਆਂ ਗੱਲਾਂ ਅਸੀਂ ਸਟੀਵਨ ਫਰਨੀਚਰ ਤੋਂ ਜਸਵੀਰ ਭਾਅ ਜੀ ਨਾਲ ਕਰਦੇ ਹਾਂ। ਭਾਅ ਜੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ।
ਥੈਂਕ ਯੂ ਬਾਬਾ ਜੀ। ਸਭ ਤੋਂ ਪਹਿਲਾਂ ਤਾਂ ਆਪ ਜੀ ਨੂੰ ਤੇ ਆਪਣੇ ਸਾਰੇ ਲਿਸਨਰ ਤੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਸੇਲ ਦੀ ਗੱਲ ਵੀ ਕਰਾਂਗੇ। ਮੈਂ ਪਹਿਲਾਂ ਮੇਅਰ ਔਫ ਮਿਸੀਸਾਗਾ ਬੋਨੀ ਕ੍ਰੋਮਬੀ ਨਾਲ ਗੱਲ ਕਰ ਰਿਹਾ ਸੀ ਕਿ ਜਿਹੜਾ ਲੋਕਡਾਊਨ ਹੋਇਆ ਇਹਦੇ ਵਿੱਚ ਤੁਸੀਂ ਕਿੰਨੇ ਕੁ ਕੀ ਕਹਿਣਾ ਚਾਹੁੰਦੇ, ਕਿੰਨੇ ਕੁ ਸੈਟਿਸਫਾਈ ਹੋ ਜਿਹੜਾ ਗਲਤ ਹੋਇਆ ਕਿ ਵੱਡੇ ਸਟੋਰ ਜਿਹੜੇ ਨੇ ਉਹਨਾਂ ਉਹ ਸਾਰੇ ਖੁੱਲ੍ਹੇ ਨੇ, ਜਿਹੜੇ ਛੋਟੇ ਸਟੋਰਾਂ ਦਾ ਗਲਾ ਘੁੱਟ ਦਿੱਤਾ ਗਿਆ? ਬਿਲਕੁਲ ਜੀ, ਜਿਹੜਾ ਲੋਕਡਾਊਨ ਹੈ ਬਹੁਤਾ ਜਿਹੜਾ ਵਧੀਆ ਲੋਕਡਾਊਨ ਨਹੀਂ ਹੈਗਾ ਜੀ। ਇਹ ਜੀ ਵੱਡੇ ਸਟੋਰਾਂ ਨੂੰ ਜਿਹੜੀ ਪ੍ਰਾਇਓਰਟੀ ਦਿੱਤੀ ਹੋਈ ਹੈ ਗਵਰਨਮੈਂਟ ਨੇ, ਮੇਰਾ ਖਿਆਲ ਇਹ ਬਿਲਕੁਲ ਬੇਇਨਸਾਫੀ ਹੈ ਛੋਟੇ ਸਟੋਰਾਂ ਦੇ ਨਾਲ। ਛੋਟੇ ਸਟੋਰ ਜਿਹੜੇ ਹੈਗੇ ਆ ਉਹਨਾਂ ਦਾ ਵੀ ਦੇਖੋ ਜੀ, ਡੇ ਐਂਡ ਨਾਈਟ ਜਿਹੜੇ ਐਕਸਪੈਂਸ ਹੁੰਦੇ ਆ, ਖਰਚੇ ਆ ਜਿਹੜੇ ਉਹ ਚੱਲਦੇ ਆ, ਇੱਥੇ ਤੁਹਾਨੂੰ ਪਤਾ ਹੀ ਆ। ਰੈਂਟ ਹੋ ਗਏ, ਮੋਰਗੇਜ ਹੋ ਗਈਆਂ, ਜਾਂ ਤੁਹਾਡੇ ਬਿੱਲ ਬੱਤੀਆਂ ਨੇ, ਉਹ ਤੁਹਾਨੂੰ ਦੇਣੇ ਹੀ ਪੈਣੇ ਆ। ਸੋ ਏਦਾਂ ਦੀਆਂ ਜਿਹੜੇ ਇਹ ਲੋਕਡਾਊਨ ਹੈ, ਮੇਰਾ ਖਿਆਲ ਇਹ ਕੁਛ ਹੱਦ ਤੱਕ ਠੀਕ ਨਹੀਂ ਹੈਗਾ। ਇਹਨੂੰ ਜੇ ਕਿਸੇ ਹੋਰ ਦੂਸਰੇ ਤਰੀਕੇ ਨਾਲ ਕੀਤਾ ਜਾਂਦਾ, ਸਮਾਲ ਬਿਜ਼ਨਸ ਮੈਨ ਨੂੰ ਵੀ ਥੋੜੀ ਓਪਰਚੁਨਿਟੀ ਦਿੱਤੀ ਜਾਵੇ ਤਾਂ ਵਧੀਆ ਹੋਏਗਾ। ਬਾਈ ਅਪੁਆਇੰਟਮੈਂਟ ਜਾਂ ਕੋਈ ਇਹੋ ਜਿਹਾ ਕੋਈ ਕਾਨੂੰਨ ਬਣਾ ਕੇ ਕੰਮ ਕਰ ਸਕਦੇ ਹੋਣ, ਕਿਉਂਕਿ ਸਟੋਰ ਜਿਹੜੇ ਸਮਾਲ ਬਿਜ਼ਨਸ ਮੈਨ ਦੇ ਉਹਨਾਂ ਦੇ ਵੀ ਸਟੋਰ ਛੋਟੇ ਨਹੀਂ ਹੈਗੇ ਜੀ। ਕਾਫੀ 10-15 ਹਜ਼ਾਰ, 20 ਹਜ਼ਾਰ, 25-30 ਹਜ਼ਾਰ ਸਕੁਅਰ ਫੁੱਟ ਤੱਕ ਦੇ ਸਟੋਰ ਨੇ ਤੇ ਉਹਦੇ ਵਿੱਚ 2-3 ਬੰਦੇ ਅੰਦਰ, 4 ਬੰਦੇ ਗਏ, ਦਿਸਦੇ ਵੀ ਨਹੀਂ ਗਏ ਵੀ ਕਿੱਥੇ ਬੰਦਾ ਖੜਿਆ। ਏਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ, ਇਹ ਗੌਰਮੈਂਟ ਨੂੰ ਜ਼ਰੂਰ ਇਹਦੇ ਬਾਰੇ ਸੋਚਣਾ ਚਾਹੀਦਾ, ਸਮਾਲ ਬਿਜ਼ਨਸ ਮੈਨ ਵਾਸਤੇ ਕੁਛ ਨਾ ਕੁਛ ਹੱਲ ਇਹਦਾ ਕੱਢਣਾ ਚਾਹੀਦਾ। ਬਾਈ ਅਪੁਆਇੰਟਮੈਂਟ ਕੋਈ ਬਿਜ਼ਨਸ ਕਰਨ ਦੀ ਜਿਹੜੀ ਪਰਮਿਸ਼ਨ ਦਿੱਤੀ ਜਾਣੀ ਚਾਹੀਦੀ ਹੈ। ਕਿਉਂ ਭਾਜੀ, ਗੱਲ ਇੱਕ ਸੀ ਨਾ, ਦੇਖੋ ਆਹੀ ਪੂਰੇ ਸਾਲ ਦੀ ਕਮਾਈ ਜਿਹੜੀ ਆ, ਇਹਨਾਂ 3-4 ਜਿਹੜੇ ਫੈਸਟੀਵਲ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਆਪਾਂ ਦਿਵਾਲੀ ਕਹਿ ਲਈਏ, ਬਲੈਕ ਫਰਾਈਡੇ ਕਹਿ ਲਈਏ, ਬੋਕਸਿੰਗ ਡੇ ਕਹਿ ਲਈਏ, ਇਹ 3 ਵੱਡੇ ਦਿਨ ਹੁੰਦੇ ਆ ਸਾਲ ਦੇ ਵਿੱਚ ਜਿੱਥੇ ਕਿ ਪੂਰੇ ਸਾਲ ਜਿੰਨੀ ਸੇਲ ਜਿਹੜੀ ਇਹਨਾਂ 3 ਦਿਨਾਂ 'ਚ ਹੁੰਦੀ ਆ। ਇਹੀ 3 ਵੱਡੇ ਦਿਨ ਜਿਹੜੇ ਸੀ ਉਹ ਸਰਕਾਰ ਨੇ ਖਤਮ ਕਰ ਦਿੱਤੇ। ਬਿਲਕੁਲ ਜੀ, ਐਬਸੋਲੂਟਲੀ ਤੁਸੀਂ ਸਹੀ ਕਿਹਾ। ਇਹ ਜਿਹੜਾ ਦਸੰਬਰ ਦਾ ਮਹੀਨਾ ਹੈਗਾ, ਇਹ ਕਾਫੀ ਬਿਜ਼ਨਸ ਨੂੰ ਬੂਸਟ ਕਰਦਾ। ਅਗਲੇ 2-3 ਮਹੀਨੇ ਦਾ ਤੁਹਾਨੂੰ ਜਿਹੜਾ ਹੈਗਾ ਉਹ ਮਤਲਬ ਕਿ ਤੁਹਾਡੇ ਖਰਚੇ ਜਿਹੜੇ ਆ ਉਹ ਕਵਰ ਕਰਨ ਵਾਸਤੇ ਕਾਫੀ ਭਾਰੀ ਬਿਜ਼ਨਸ, ਡਬਲ ਟ੍ਰਿਪਲ ਬਿਜ਼ਨਸ ਹੁੰਦਾ ਜੀ ਇਹਦੇ ਵਿੱਚ। ਸੋ ਇਹ ਜਿਹੜੀ ਚੀਜ਼ ਹੈ ਬਿਲਕੁਲ ਹੀ ਸਹੀ ਨਹੀਂ ਹੋਈ, ਜਿਹੜੀ ਐਂਡ ਆਫ ਈਅਰ ਤੇ ਆ ਕੇ ਲੋਕਡਾਊਨ ਕਰਨਾ, ਜਾਂ ਲੋਕਡਾਊਨ ਕਰਨਾ, ਗਵਰਨਮੈਂਟ ਨੇ ਪੂਰਾ ਲੋਕਡਾਊਨ ਕਰਨਾ ਚਾਹੀਦਾ ਸੀਗਾ। 250-300 ਕਿਲੋਮੀਟਰ ਤੱਕ ਇੱਕ ਮਹੀਨਾ ਪੂਰਾ ਹੀ ਕਰ ਦੇਣਾ ਚਾਹੀਦਾ ਸੀ ਬਾਬਾ ਜੀ, ਚੰਗੀ ਤਰ੍ਹਾਂ, ਜਿਹੜਾ ਇਹਦਾ ਅਸਰ ਕੋਈ ਹੋਰ, ਇਹਦਾ ਕੋਈ ਰਿਜ਼ਲਟ ਹੋਰ ਨਿਕਲਣਾ ਸੀ। ਸੋ ਅੱਜ ਦੀ ਡੇਟ ਜਿਹੜਾ ਇਹ ਲੋਕਡਾਊਨ ਆ, ਇਹ ਬਿਲਕੁਲ ਹੀ ਸਮਾਲ ਬਿਜ਼ਨਸ ਵਾਸਤੇ ਬਿਲਕੁਲ ਉਹਨੂੰ ਮਤਲਬ ਖਤਮ ਕਰਨ ਵਾਲਾ ਜਿਹੜਾ ਇਹ ਲੋਕਡਾਊਨ ਕੀਤਾ ਹੋਇਆ ਗਵਰਨਮੈਂਟ ਨੇ। ਤੁਹਾਡੇ ਫੀਲਡ ਦੇ ਵਿੱਚ ਤਾਂ ਲੋਕ ਫਰਨੀਚਰ ਚਾ ਕੇ ਦੂਜੇ ਸ਼ਹਿਰਾਂ ਵਿੱਚ ਲੈ ਗਏ, ਉੱਥੇ ਲਿਜਾ ਕੇ ਵੇਚਣ ਵਾਲਾ ਪਿਆ, ਫਿਰ ਲੋਕਡਾਊਨ ਥੋੜੀ ਸੀ ਉਹ? ਬਿਲਕੁਲ ਜੀ, ਇਹ ਲੋਕਡਾਊਨ ਨਹੀਂ ਹੈਗਾ ਜੀ, ਇਹ ਲੋਕਡਾਊਨ ਪਤਾ ਨਹੀਂ ਕਿਸ ਹਿਸਾਬ ਨਾਲ ਗਵਰਨਮੈਂਟ ਇਹ ਸੋਚ ਕੇ ਕਾਰਜ ਕੀਤਾ ਹੋਇਆ। ਦੂਸਰੀ ਜਗ੍ਹਾ ਤੇ ਅੱਜ ਦੀ ਡੇਟ ਦੇ ਵਿੱਚ ਵੀ ਹੁਣ ਜਿਹੜਾ ਲੋਕਡਾਊਨ ਹੈ, ਹਰ ਟਾਈਮ ਜਿਹੜਾ ਇਹ ਖੁੱਲਾ ਹੋਇਆ, ਉੱਧਰ ਜਾਣਗੇ ਲੋਕ, ਖਾਣ ਵੀ ਜਾਣਗੇ, ਪੀਣ ਵੀ ਜਾਣਗੇ, ਉੱਥੇ ਤੁਸੀਂ ਸਾਰੀ ਸ਼ੋਪਿੰਗ ਕਰਨ ਉੱਥੇ ਜਾਣਗੇ। ਸੋ ਕੀ ਇਹ ਲੋਕਡਾਊਨ ਦਾ ਕੋਈ ਮਤਲਬ ਹੀ ਹੈ ਨਹੀਂ ਜੀ ਇਹ ਲੋਕਡਾਊਨ ਦਾ। ਹੁਣ ਥੋੜ੍ਹੀ ਗੱਲਬਾਤ ਕਰੀਏ ਕਿ ਜਿਹਨਾਂ ਲੋਕਾਂ ਨੇ ਫਰਨੀਚਰ ਲੈਣਾ ਸਟੀਵਨ ਫਰਨੀਚਰ ਤੇ, ਭਾਵੇਂ ਲੋਕਡਾਊਨ ਨਾ, ਫਿਰ ਫਰਨੀਚਰ ਲੋਕ ਕਿੱਦਾਂ ਖਰੀਦ ਸਕਦੇ? ਬਿਲਕੁਲ ਬਾਬਾ ਜੀ, ਅਸੀਂ ਲੋਕਡਾਊਨ ਦੇ ਵਿੱਚ ਆਪਣੇ ਸਰੋਤਿਆਂ ਵਾਸਤੇ, ਦਰਸ਼ਕਾਂ ਵਾਸਤੇ ਫਰਨੀਚਰ ਦੀ ਜਿਹੜੀ ਤਿਆਰੀ ਕੀਤੀ ਹੋਈ ਸੀ ਬੋਕਸਿੰਗ ਵੀਕ ਦੀ, ਬੋਕਸਿੰਗ ਡੇ ਦੀ, ਉਹ ਅਸੀਂ ਕਾਫੀ ਫਰਨੀਚਰ ਜਿਹੜਾ ਹੈਗਾ ਸਪੈਸ਼ਲ ਡੀਲਸ ਦੇ ਉੱਪਰ ਲਗਾਇਆ ਹੋਇਆ। ਸੋ ਸਾਡੀ ਵੈਬਸਾਈਟ ਹੈ, ਸਟੀਵਨ ਫਰਨੀਚਰ ਦੀ ਵੈਬਸਾਈਟ ਹੈ, ਸਟੀਵਨ ਫਰਨੀਚਰ LTD.com ਤੇ ਤੁਸੀਂ ਚੈੱਕ ਕਰ ਸਕਦੇ ਹੋ, ਜਾਂ ਆਪਣੀ ਫੇਸਬੁੱਕ, ਇੰਸਟਾਗ੍ਰਾਮ ਨੂੰ ਫੋਲੋ ਕਰੋਗੇ ਤੇ ਉਹਦੇ ਤੇ ਤੁਹਾਨੂੰ ਕਾਫੀ ਡੀਲ ਜਿਹੜੀਆਂ ਲੱਗੀਆਂ ਹੋਈਆਂ ਮਿਲਣਗੀਆਂ। ਤੇ ਨਾਲ ਦੀ ਨਾਲ ਜੇ ਤੁਸੀਂ ਕੋਈ ਪੈਕੇਜ ਡੀਲ ਬਣਾਉਣਾ ਚਾਹੁੰਦੇ ਹੋ, ਘਰ ਦਾ ਪੂਰਾ ਫਰਨੀਚਰ ਲੈਣਾ, ਜਾਂ ਤੁਸੀਂ ਕਿਸੇ ਬੇਸਮੈਂਟ ਡਿਪਾਰਟਮੈਂਟ ਵਾਸਤੇ ਦੇਖ ਰਹੇ ਹੋ ਛੋਟੇ ਤੋਂ ਛੋਟਾ ਫਰਨੀਚਰ ਤੇ ਵੱਡੀ ਤੋਂ ਵੱਡੀ ਆਈਟਮ, ਤਾਂ ਅਸੀਂ ਤੁਹਾਨੂੰ ਪੈਕੇਜ ਡੀਲ ਬਣਾ ਕੇ ਦੇ ਸਕਦੇ ਹਾਂ। ਤੁਸੀਂ ਫੋਨ ਕਰਨਾ ਹੈਗਾ ਸਟੀਵਨ ਫਰਨੀਚਰ ਤੇ 905-790-0560 ਦੇ ਉੱਪਰ, ਤੇ ਤੁਹਾਨੂੰ ਬਹੁਤ ਵਧੀਆ ਪੈਕੇਜ ਡੀਲ ਬਣਾ ਕੇ ਦਿੱਤੀ ਜਾਏਗੀ। ਤੁਹਾਨੂੰ ਵੀਡੀਓ ਕਾਲ ਕਰਕੇ ਫਰਨੀਚਰ ਦੀ ਜਿਹੜੀ ਹਰ ਇੱਕ ਆਈਟਮ ਹੈ, ਜਿਹੜੀ ਡਿਸਪਲੇ ਤੇ ਜਿਹੜੇ ਨਵੇਂ ਡਿਜ਼ਾਈਨ ਆਏ ਹੋਏ ਆ, ਬੈਡਰੂਮ ਹੋ ਗਿਆ, ਸੋਫਾ ਸੈੱਟ ਹੋ ਗਿਆ, ਜਾਂ ਸੈਕਸ਼ਨਲ ਸੋਫਾ ਆ, ਕਿਸੇ ਤਰ੍ਹਾਂ ਦਾ ਕੋਈ ਬੱਚਿਆਂ ਦਾ ਬੈੱਡ ਆ, ਮੈਟਸ ਨੇ, ਕਾਫੀ ਟੇਬਲ, ਡਾਇਨਿੰਗ, ਹਰ ਇੱਕ ਹਾਊਸ ਹੋਲਡ ਫਰਨੀਚਰ ਦੇ ਉੱਤੇ ਤੁਹਾਨੂੰ ਜਿਹੜਾ ਹੈਗਾ 40% ਤੋਂ ਲੈ ਕੇ 60% ਤੱਕ, 40% ਤੋਂ ਲੈ ਕੇ 60% ਤੱਕ ਦਾ ਡਿਸਕਾਊਂਟ ਜਿਹੜਾ ਲੱਗਿਆ ਹੋਇਆ। ਬਹੁਤ ਸਾਰੀਆਂ ਬਹੁਤ ਭਾਜੀ ਆਪਣੇ ਕੋਲ ਆਈਟਮਾਂ ਨੇ ਜਿਹੜੀਆਂ ਅਸੀਂ ਐਂਡ ਆਫ ਈਅਰ ਤੇ ਆ ਕੇ ਜਿਹੜੀਆਂ ਕਲੀਅਰ ਕਰਦੇ ਹਾਂ, ਫਲੋਰ ਮਾਡਲ ਜਾਂ ਕੁਛ ਸਟਾਕ ਹੁੰਦਾ ਸਾਡੇ ਕੋਲ, ਉਹਦੇ ਉੱਤੇ ਤੁਹਾਨੂੰ ਅਪ ਟੂ 90% ਤੱਕ ਦਾ ਡਿਸਕਾਊਂਟ ਮਿਲ ਸਕਦਾ।
ਸੋ ਤੁਸੀਂ ਸਟੀਵਨ ਫਰਨੀਚਰ ਤੇ ਇੱਕ ਵਾਰੀ ਫੋਨ ਜ਼ਰੂਰ ਕਰਨਾ 905-790-0560 ਨਾਲ ਦੀ ਨਾਲ ਜੀ ਬਾਬਾ ਜੀ ਕਰਬ ਸਾਈਡ ਪਿਕਅਪ ਅਵੇਲੇਬਲ ਹੈ ਤੁਸੀਂ ਇੱਕ ਹੋਮ ਡਿਲੀਵਰੀ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਅਸੀਂ ਡਿਲੀਵਰੀ ਵੀ ਅਰੇਂਜ ਕਰ ਸਕਦੇ ਹਾਂ ਤੁਸੀਂ ਇੱਕ ਵਾਰੀ ਆਪਣਾ ਮਨ ਬਣਾਓ ਫਰਨੀਚਰ ਤੁਸੀਂ ਚੈੱਕ ਕਰਕੇ ਵੈਬਸਾਈਟ ਤੇ ਫੇਸਬੁੱਕ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਫੋਨ ਕਰੋ ਤੇ ਤੁਹਾਨੂੰ ਜਿਹੜੀ ਹੈਗੀ ਹੈ ਫਰਨੀਚਰ ਦੀ ਬਹੁਤ ਸਾਰੀਆਂ ਆਈਟਮਾਂ ਨੇ ਜਿਹੜੀਆਂ ਉਹ ਲੋ ਲੋ ਪ੍ਰਾਈਸ ਉੱਤੇ ਲੱਗੀਆਂ ਹੋਈਆਂ ਨਾਲ ਦੀ ਨਾਲ ਦੱਸਣਾ ਚਾਹੁੰਦਾ ਤੁਸੀਂ ਇਹ ਜਿਹੜੀਆਂ ਪ੍ਰਾਈਸਿਸ ਨੇ ਲੋਕ ਕਰਵਾ ਸਕਦੇ ਹੋ ਕਿਉਂਕਿ ਇਹ ਬੋਕਸਿੰਗ ਵਹੀਕਲ ਦੀਆਂ ਪ੍ਰਾਈਸਾਂ ਕਦੀ ਵੀ ਅਗਲੇ ਸਾਲ ਜਨਵਰੀ ਫਰਵਰੀ ਚ ਤੁਹਾਨੂੰ ਨਹੀਂ ਮਿਲਦੀਆਂ ਮਿਲਣੀਆਂ ਤੇ ਤੁਸੀਂ ਬੁੱਕ ਕਰਾ ਲਓ ਜਨਵਰੀ ਚ ਡਿਲੀਵਰੀ ਲੈਣੀ ਫਰਵਰੀ ਚ ਲੈਣੀ ਹੈ ਤੁਸੀਂ ਤਾਂ ਹੋਲਡ ਕਰਾ ਦਿੰਦੇ ਕੁਛ ਆਈਟਮਾਂ ਦੀ ਪ੍ਰਾਈਸ ਸਾਂਝੀ ਕਰ ਸਕਦੇ ਹੋ ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਲੋਕ ਸਾਲ ਭਰ ਬੋਕਸਿੰਗ ਡੇ ਦੀ ਉਡੀਕ ਕਰਦੇ ਨੇ ਕਿ ਸਾਨੂੰ ਇਸ ਵੀਕਐਂਡ ਦੇ ਉੱਤੇ ਬਹੁਤ ਪ੍ਰਾਈਸ ਸਸਤੀ ਮਿਲ ਸਕਦੀ ਹੈ ਕੋਈ ਇਹੋ ਜਿਹੀ ਆਈਟਮਾਂ ਦੱਸੋ ਜਿਹੜੀਆਂ ਕਿ ਲੋਕਾਂ ਨੂੰ ਹੋਰ ਕਿਤੇ ਉਹ ਪ੍ਰਾਈਸ ਨਾ ਮਿਲ ਸਕੇ ਉਹ ਕੁਆਲਿਟੀ ਨਾ ਮਿਲ ਸਕੇ ਕੈਨੇਡੀਅਨ ਮੇਡ ਫਰਨੀਚਰ ਦੇ ਉੱਤੇ ਕਿਹੜੀਆਂ ਕਿਹੜੀਆਂ ਤੁਹਾਡੇ ਕੋਲ ਸਪੈਸ਼ਲ ਨੇ ਬਿਲਕੁਲ ਕੈਨੇਡੀਅਨ ਮੇਡ ਸੋਫਾ ਸੈੱਟ ਜੇ ਤੁਸੀਂ ਦੇਖ ਰਹੇ ਹੋ ਫੈਮਿਲੀ ਰੂਮ ਵਾਸਤੇ ਜਾਂ ਲਿਵਿੰਗ ਰੂਮ ਵਾਸਤੇ ਸਾਡੇ ਕੋਲ ਟਾਈਲ ਕਾਫੀ ਸਾਰੇ ਡਿਸਪਲੇ ਨੇ ਬਟ ਪ੍ਰਾਈਸ ਜਿਹੜੀ ਆ 3 ਪੀਸ ਸੋਫਾ ਸੈੱਟ ਤੁਸੀਂ ਫੈਮਿਲੀ ਰੂਮ ਵਾਸਤੇ ਲੈਣਾ ਤਾਂ ਜਿਹੜਾ ਤਕਰੀਬਨ $2,400 ਦਾ ਮਾਰਕੀਟ ਚ ਰਿਟੇਲ ਹੁੰਦਾ ਵੀ ਰਿਹਾ ਬਟ ਅਸੀਂ ਜਿਹੜਾ ਇਹ ਬੋਕਸਿੰਗ ਵੀਕ ਤੇ ਲਗਾਇਆ ਹੋਇਆ ਸਿਰਫ ਤੇ ਸਿਰਫ $1,399 ਦੇ ਵਿੱਚ ਹੈ ਤੁਸੀਂ ਆ ਕੇ ਟੈਗ ਵੀ ਦੇਖ ਲਓ ਪੁਰਾਣੇ ਟੈਗ ਲੱਗੇ ਹੋਏ ਨੇ ਸੋ ਤੁਹਾਨੂੰ ਜਿਹੜਾ ਡਿਸਕਾਊਂਟ ਅਸੀਂ ਤੁਹਾਨੂੰ ਵੀਡੀਓ ਕਾਲ ਕਰਕੇ ਦਿਖਾ ਸਕਦੇ ਹਾਂ ਜਿਹੜਾ ਕਿ ਟੈਗ ਹੈਗੇ ਆ ਜਾਂ ਤੁਹਾਡੀ ਪ੍ਰਾਈਸ ਜਿਹੜੀ ਸਪੈਸ਼ਲ ਤੁਹਾਨੂੰ ਮਿਲ ਰਹੀ $1,399 ਚ ਬਹੁਤ ਭਾਜੀ ਅੱਜ ਦੀ ਡੇਟ ਚ ਫੈਕਟਰੀ ਪ੍ਰਾਈਸ ਹੈਗੀ ਆ ਜੀ ਹੋਲਸੇਲ ਕੋਈ ਵੀ ਇਸ ਤੋਂ ਘੱਟ ਜਿਹੜਾ ਵਧੀਆ ਕੁਆਲਿਟੀ ਦਾ ਸੋਫਾ ਸੈੱਟ ਨਹੀਂ ਮਿਲੇਗਾ ਸੋ ਇਹ $1,399 ਚ ਸੋਫਾ ਲਵ ਸੀਟ ਐਂਡ ਚੇਅਰ ਵਿਦ ਚੋਇਸ ਆਫ ਫੈਬਰਿਕ ਤਿੰਨ ਕਲਰ ਨੇ ਇਹਦੇ ਵਿੱਚ ਤੁਸੀਂ ਆਪਣੇ ਮਨਪਸੰਦ ਦਾ ਕਲਰ ਵੀ ਚੂਜ਼ ਕਰ ਸਕਦੇ ਹੋ ਇਸ ਤਰ੍ਹਾਂ ਹੀ ਆਪਣੇ ਕੋਲ ਇੱਕ ਸੈਕਸ਼ਨਲ ਸੋਫਾ ਸੈੱਟ ਆ ਜਿਹੜਾ ਕਿ ਬਹੁਤ ਵਧੀਆ ਕੁਆਲਿਟੀ ਦਾ $1,600 ਦਾ ਸੀਗਾ ਉਹ ਘਟਾ ਕੇ ਸਿਰਫ ਤੇ ਸਿਰਫ ਇਹ ਜਿਹੜਾ ਹੈਗਾ ਡਾਇਰੈਕਟ ਇੰਪੋਰਟ ਕੀਤਾ ਹੋਇਆ ਬਹੁਤ ਭਾਜੀ ਇਹ ਕੈਨੇਡੀਅਨ ਮੇਡ ਨਹੀਂ ਬਟ ਓਨਲੀ $599 ਦੇ ਵਿੱਚ ਸੈਕਸ਼ਨਲ ਸੋਫਾ ਸੈੱਟ ਲੱਗਿਆ ਹੋਇਆ ਓਕੇ ਸੋ ਇਹਦੀ ਬੜੀ ਜ਼ਬਰਦਸਤ ਡੀਲ ਹੈ ਵੀ ਇਸ ਤਰ੍ਹਾਂ ਹੀ ਕਿਚਨ ਟੇਬਲ ਦੇ ਵਿੱਚ ਆ ਜਾਈਏ ਤੇ ਤੁਸੀਂ ਮਾਰਬਲ ਦੇ ਵਿੱਚ ਕਿਚਨ ਟੇਬਲ ਦੇਖ ਰਹੇ ਹੋ ਜਿਹੜਾ $2,200 ਦਾ ਸੀਗਾ ਉਹ ਜਿਹੜਾ ਵੀ ਘਟਾ ਕੇ ਦਿੱਤਾ ਜਾ ਰਿਹਾ ਸਿਰਫ ਤੇ ਸਿਰਫ $1,399 ਦੇ ਵਿੱਚ ਸਿਕਸ ਚੇਅਰ ਐਂਡ ਟੇਬਲ ਹੈਗਾ ਜੀ ਆਪਣਾ ਬਹੁਤ ਹੀ ਬਿਊਟੀਫੁਲ ਇਸ ਤਰ੍ਹਾਂ ਦੀਆਂ ਡੀਲਸ ਵੁੱਡਨ ਦੇ ਵਿੱਚ ਜੇ ਵੁੱਡ ਦੇ ਵਿੱਚ ਤੁਸੀਂ 7 ਪੀਸ ਸੈੱਟ ਦੇਖ ਰਹੇ ਹੋ ਕਿਚਨ ਟੇਬਲ ਤਾਂ ਜਿਹੜੀ ਪ੍ਰਾਈਸ $1,200-1,300 ਦੀ ਸੀ ਉਹ ਤੁਹਾਨੂੰ ਸਿਰਫ ਤੇ ਸਿਰਫ ਮਿਲ ਰਿਹਾ ਹੈਗਾ $799 ਦਾ ਫਾਈਵ ਪੀਸ ਤੁਸੀਂ ਦੇਖ ਲੈ 5 ਪੀਸ ਲੈ ਰਹੇ ਹੋ ਸੈੱਟ ਤੇ ਜਿਹੜਾ $999 ਦਾ ਸੀਗਾ ਉਹ ਸਿਰਫ ਤੇ ਸਿਰਫ $399 ਦੇ ਵਿੱਚ ਬੜੀਆਂ ਅਗਰੈਸਿਵ ਪ੍ਰਾਈਸਾਂ ਨੇ ਤੁਸੀਂ ਸਟੀਵਨ ਫਰਨੀਚਰ ਤੇ ਫੋਨ ਕਰੋ ਇਸ ਤਰ੍ਹਾਂ ਹੀ ਬੈਡਰੂਮ ਸੈੱਟ ਦੇ ਵਿੱਚ ਨੇ ਆਪਣੇ ਕੋਲ ਕੈਨੇਡੀਅਨ ਮੇਡ ਬੈਡਰੂਮ ਸੈੱਟ ਨੇ ਸੋਲਿਡ ਵੁੱਡ ਮੇਪਲ ਦੇ ਵਿੱਚ ਤੁਸੀਂ ਦੇਖ ਰਹੇ ਹੋ ਚੋਇਸ ਆਫ ਕਲਰ ਦੇ ਨਾਲ ਤੁਸੀਂ ਆਪਣੇ ਮੋਡੀਫਿਕੇਸ਼ਨ ਦੇ ਨਾਲ ਕਸਟਮਾਈਜ਼ ਤਿਆਰ ਕਰਵਾਉਣਾ ਤੇ ਉਹ ਵੀ ਤਿਆਰ ਕਰਕੇ ਦੇ ਸਕਦੇ ਹਾਂ ਬਹੁਤ ਲੋਅ ਪ੍ਰਾਈਸ ਦੇ ਵਿੱਚ ਬਟ 8 ਪੀਸ ਬੈਡਰੂਮ ਸੈੱਟ ਇੱਕ ਲੱਗਿਆ ਹੋਇਆ ਜੀ ਆਪਣੇ ਕੋਲ ਲੋਵੈਸਟ ਪ੍ਰਾਈਸ ਦੇ ਵਿੱਚ ਬਹੁਤ ਭਾਜੀ ਜਿਹੜਾ $1,999 ਦਾ ਸੀਗਾ ਸਿਰਫ ਤੇ ਸਿਰਫ ਦਿੱਤਾ ਜਾ ਰਿਹਾ $1,099 ਦੇ ਵਿੱਚ $1,100 ਦੇ ਵਿੱਚ 8 ਪੀਸ ਕੰਪਲੀਟ ਬੈਡਰੂਮ ਸੈੱਟ ਮਿਲੇਗਾ ਤੁਹਾਨੂੰ ਪਲੈਟਫਾਰਮ ਬੈੱਡ ਆ ਡਰੋਜ਼ ਲੱਗੇ ਹੋਏ ਆ ਡਰੈਸਰ ਮਿਰਰ ਦੋ ਨਾਈਟ ਟੇਬਲ ਚੈਸ ਦੇ ਨਾਲ ਜੀ ਥੈਂਕ ਯੂ ਸੋ ਮਚ ਭਾਅ ਜੀ ਇੱਕ ਵਾਰੀ ਇਹ ਦੱਸ ਦਿਓ ਕਿ ਫਰਨੀਚਰ ਹੁਣ ਮੈਨੂੰ ਪਤਾ ਲੋਕਡਾਊਨ ਹੈ ਪਰ ਖਰੀਦਿਆ ਕਿੱਦਾਂ ਜਾ ਸਕਦਾ ਕੀ ਉਹਨਾਂ ਨੂੰ ਆਉਣਾ ਪਏਗਾ ਸਟੋਰ 'ਤੇ ਤਾਂ ਉਹ ਘਰ ਬੈਠੇ ਬਿਠਾਏ ਵੀਡੀਓ ਕਾਲ ਕਰਕੇ ਤਾਂ ਉਹ ਉੱਥੋਂ ਫਰਨੀਚਰ ਤੁਹਾਡਾ ਸਿਲੈਕਟ ਕਰਕੇ ਔਨਲਾਈਨ ਐਪਲੀਕੇਸ਼ਨ ਹੋ ਸਕਦੀ ਆ ਤਾਂ ਡਿਲੀਵਰੀ ਬਿਲਕੁਲ ਫ੍ਰੀ ਹੋਏਗੀ ਜੀ ਬਿਲਕੁਲ ਬਾਬਾ ਜੀ ਜਿਹੜਾ ਤੁਸੀਂ ਵੀਡੀਓ ਕਾਲ ਕਰਕੇ ਸਾਰਾ ਕੁਛ ਫਰਨੀਚਰ ਜਿਹੜਾ ਦੇਖ ਸਕਦੇ ਹੋ ਤੁਸੀਂ ਫੋਨ ਜ਼ਰੂਰ ਕਰਨਾ ਹੈਗਾ ਸ਼ੋਪਿੰਗ ਕਰਨ ਦੇ ਨਾਲ ਨਾਲ ਤੁਹਾਨੂੰ ਜਿਹੜੀਆਂ ਪ੍ਰਾਈਸਿਸ ਨੇ ਉਹ ਵੀ ਤੁਹਾਨੂੰ ਵਰਕਆਊਟ ਕਰਕੇ ਦਿਆਂਗੇ ਫਰਨੀਚਰ ਵਿਖਾਇਆ ਵੀ ਜਾਏਗਾ ਤੇ ਨਾਲ ਦੀ ਨਾਲ ਜਿਹੜੀ ਇਹ ਹੋਮ ਡਿਲੀਵਰੀ ਵੀ ਉਹ ਵੀ ਕਰਕੇ ਦਿੱਤੀ ਜਾਏਗੀ ਤੁਸੀਂ ਫੋਨ ਕਰੋ ਸਟੀਵਨ ਫਰਨੀਚਰ ਤੇ 905-790-0560 ਬਟ ਸਟੀਵਨ ਫਰਨੀਚਰ ਦੀ ਵੈਬਸਾਈਟ stevensfurniture.ltd.com ਔਰ ਫੇਸਬੁੱਕ ਜਾਂ ਇੰਸਟਾਗ੍ਰਾਮ ਪੇਜ ਜਿਹੜਾ ਤੁਸੀਂ ਉਹ ਫੋਲੋ ਕਰਨਾ ਨਹੀਂ ਭੁੱਲਣਾ ਬਹੁਤ ਸਾਰੀਆਂ ਤੁਹਾਨੂੰ ਡੀਲਸ ਮਿਲਣਗੀਆਂ ਉਹਦੇ ਉੱਪਰ ਤੇ ਪੈਕੇਜ ਡੀਲ ਵਾਸਤੇ ਤੁਸੀਂ ਕਾਲ ਕਰੋ ਸਟੀਵਨ ਫਰਨੀਚਰ ਤੇ 905-790-0560 ਐਂਡ ਜਾਂਦੇ ਜਾਂਦੇ ਦੱਸਣਾ ਚਾਹੁੰਦਾ ਜੇ ਇਨ ਕੇਸ ਫਾਈਨੈਂਸ ਦੀ ਜ਼ਰੂਰਤ ਆ ਤਾਂ ਅਸੀਂ ਔਨ ਦੀ ਸਪੋਟ ਜਿਹੜੀ ਹੈ ਫਾਈਨੈਂਸਿੰਗ ਵੀ ਕਰਵਾ ਕੇ ਦੇ ਸਕਦੇ ਹਾਂ ਜਿਸ ਵਿੱਚ ਆਪਣੇ ਕੋਲ ਬਹੁਤ ਸਾਰੀਆਂ ਬਹੁਤ ਭਾਜੀ ਡਿਫਰੈਂਟ ਡਿਫਰੈਂਟ ਟਰਮਸ ਨੇ 0% ਇੰਟਰਸਟ ਦੇ ਉੱਪਰ ਮੰਥਲੀ ਪੇਮੈਂਟ ਤੇ ਲੈ ਸਕਦੇ ਹੋ ਜਾਂ ਤੁਸੀਂ ਪੂਰਾ ਇੱਕ ਸਾਲ ਕੋਈ ਪੇਮੈਂਟ ਨਹੀਂ ਕਰਨੀ ਕੋਈ ਇੰਟਰਸਟ ਨਹੀਂ ਦੇਣਾ ਹੁੰਦਾ ਤੁਸੀਂ ਸਿਰਫ
ਥੈਂਕ ਯੂ ਸੋ ਮਚ ਤੁਹਾਡਾ ਬਹੁਤ ਬਹੁਤ ਧੰਨਵਾਦ ਭਾਅ ਜੀ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ ਸਟੇ ਸੇਫ ਇਹ ਸਨ ਸਟੀਵਨ ਫੀਚਰ ਤੋਂ ਜਸਵੀਰ ਜੀ 905-790-0560 'ਤੇ ਤੁਸੀਂ ਕਾਲ ਕਰ ਸਕਦੇ ਹੋ ਅਗਰ ਮਾਸਕ ਵਗੈਰਾ ਲੈਣੀਆਂ ਨੇ ਤਾਂ ਸੀ ਕੇ ਲਿਕੁਡੇਸ਼ਨ ਦੇ ਉੱਤੇ ਅੱਜ 50 ਮਾਸਕ ਤੁਹਾਨੂੰ ਸਿਰਫ $5 ਦੀਆਂ ਮਿਲਣਗੀਆਂ $10 ਦੇ 4 ਤੁਹਾਨੂੰ ਸੈਨੇਟਾਈਜ਼ਰ ਦੀ ਬੋਟਲ ਮਿਲਣਗੀਆਂ $100 ਦੇ ਅੱਜ ਦਾ ਦਿਨ ਸਿਰਫ 6 ਕੰਬਲ ਮਿਲਣਗੇ $100 ਦੇ 5 ਗੁਰਬਾਣੀ ਰੇਡੀਓ ਮਿਲਣਗੇ ਅਤੇ 5 ਰੇਡੀਓ ਉਹਨਾਂ ਨੇ ਸ਼ੋਪਿੰਗ ਕਰਨ 'ਤੇ ਤੁਹਾਨੂੰ 5 ਪਹਿਲੇ ਕਾਲਰ ਜਿਹੜੇ ਕਾਲ ਕਰਨਗੇ ਉਹਨਾਂ ਨੇ ਕਿਹਾ ਵੀ ਸ਼ੋਪਿੰਗ ਕਰਨੀ ਪਏਗੀ ਥੋੜ੍ਹੀ ਬਹੁਤ ਤਾਂ ਤੁਹਾਨੂੰ ਗੁਰਬਾਣੀ ਰੇਡੀਓ ਜਿਹੜਾ ਹੈ ਉਹ ਸੀ ਕੇ ਲਿਕੁਡੇਸ਼ਨ ਵੱਲੋਂ ਬਿਲਕੁਲ ਫ੍ਰੀ ਮਿਲੇਗਾ ਕਾਲ ਤੁਹਾਨੂੰ ਹੁਣ ਕਰਨੀ ਪੈਣੀ ਪਹਿਲੇ 5 ਜਿਹੜੇ ਕਾਲਰ ਕਰਨਗੇ ਉਹਨਾਂ ਨੂੰ ਰੇਡੀਓ ਗੁਰਬਾਣੀ ਵਾਲਾ ਤੁਸੀਂ ਕਿਸੇ ਨੂੰ ਗਿਫਟ ਦੇ ਸਕਦੇ ਹੋ ਤੁਹਾਡੇ ਘਰ ਦਾ ਸ਼ਿੰਗਾਰ ਬਣ ਸਕਦਾ ਹੈ 24 ਘੰਟੇ ਗੁਰਬਾਣੀ ਚੱਲਦੀ ਹੈ ਉਹ ਬਿਲਕੁਲ ਫ੍ਰੀ ਮਿਲ ਸਕਦਾ 905-405-5555 ਅਤੇ ਹੁਣੇ ਕਾਲ ਕਰ ਲਓ 905-405-5555 'ਤੇ ਕਾਲ ਕਰੋ ਤਾਂ ਤੁਸੀਂ ਫ੍ਰੀ ਰੇਡੀਓ ਗੁਰਬਾਣੀ ਵਾਲਾ ਪ੍ਰਾਪਤ ਕਰ ਸਕਦੇ ਹੋ ਸਟੀਲ ਅਤੇ ਟੋਰਮ ਦੇ ਬਿਲਕੁਲ ਕੋਲ ਹੈ 31 ਮੈਲਨੀ ਡਰਾਈਵ 'ਤੇ ਆਪਣਾ ਸੀ ਕੇ ਲਿਕੁਡੇਸ਼ਨ 905-405-5555 'ਤੇ ਕਾਲ ਕਰੋ ਨਿਊ ਮਿਲੀਨੀਅਮ ਟਰੈਵਲ ਸੈਂਟਰ ਦੀ ਹੁਣ ਲੋਕੇਸ਼ਨ 16ਵੀਂ ਖੁੱਲ੍ਹ ਗਈ ਹੈ ਬੋਲਟਨ 'ਚ ਹਾਈਵੇ 50 ਅਤੇ ਮੇਫੀਲਡ ਦੇ ਬਿਲਕੁਲ ਕੋਲ ਹੈ ਤਾਂ ਤੁਸੀਂ ਬੋਲਟਨ ਵਿੱਚ ਪੂਰੀ ਟਰੱਕਾਂ ਦੀ ਕੰਪਲੀਟ ਰਿਪੇਅਰ ਕਰਾ ਸਕਦੇ ਹੋ 905-452-0113 'ਤੇ ਕਾਲ ਕਰ ਸਕਦੇ ਹੋ ਸਵੀਟ ਮਹਿਲ ਦੀ ਗੱਲ ਅਸੀਂ ਇਸ ਕਰਕੇ ਹਰ ਵੇਲੇ ਕਰਦੇ ਹਾਂ ਕਿ ਸਵੀਟ ਮਹਿਲ ਦੀ ਸਰਵਿਸ ਇੰਨੀ ਵਧੀਆ ਹੈ ਅਤੇ ਕੁਆਲਿਟੀ ਖਾਣੇ ਦੀ ਤਾਂ ਕੀ ਕਹਿਣ ਦੀਆਂ ਗੱਲਾਂ ਨੇ ਸੁਖਰਾਜ ਕੰਗ ਹੁਣੀ ਕਿਹਾ ਕਿ ਭਾਵੇਂ ਡਾਇਨਿੰਗ ਨਹੀਂ ਖੁੱਲ੍ਹੀ ਪਰ ਤੁਸੀਂ ਆਪਣੇ ਪਰਿਵਾਰ ਵਾਸਤੇ ਖਾਣਾ ਔਨਲਾਈਨ sweetmahal.ca 'ਤੇ ਜਾ ਕੇ ਜਾਂ ਫੋਨ ਕਰਕੇ 416-6-9-99 ਜਾਂ ਵਿਜਿਟ ਕਰਕੇ 680 ਰੈਕਸਲ ਦੇ ਉੱਤੇ ਖਾਣਾ ਔਡਰ ਕਰ ਸਕਦੇ ਹੋ ਸਵੀਟ ਮਹਿਲ ਦੇ ਸਾਰੇ ਸਟਾਫ ਵੱਲੋਂ ਤੁਹਾਨੂੰ ਕ੍ਰਿਸਮਿਸ ਦੀਆਂ ਅਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ 416-6-9-99 'ਤੇ ਕਾਲ ਕਰ ਸਕਦੇ ਹੋ ਆਪਣੇ ਘਰ ਨੂੰ ਤੁਸੀਂ ਪੇਂਟ ਕਰਾਉਣਾ ਹੈ ਤਾਂ ਗੋਰਾ ਧਨੋਆ ਦਾ ਨੰਬਰ ਪੰਜਾਬੀ ਬੋਲਦੇ ਨੇ ਗੋਰਾ ਜੀ 416-230-4160-4000 'ਤੇ ਕਾਲ ਕਰ ਸਕਦੇ ਹੋ ਆਪਣੇ ਘਰ 'ਚ ਟਿਫਨ ਮੰਗਾਉਣਾ ਹੈ ਤਾਂ ਦੇਵ ਸੋਲ ਹੁਣੀ $125 ਮਹੀਨੇ ਦੇ ਲੈਂਦੇ ਨੇ ਅਤੇ ਖਾਣਾ ਤੁਹਾਡੇ ਘਰ ਟਿਫਨ ਡਿਲੀਵਰ ਕਰ ਦਿੰਦੇ ਨੇ ਨੰਬਰ ਹੈ 416-7744-4164-944-44 ਇੱਕ ਛੋਟੀ ਬ੍ਰੇਕ ਲੈ ਲਈਏ ਬ੍ਰੇਕ ਤੋਂ ਬਾਅਦ ਫਿਰ ਵਾਪਸ ਆਉਂਦੇ ਹਾਂ ਸਾਂਝਾ ਪੰਜਾਬ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ ਹੁਣੇ ਗਏ ਅਤੇ ਹੁਣੇ ਆਏ हर घर की एक डिमांड होती है कि उसे और भी खूबसूरत बनाने के लिए एक स्टाइलिश फर्नीचर चाहिए और जब तलाश हो ऐसे फर्नीचर की तो यहाँ आइए स्टीवंस फर्नीचर एन अल्ट्रा मॉडर्न फर्नीचर डेस्टिनेशन इन GTA जहाँ आपको मिलेगा बिल्कुल सॉलिड फर्नीचर चाहे बेड सेट हो सोफा सेट या मैट्रेसेस एवरीथिंग ओनली एट स्टीवंस फर्नीचर सिंस 1992 अफोर्डेबल स्टाइलिश एंड क्वालिटी फर्नीचर विजिट इन स्टोर फॉर much more 905-790-0560 Stevens Furniture ਟੋਰਾਂਟੋ ਏਰੀਏ ਦਾ ਮਸ਼ਹੂਰ ਰੈਸਟੋਰੈਂਟ ਜੀ ਹਾਂ ਗੱਲ ਕਰ ਰਹੇ ਹਾਂ ਸਵੀਟ ਮਹਿਲ ਦੀ ਜਿੱਥੇ ਸਵੀਟ ਮਹਿਲ ਦੇ ਲਾਜਵਾਬ ਖਾਣੇ ਦਾ ਤਾਂ ਕੋਈ ਮੁਕਾਬਲਾ ਹੈ ਹੀ ਨਹੀਂ ਉੱਥੇ ਹੀ ਕੋਰੋਨਾ ਵਾਇਰਸ ਦੇ ਚੱਲਦੇ ਤੁਹਾਡੀ ਸਿਹਤ ਅਤੇ ਸੇਫਟੀ ਦਾ ਖਾਸ ਖਿਆਲ ਰੱਖਦੇ ਹਾਂ ਸਿਟੀ ਵੱਲੋਂ ਦਿੱਤੀਆਂ ਗਈਆਂ ਸਾਰੀਆਂ ਗਾਈਡਲਾਈਨਸ ਜਿਵੇਂ ਕਿ ਸੋਸ਼ਲ ਡਿਸਟੈਂਸ ਮਾਰਕਿੰਗ ਪੇਮੈਂਟ ਬ੍ਰੇਕ ਤੋਂ ਬਾਅਦ ਫਿਰ ਸਵਾਗਤ ਹੈ ਪੂਰਨ ਸਾਂਝਾ ਪੰਜਾਬ ਦੇ ਵਿੱਚ ਪਹਿਲਾਂ ਤੁਸੀਂ ਖਬਰਾਂ ਸੁਣੀਆਂ ਸਾਡੀਆਂ ਦਿੱਲੀ ਤੋਂ ਸ਼ਸ਼ੀਲ ਦਸਾਂਝ ਸਾਹਿਬ ਨੇ ਦਿੱਲੀ ਕਿਸਾਨ ਅੰਦੋਲਨ ਦੀ ਅਪਡੇਟ ਕੀਤੀ ਉਸ ਤੋਂ ਬਾਅਦ ਲੋਕਲ ਖਬਰਾਂ ਸਤਪਾਲ ਜੌਹਰ ਹੁਣੀ ਸਾਂਝੀਆਂ ਕੀਤੀਆਂ ਅਤੇ ਹੁਣ ਜੇ ਸ਼ਹਿਰ 'ਚ ਅਸੀਂ ਰਹਿੰਦੇ ਹਾਂ ਇਹ ਸ਼ਹਿਰ ਦੀ ਗੱਲਬਾਤ ਕਰ ਲਈਏ ਬ੍ਰਾਂਪਟਨ ਦੇ ਵਿੱਚ ਵਾਰਡ 9 ਅਤੇ 10 ਤੋਂ ਸਾਡੇ ਆਪਣੇ ਸਿਟੀ ਕੌਂਸਲਰ ਜਦੋਂ ਵੀ ਇਹਨਾਂ ਨੂੰ ਆਵਾਜ਼ ਮਾਰੀ ਦੀ ਆ ਉਸੇ ਵੇਲੇ ਹਾਜ਼ਰ ਰਹਿੰਦੇ ਨੇ ਹਰਕੀਰਤ ਸਿੰਘ ਹਰਕੀਰਤ ਜੀ ਜੀਆਂ ਨੂੰ ਸਤਿ ਸ਼੍ਰੀ ਅਕਾਲ ਥੈਂਕ ਯੂ ਤੁਹਾਨੂੰ ਤੇ ਸਾਰੇ ਦੇਖਣ ਵਾਲੇ ਦਰਸ਼ਕਾਂ ਨੂੰ ਤੇ ਸੁਣਨ ਵਾਲੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਨੇ ਬ੍ਰਾਂਪਟਨ ਦੇ ਬ੍ਰਾਂਪਟਨ ਦੇ ਵਿੱਚ ਕੇਸ ਜਿਹੜੇ ਘਟਣ ਦਾ ਨਾਂ ਨਹੀਂ ਲੈ ਰਹੇ ਲੋਕਾਂ ਨੂੰ ਆਪਣੇ ਵੱਲੋਂ ਕੀ ਅਪੀਲ ਕਰਨੀ ਚਾਹੁੰਦੇ ਹੋ ਜਿਹੜੇ ਸਾਈਟ ਤੋਂ ਹੀ ਅਨਾਉਂਸ ਕੀਤੇ 17 ਸਾਈਟ ਉਹਦੇ ਵਿੱਚ ਵਿਲੀਅਮ ਮਾਜ਼ਲਰ ਵੀ
ਇੱਕ ਸਾਈਟ ਆ ਜਿੱਥੇ ਜਿਹੜੇ ਵੈਕਸੀਨ ਆ ਉਹ ਮਿਲੂਗੇ ਬਟ ਓਬਵੀਅਸਲੀ ਉਹ ਜਿਹੜੀ ਰੋਲ ਆਊਟ ਆ ਉਹਨੂੰ ਕਈ ਮਹੀਨੇ ਲੱਗੂਗੇ ਹਾਲੇ ਸੋ ਜਿਹੜੇ ਆਉਣ ਵਾਲੇ ਮਹੀਨੇ ਆ ਬਹੁਤ ਇੰਪੋਰਟੈਂਟ ਨੇ ਸੋ ਇਸ ਕਰਕੇ ਸਾਨੂੰ ਜ਼ਿਆਦਾ ਖਿਆਲ ਰੱਖਣਾ ਪਊਗਾ ਐਂਡ ਆਪਾਂ ਇਹੀ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਹੁਣ ਜਿਹੜੇ ਕ੍ਰਿਸਮਿਸ ਦੇ ਛੁੱਟੀਆਂ ਆ ਰਹੀਆਂ ਨਵੇਂ ਸਾਲ ਦੀਆਂ ਛੁੱਟੀਆਂ ਆ ਰਹੀਆਂ ਕਿ ਆਪਾਂ ਪਲੀਜ਼ ਜਿਹੜੇ ਗੈਦਰਿੰਗਸ ਨਾ ਕਰੀਏ ਆਪਣੇ ਪਰਿਵਾਰ ਦੇ ਵਿੱਚ ਹੀ ਜਿਹੜਾ ਕ੍ਰਿਸਮਿਸ ਆ ਮਨਾਈਏ ਤੇ ਸਾਰਿਆਂ ਨੂੰ ਆਪਾਂ ਸੇਫ ਰੱਖੀਏ जे आप गल करिए टोरंटो की जी पापूलेशन आ 3 मिलियन के लागे छागे राइट तो जे आप करिए पील की गल पील दे विच हाफ पापूलेशन है पर इत्थे जिहड़ी केस जिहड़े आ उहदे बराबर ने पूरे ਲੌਂਗ ਟਰਮ ਕੇਅਰ ਦੇ ਵਿੱਚ ਸਾਡੀਆਂ ਔਰਤਾਂ ਖਾਸ ਕਰਕੇ ਬਹੁਤ ਕੰਮ ਕਰਦੀਆਂ ਪਰਸਨਲ ਸਪੋਰਟ ਵਰਕਰਸ ਨਰਸਿਸ ਲੋਜਿਸਟਿਕਸ ਐਂਡ ਸਪਲਾਈ ਚੇਨ ਦੇ ਵਿੱਚ ਸਾਡੇ ਟਰੱਕਰ ਭਰਾ ਭੈਣ ਬਹੁਤ ਕੰਮ ਕਰਦੇ ਉਸ ਇੰਡਸਟਰੀ ਦੇ ਵਿੱਚ ਨਾ ਦੀ ਨਾ ਕਿਸੇ ਨੂੰ ਪਤਾ ਨਾ ਹੋਵੇ ਸ਼ਾਇਦ ਫੂਡ ਮੈਨੂਫੈਕਚਰਿੰਗ ਫੂਡ ਪ੍ਰੋਸੈਸਿੰਗ ਬਰੈਂਪਟਨ ਇੱਕ ਕੈਪੀਟਲ ਆ ਕੈਨੇਡਾ ਦੇ ਵਿੱਚ ਫੋਰਟ ਫਰੂਟ ਫੂਡ ਪ੍ਰੋਸੈਸਿੰਗ ਸੋ ਆਬਵੀਅਸਲੀ ਜਦੋਂ ਜਿਹੜਾ ਫੈਕਟਰੀ ਵਰਕ ਵੀ ਆ ਜਦੋਂ ਉਹ ਐਸੈਂਸ਼ਲ ਸਰਕਾਰ ਕਹਿੰਦੀ ਆ ਐਸੈਂਸ਼ਲ ਆ ਫਿਰ ਉਹ ਉਹਦੇ ਵਿੱਚ ਜਿਹੜਾ ਰਿਸਕ ਆਫ ਇਨਫੈਕਸ਼ਨ ਜਿਹੜਾ ਹੁੰਦਾ ਆ ਉਹ ਵੱਧਦਾ ਆ ਸੋ ਇਸ ਕਰਕੇ ਕਈ ਕਾਰਨ ਨੇ ਜਿਸ ਵਿੱਚ ਜਿਹੜਾ ਬਰੈਂਪਟਨ ਖਾਸ ਕਰਕੇ ਅੱਗੇ ਸੀਗਾ ਬਟ ਹੁਣ ਆਪਾਂ ਦੇਖਦੇ ਜਿਹੜਾ ਸਾਡਾ ਪ੍ਰਪੋਰਸ਼ਨ ਆ ਆਪਾਂ ਹੁਣ ਥੋੜਾ ਜਿਹਾ ਸਟੇਬਲਾਈਜ਼ ਕਰਨ ਲੱਗ ਪਏ ਆ ਸਾਨੂੰ ਬਸ ਲੋੜ ਆ ਛੁੱਟੀਆਂ ਦੇ ਵਿੱਚ ਆਪਾਂ ਜਿਹੜੀ ਆਪਾਂ ਸਟੇਬਲਾਈਜੇਸ਼ਨ ਕੀਤੀ ਛੁੱਟੀਆਂ ਵਿੱਚ ਆਪਾਂ ਉਹ ਖਰਾਬ ਨਾ ਕਰੀਏ ਸੋ ਇਸ ਕਰਕੇ ਇਹ ਬੇਨਤੀ ਕਰਦੇ ਛੁੱਟੀਆਂ ਦੇ ਵਿੱਚ ਆਪਾਂ ਜ਼ਿਆਦਾ ਖਿਆਲ ਰੱਖੀਏ Mayor Patrick Brown was asking that isolated center chahida Brampton de vich. Did you get yet? No, not yet. We're working. Jede sade federal government uni appeal de vich laake aa gaya. So jede sade appeal public health uni mang kiti si kise ke appeal de vich aana chahida ya. Oh aa gaya Mr. Saga de vich aa but ਆਪਾਂ ਕੋਸ਼ਿਸ਼ ਕਰ ਰਹੇ ਹਾਂ ਇੱਕ ਬਰੈਂਪਟਨ ਦੇ ਵਿੱਚ ਵੀ ਲੈ ਕੇ ਆਈਏ ਲੈਟਸ ਸੀ ਵਾਟ ਦ ਰਿਜ਼ਲਟਸ ਆਰ ਫਰਮ ਮਿਸਿਸਾਗਾਸ ਆਈਸੋਲੇਸ਼ਨ ਸੈਂਟਰ ਐਂਡ ਸਾਡਾ ਫਿਰ ਹੋਰ ਸਟਰੋਂਗ ਕੇਸ ਬਣ ਸਕਦਾ ਪਰ ਮੈਂ ਇਹ ਵੀ ਜ਼ਰੂਰ ਜ਼ਿਕਰ ਕਰਨਾ ਚਾਹੁੰਦਾ ਕਿ ਜਿਹੜੇ ਸਾਡੇ ਪ੍ਰੋਜੈਕਟਸ ਆ They're still moving along. ਆਪਾਂ ਦੇਖਿਆ ਜਿਹੜੀ ਪ੍ਰੋਵਿੰਸ਼ਲ ਸਰਕਾਰ ਆ $40 million ਉਹਨੇ ਰਿਵਰ ਵਾਕ ਪ੍ਰੋਗਰਾਮ ਜਿਹੜਾ ਆ ਉਹਦੇ ਵਾਸਤੇ ਦਿੱਤਾ ਇੱਕ ਬਹੁਤ ਇੰਪੋਰਟੈਂਟ ਪ੍ਰੋਗਰਾਮ ਹੈ ਜਿਸ ਵਿੱਚ ਸਾਡੀ ਡਿਵੈਲਪਮੈਂਟ ਡਾਊਨ ਟਾਊਨ ਬਰੈਂਪਟਨ ਦੇ ਵਿੱਚ ਉਹ ਹੋ ਸਕਦੀ ਆ ਅਦਰਵਾਈਜ਼ ਤੁਸੀਂ ਦੇਖਦੇ ਆ ਸਾਡੀ ਡਾਊਨ ਟਾਊਨ ਜਿਹੜੀ ਆ ਉਹਦੇ ਵਿੱਚ ਕੋਈ ਡਿਵੈਲਪਮੈਂਟ ਜ਼ਿਆਦਾ ਖਾਸ ਨਹੀਂ ਹੋ ਸਕਦੀ ਤਾਂ ਉਹ ਪ੍ਰੋਜੈਕਟ ਯੂ ਨੋ ਵੀ ਬੀਨ ਟ੍ਰਾਇੰਗ ਫੋਰ 20 ਈਅਰਸ ਐਂਡ ਬਹੁਤ ਵਧੀਆ ਗੱਲ ਆ ਕਿ ਈਵਨ ਕੋਵਿਡ ਵੇਲੇ ਸਾਡੇ ਫੈਡਰਲ ਸਰਕਾਰ ਨੇ ਅਨਾਊਂਸਮੈਂਟ ਕੀਤਾ ਦੂਜੀ ਗੱਲ ਆ ਪ੍ਰੋਵਿੰਸ਼ਲ ਸਰਕਾਰ ਵੱਲੋਂ ਮੈਟਰੋ ਲਿੰਕ ਜਿਹੜਾ ਆ ਉਹਨੇ ਅਨਾਊਂਸ ਕਰਤਾ ਜਿਹੜੀ ਕੁਈਨ ਸਟਰੀਟ BRT ਆ ਸਾਨੂੰ ਪਤਾ ਵਾਨ ਦੇ ਵਿੱਚ ਜਿਹੜੀ ਬੱਸ ਆ ਜਿਹਦੇ ਓਨ ਲੇਨ ਨੇ ਆਪਾਂ ਚਾਹੁੰਦੇ ਉਹ ਬਰੈਂਪਟਨ ਦੇ ਵਿੱਚ ਲਾ ਕੇ ਆਈਏ ਆਲ ਦ ਵੇ ਟੂ ਮਿਸਿਸਾਗਾ ਰੋਡ ਉਹ ਡਾਇਰੈਕਟ ਕਨੈਕਸ਼ਨ ਹੋਗਾ ਟੂ ਵਾਨ ਸਬਵੇ ਸਟੇਸ਼ਨ ਤੇ ਉਹਦੀ ਵੀ ਨੈਕਸਟ ਫੇਸ ਦੇ ਵਿੱਚ ਸਾਡਾ ਪ੍ਰੋਜੈਕਟ ਪਹੁੰਚ ਗਿਆ ਹੁਣ ਉਹਦਾ ਇਨਵਾਇਰਮੈਂਟਲ ਅਸੈਸਮੈਂਟ ਹੋ ਰਿਹਾ ਸੋ ਆਪਾਂ ਆਸ ਰੱਖਦੇ ਹਾਂ ਕਿ 2 ਸਾਲਾਂ ਦੇ ਵਿੱਚ ਆਪਾਂ ਉਹ ਵੀ ਅਨਾਊਂਸ ਕਰ ਸਕਦੇ ਫਿਰ ਸਿਟੀ ਆਫ ਬਰੈਂਪਟਨ ਸੇਫਟੀ ਬਰੈਂਪਟਨ ਦੇ ਵਿੱਚ ਬਹੁਤ ਵੱਡਾ ਇਸ਼ੂ ਹੈ ਹਰਕੀਰਤ ਜੀ ਤੁਹਾਨੂੰ ਪਤਾ ਕਿ ਆਏ ਦਿਨ ਕੋਈ ਨਾ ਕੋਈ ਗੋਲੀਬਾਰੀ ਹੁੰਦੀ ਹੈ ਸ਼ੂਟਿੰਗ ਹੁੰਦੀ ਹੈ ਉੱਥੇ ਕੋਈ ਨਾ ਕੋਈ ਵਿਅਕਤੀ ਦੀ ਮੌਤ ਹੁੰਦੀ ਹੈ ਅਤੇ ਹੁਣ ਬਰੈਂਪਟਨ ਦੇ ਵਿੱਚ ਜਿਹੜੀ ਕੱਲ੍ਹ ਸ਼ੂਟਿੰਗ ਹੋਈ ਹੈ ਇੱਕ 23 ਸਾਲ ਦੇ ਨੌਜਵਾਨ ਦੀ ਮੌਤ ਹੋਈ ਦੋ ਹਫ਼ਤੇ ਪਹਿਲਾਂ ਮੈਂ ਮੋਸ਼ਨ ਲੈ ਕੇ ਆਇਆ ਸੀਗਾ ਜਿਸ ਵਿੱਚ ਆਪਾਂ ਮੰਗ ਕੀਤੀ ਹੈ ਕਿ ਸਾਡੇ ਕਮਿਊਨਿਟੀ ਦੇ ਵਿੱਚ ਖਾਸ ਕਰਕੇ ਜਿਹੜਾ ਗੋਰ ਮੈਰੋਸ ਕਮਿਊਨਿਟੀ ਸੈਂਟਰ ਆ ਕਿ ਉੱਥੇ ਕਮਿਊਨਿਟੀ ਪੁਲਿਸ ਸਟੇਸ਼ਨ ਚਾਹੀਦੀ ਆ ਫਿਰ ਸਾਡੇ ਰੀਜਨਲ ਕਾਉਂਸਲਰ ਗੁਰਪ੍ਰੀਤ ਤੇ ਪੈਟ ਪਟੀਨੀ ਨੇ ਉਹੀ ਮੋਸ਼ਨ ਰੀਜਨ ਦੇ ਵਿੱਚ ਲਾ ਕੇ ਆਏ ਕਰਕੇ ਉਦਾਂ ਉਹਦੀ ਫੰਡਿੰਗ ਰੀਜਨ ਦੇ ਵਿੱਚ ਹੁੰਦੀ ਆ ਤੇ ਉਹ ਵੀ ਪਾਸ ਹੋ ਗਈ ਦੈਟ ਮੀਨਸ ਮਿਸਟਰ ਸਾਗਾ ਵਾਲਿਆਂ ਨੇ ਕੈਲਡਨ ਵਾਲਿਆਂ ਨੇ ਉਹਨੇ ਵੀ ਦੇਖਿਆ ਕਿ ਲੋੜ ਆ ਬਰੈਂਪਟਨ ਈਸਟ ਦੇ ਵਿੱਚ ਐਂਡ ਸੋ ਆਪਾਂ ਚਾਹੁੰਦੇ ਜਿਹੜੀ ਸਾਡੀ ਪੁਲਿਸ ਦੀ ਪ੍ਰੈਜੈਂਸ ਉਹ ਵਧੇ ਐਂਡ ਥੈਂਕ ਯੂ ਵਧੂਗੀ ਜੇ ਉਹਨਾਂ ਦੀ ਫਿਜ਼ੀਕਲ ਪ੍ਰੈਜੈਂਸ ਹੋਊਗੀ ਸਾਡੇ ਕਮਿਊਨਿਟੀ ਦੇ ਵਿੱਚ
ਹਰਕੀਰ ਜੀ ਥੈਂਕ ਯੂ ਸੋ ਮੱਚ। ਜਾਂਦੇ ਜਾਂਦੇ ਆਪਣੇ ਵੱਲੋਂ ਲੋਕਾਂ ਨੂੰ, ਕਿਉਂਕਿ ਕ੍ਰਿਸਮਸ ਦਾ ਟਾਈਮ ਹੈ, ਆਪਣੇ ਵੱਲੋਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਫਿਰ ਸਾਂਝਾ ਪੰਜਾਬ ਵੱਲੋਂ ਤੁਹਾਨੂੰ ਸਾਰੀ ਕਮਿਊਨਿਟੀ ਵੱਲੋਂ ਤੁਹਾਨੂੰ ਅਸੀਂ ਕ੍ਰਿਸਮਸ ਦੀਆਂ ਮੁਬਾਰਕਾਂ ਦਿੰਦੇ ਹਾਂ ਅਤੇ ਹੈਪੀ ਹੋਲੀਡੇਜ਼ ਕੋਈ ਮੈਸੇਜ ਦੇਣਾ ਚਾਹੁੰਦੇ ਹੋ? ਜੀ ਕਿਆ ਬਸ ਇਹੀ ਕਹਿਣਾ ਚਾਹੁੰਦਾ, ਮੈਰੀ ਕ੍ਰਿਸਮਸ, ਹੈਪੀ ਹੋਲੀਡੇ, ਨਵੇਂ ਸਾਲ ਦੀਆਂ ਵਧਾਈਆਂ ਵੀ ਬੱਚੇ, ਪਰ ਆਪਾਂ ਪਲੀਜ਼ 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 ਆਪਾਂ ਘਰਾਂ ਦੇ ਵਿੱਚ ਇਕੱਠ ਨਾ ਕਰੀਏ। ਥੈਂਕ ਯੂ ਸੋ ਮੱਚ, ਥੈਂਕ ਯੂ। ਇਹ ਸਨ ਵਾਰਡ 9 ਅਤੇ 10 ਤੋਂ ਸਾਡੇ ਸਿਟੀ ਕੌਂਸਲਰ ਹਕੀਰੇ ਸਿੰਘ, ਕੁਛ ਗੱਲਬਾਤ ਅਸੀਂ ਇਹਨਾਂ ਨਾਲ ਕੀਤੀਆਂ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੂਰਮ ਸਾਂਝਾ ਪੰਜਾਬ ਤੁਸੀਂ 2 ਦਿਨ ਸੁਣਦੇ ਹੋ, ਸੈਚਰਡੇ ਵਾਲੇ ਦਿਨ 10 ਤੋਂ ਲੈ ਕੇ 11 ਵਜੇ ਤੱਕ 1430 AM, ਅਤੇ ਸੰਡੇ ਅੱਜ 10 ਤੋਂ ਲੈ ਕੇ 12 ਵਜੇ ਤੱਕ ਆਪਣਾ ਸਾਥ ਰਹਿੰਦਾ 1430 AM, ਅਤੇ ਅੱਜ ਵਾਲਾ ਪ੍ਰੋਗਰਾਮ ਜਿਹੜਾ ਹੈ ਉਹ ਕੈਲਗਰੀ ਵਿੱਚ ਰਿਪੀਟ ਕੀਤਾ ਜਾਂਦਾ ਹੈ FM 94.7 ਦੇ ਉੱਪਰ ਸ਼ਾਮ ਨੂੰ 5 ਤੋਂ ਲੈ ਕੇ 7 ਵਜੇ ਤੱਕ, ਕੈਲਗਰੀ ਸਮੇਂ ਅਨੁਸਾਰ ਸ਼ਾਮ ਨੂੰ ਇਹ ਰਿਪੀਟ ਕੀਤਾ ਜਾਂਦਾ, ਉੱਥੇ ਪ੍ਰੋਗਰਾਮ ਤੁਸੀਂ ਇਹ ਸੁਣ ਸਕਦੇ ਹੋ। IPTV ਦੇ ਉੱਤੇ ਹਫ਼ਤੇ ਦੇ 7 ਦਿਨ ਸਾਂਝਾ ਪੰਜਾਬ ਤੁਹਾਡੇ ਪੇਸ਼ ਕੀਤਾ ਜਾਂਦਾ, ਜਿਸ ਵਿੱਚ ਡਿਕਸੀ ਗੁਰਦੁਆਰਾ ਸਾਹਿਬ ਤੋਂ ਲਾਈਵ ਗੁਰਬਾਣੀ ਸ਼ਾਮ ਨੂੰ 5 ਵਜੇ ਅਤੇ ਸਵੇਰੇ 5 ਵਜੇ ਪੇਸ਼ ਕੀਤੀ ਜਾਂਦੀ ਹੈ। ਅਗਰ ਤੁਸੀਂ ਸਾਂਝਾ ਪੰਜਾਬ ਆਪਣੇ ਬਿਜ਼ਨਸ ਦੀ ਕੋਈ ਵੀ ਐਡਵਰਟਾਈਜ਼ ਕਰਾਉਣੀ ਹੋਵੇ ਤਾਂ ਤੁਸੀਂ ਮੇਰਾ ਪਰਸਨਲ ਨੰਬਰ ਨੋਟ ਕਰੋ 416-419-7776-4177। ਵਿਜ਼ਨ TV ਦੇ ਉੱਤੇ ਸਾਂਝਾ ਪੰਜਾਬ ਹਰੇਕ ਸੈਚਰਡੇ 11 ਤੋਂ ਲੈ ਕੇ 12 ਵਜੇ ਤੱਕ 1 ਘੰਟੇ ਦਾ ਸ਼ੋਅ ਹੁੰਦਾ ਹੈ, ਉਹ ਬੜੀ ਮਿਹਨਤ ਦੇ ਨਾਲ ਤੁਹਾਡੇ ਲਈ ਅਸੀਂ ਪੇਸ਼ ਕਰਦੇ ਹਾਂ, ਉਹ ਵੀ ਜ਼ਰੂਰ ਦੇਖਿਆ ਕਰੋ। ਹਰੇਕ ਸੈਚਰਡੇ ਸਵੇਰੇ 11 ਤੋਂ ਲੈ ਕੇ 12 ਵਜੇ ਤੱਕ ਵਿਜ਼ਨ TV 'ਤੇ ਹੋਰ ਬਹੁਤ ਸਾਰੇ ਪ੍ਰੋਗਰਾਮ ਚੱਲਦੇ ਨੇ। ਸਰਦਾਰੀ TV ਚੱਲਦਾ ਸ਼ਾਮ ਨੂੰ 8 ਵਜੇ, ਇਕਬਾਲ ਮਾਲ ਸਾਹਿਬ ਦੁਪਹਿਰ ਨੂੰ ਆਉਂਦੇ ਨੇ, ਅਮਰਜੀਤ ਰਾਏ ਸ਼ਾਮ ਨੂੰ ਆਉਂਦੇ ਨੇ, ਇਸ ਤਰ੍ਹਾਂ ਦੇਸ਼ ਪ੍ਰਦੇਸ਼ TV ਚੱਲਦਾ ਹੈ, ਅਤੇ ਵਿਜ਼ਨ TV ਦੇ ਉੱਤੇ ਗੁਰਬਾਣੀ ਪ੍ਰੋਗਰਾਮ ਸਾਡੇ ਤੋਂ ਪਹਿਲਾਂ 10:30 ਤੋਂ ਲੈ ਕੇ 11 ਵਜੇ ਤੱਕ ਆਉਂਦਾ ਹੈ। ਸਾਰੇ ਪ੍ਰੋਗਰਾਮ ਜ਼ਰੂਰ ਦੇਖਿਆ ਕਰੋ। ਪ੍ਰੋਗਰਾਮ ਸਾਂਝਾ ਪੰਜਾਬ ਦੀ ਵਿੱਚ ਛੋੜੀਏ ਬ੍ਰੇਕ, ਕਮਰਸ਼ਲ ਬ੍ਰੇਕ, ਉਸ ਤੋਂ ਬਾਅਦ ਫਿਰ ਵਾਪਸ ਆਉਂਦੇ ਹਾਂ। ਸਾਂਝਾ ਪੰਜਾਬ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ। ਟੋਰਾਂਟੋ ਏਰੀਆ ਦਾ ਮਸ਼ਹੂਰ ਰੈਸਟੋਰੈਂਟ, ਜੀ ਹਾਂ, ਗੱਲ ਕਰ ਰਹੇ ਹਾਂ ਸਵੀਟ ਮਹਿਲ ਦੀ, ਜਿੱਥੇ ਸਵੀਟ ਮਹਿਲ ਦੇ ਲਾਜਵਾਬ ਖਾਣੇ ਦਾ ਤਾਂ ਕੋਈ ਮੁਕਾਬਲਾ ਹੈ ਹੀ ਨਹੀਂ, ਉੱਥੇ ਹੀ ਕੋਰੋਨਾ ਵਾਇਰਸ ਦੇ ਚੱਲਦੇ ਤੁਹਾਡੀ ਸਿਹਤ ਅਤੇ ਸੇਫਟੀ ਦਾ ਖਾਸ ਖਿਆਲ ਰੱਖਦੇ ਹਾਂ। ਸਿਟੀ ਵੱਲੋਂ ਦਿੱਤੀਆਂ ਗਈਆਂ ਸਾਰੀਆਂ ਗਾਈਡਲਾਈਨਸ ਜਿਵੇਂ ਕਿ ਸੋਸ਼ਲ ਡਿਸਟੈਂਸ ਮਾਰਕਿੰਗ, ਪੇਮੈਂਟ ਕਾਊਂਟਰ ਤੇ ਪ੍ਰੋਟੈਕਸ਼ਨ ਗਲਾਸ, ਸਾਰੇ ਸਟਾਫ ਦੇ ਗਲਵਸ ਅਤੇ ਮਾਸਕ, ਐਂਟਰੀ ਗੇਟ ਤੇ ਸੈਨੇਟਾਈਜ਼ਰ ਅਤੇ ਨੋ ਕੈਸ਼ ਪੇਮੈਂਟ, ਸਿਰਫ ਕਾਰਡ ਪੇਮੈਂਟ ਹੀ ਲਈ ਜਾਂਦੀ ਹੈ। ਸਵਾਦਿਸ਼ਟ ਖਾਣੇ ਅਤੇ ਹਰ ਛੋਟੀ ਵੱਡੀ ਪਾਰਟੀ ਦੀ ਕੇਟਰਿੰਗ ਲਈ ਨੰਬਰ ਕਮਲ 680 ਰੈਕਸਡੇਲ ਬੁਲੇਵਰਡ 416-679-9991 416-679-9191 ਸਵੀਟ ਮਹਿਲ। ਸਦਾਗਲ ਸਵੀਟ ਫੈਕਟਰੀ ਦੇ ਕਿਚਨ ਤੋਂ ਤੁਹਾਡੀ ਟੇਬਲ ਤੱਕ ਸਭ ਦੀਆਂ ਮਨਪਸੰਦ ਵੈਜੀਟੇਰੀਅਨ ਡਿਸ਼ੇਸ, ਬਿਲਕੁਲ ਲਾਜਵਾਬ ਸਵਾਦ ਅਤੇ ਅਫੋਰਡੇਬਲ ਪ੍ਰਾਈਸਸ ਦੇ ਨਾਲ। ਇਸ ਤੋਂ ਇਲਾਵਾ ਸਮੋਸਾ ਅਤੇ ਮਨਪਸੰਦ ਵੱਖ-ਵੱਖ ਮਿਠਾਈਆਂ। Only at Gill's Sweet Factory. We also specialize for weddings, catering and wholesale. Please visit us, Gill's Sweet Factory, 2131 Williams Parkway, intersection Airport and Williams Parkway. Gill's Sweet Factory, samosa, sweets and more. Why Pizza Depot's pizza is so delicious and tasty? Is it because of their sauce or their ingredients? Or maybe because of their process? Varieties of pizza options. Great menu selection. And over 35 locations. To find out, order it online at pizzadepot.ca or call us at 310-9711. ਕੀ ਤੁਸੀਂ ਵੀ ਆਪਣਾ ਪਾਰਕ ਟੋਲ ਲਈ ਸਭ ਕੁਝ ਟਰਾਈ ਕਰ ਚੁੱਕੇ ਹੋ? ਫਿਰ ਕਿਉਂ ਨਹੀਂ ਟਰਾਈ ਕਰਦੇ ਅਮੇਜ਼ਿੰਗ ਐਂਡ ਹੈਲਦੀ ਵੇਟ ਲਾਸ ਪ੍ਰੋਡਕਟਸ ਬਾਈ ਬਲਬੀਰ ਲਹਿਲ। ਖੁਦ ਤੇ ਆਜ਼ਮਾਇਆ, 100% ਇਫੈਕਟਿਵ ਥੈਂਕਸ ਟੂ ਦਿਸ ਨੈਚੁਰਲ ਪ੍ਰੋਡਕਟ। ਇਸ ਨੂੰ ਟਰਾਈ ਕਰਨ ਤੋਂ ਬਾਅਦ ਮੈਂ ਆਪਣਾ 100 ਪਾਉਂਡ ਭਾਰ ਹੀ ਨਹੀਂ ਘਟਾਇਆ, ਆਪਣੇ ਭਾਰ ਨੂੰ ਲੰਬੇ ਸਮੇਂ ਤੋਂ ਮੇਨਟੇਨ ਵੀ ਕੀਤਾ ਹੋਇਆ। ਨਾਓ ਆਈ ਫੀਲ ਮੋਰ ਫਿਟ ਐਂਡ ਹੈਪੀ। ਜੇ ਤੁਸੀਂ ਵੀ ਹੋ ਆਪਣੇ ਵੱਧ ਰਹੇ ਭਾਰ ਤੋਂ ਪਰੇਸ਼ਾਨ ਤਾਂ ਮਿਲੋ ਬਲਬੀਰ ਲਹਿਲ ਨੂੰ 416-602-7479। ਰੀਸ਼ੇਪ ਯੋਰ ਬਾਡੀ, ਰੀਡਿਸਕਵਰ ਯੋਰ ਲਾਈਫ। ਸਾਂਝਾ ਪੰਜਾਬ ਟੀਵੀ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਰਾਣੋ ਕੰਗ ਵੱਲੋਂ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਮੈਂ ਆਪਣੀਆਂ ਸਾਰੀਆਂ ਭੈਣਾਂ ਦਾ ਦੇਖਦਾ ਫਿਰ ਸਵਾਗਤ ਹੈ ਪ੍ਰੋਗਰਾਮ ਸਾਂਝਾ ਪੰਜਾਬ। ਥੈਂਕ ਯੂ ਸੋ ਮੱਚ, ਅੱਜ ਦਾ ਪ੍ਰੋਗਰਾਮ ਤੁਸੀਂ ਸੁਣਿਆ, ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਰੇਡੀਓ ਤੁਸੀਂ ਸੁਣਦੇ ਹੋ ਸਾਂਝਾ ਪੰਜਾਬ, ਸੈਚਰਡੇ ਵਾਲੇ ਦਿਨ 1430 AM ਤੇ 10 ਤੋਂ 11, ਅਤੇ ਅੱਜ ਤੁਸੀਂ ਸੁਣਦੇ ਹੋ 10 ਤੋਂ ਲੈ ਕੇ 12 ਵਜੇ ਤੱਕ। ਪ੍ਰੋਗਰਾਮ ਤੋਂ ਬਾਅਦ ਮੇਰੇ ਨਾਲ ਤੁਸੀਂ ਕੋਈ ਵੀ ਗੱਲ ਕਰਨੀ ਹੋਵੇ ਤਾਂ 416-419-7777। ਛੁੱਟੀਆਂ ਦੀਆਂ ਤੁਹਾਨੂੰ, ਕ੍ਰਿਸਮਸ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਕਿਤੇ ਵੀ ਜਾਂਦੇ ਹੋ ਅਬਲ ਤਾਂ ਗੈਟ ਟੂਗੈਦਰ ਕਰੋ ਨਾ, ਬਟ ਦਾਰੂ ਪੀ ਕੇ ਬਿਲਕੁਲ ਗੱਡੀ ਨਾ ਚਲਾਓ, ਕਿਉਂਕਿ ਲਾਇਸੈਂਸ ਚਲੇ ਗਿਆ, ਸਭ ਕੁਝ ਚਲੇ ਗਿਆ। ਜਦੋਂ ਮੁਸ਼ਕਲ ਆਉਂਦੀ ਹੈ ਫਿਰ ਕੋਈ ਨਹੀਂ ਕੋਲ ਖੜ੍ਹਦਾ। ਹਾਂਜੀ, ਅਤੇ ਬਹੁਤ ਸਾਰੇ ਲੋਕਾਂ ਦੇ ਲਾਇਸੈਂਸ ਗਏ ਹੋਏ ਨੇ, ਤਾਂ ਬੈਟਰ ਹੈ ਕਿ ਤੁਸੀਂ ਡਰਾਈਵ ਸੇਫ ਕਰੋ, ਊਬਰ ਲੈ ਲਓ, ਟੈਕਸੀ ਲੈ ਲਓ, ਆਪਣੇ ਘਰ ਨੂੰ ਚਲ ਜਾਓ, ਕਿਸੇ ਤੋਂ ਰਾਈਡ ਲੈ ਲਓ।
दारू पी के बिल्कुल गड्डी ना चलाओ, क्योंकि तुहाडा मन दे विच इक्को ही ख्याल रखिया करो कि तुहाडी घर दे विच कोई ना कोई उड़ीक कर रहा है। वध तों वध समा अपने बच्चों नाल बतीत करो। इन्हां दिनां दे विच भावें लॉकडाउन है बाहर, पर फिर भी सानू इस चीज़ का बहुत ध्यान रखना चाहिए कि घर दे विच भी तुहानू लगता है कोई कोई व्यक्ति अफेक्टड माड़ा मोटा है तो उसनू आइसोलेट किया जाए, उसनू वखरा रखिया जाए ता कि बाकी दे परिवार मैंबर जिहड़े ने वो अफेक्टड ना होण। कई तरह के सिम्पटम ने इहदे करोना वायरस के, कई बार असं इस सीरीयस नहीं लेंदे। जिस तरह सतपाल जौहर हुणी भी गल करदे सी कि जदों गले चों नक चों यह वायरस जिहड़ी है अपनी बॉडी में चली जाती है तो बहुत खतरनाक है, फिर इहदा कोई इलाज नहीं है। भावें वैक्सीन आ गई है, दवाई आ गई है, बट उसके भी साइड इफेक्ट ने, वो हर एक व्यक्ति नूं सूट शायद ना करे। असी इह ना सोचिए कि दवाई आ गई तो हुण सारा कुछ हो जाएगा ठीक, उहनूं भी टाइम लगेगा। आ साल साडा पूरे का पूरा जिहड़ा सी उह करोना वायरस दे विच लंघ गया, तो अगले साल तो असी बचना है तो सानूं अपना ते बाकियां दा ध्यान जरूर रखना पएगा। सानूं पूरी उम्मीद है कि अज दा प्रोग्राम तुहानूं पसंद आया होगा। अज दा प्रोग्राम देखण दा ते सुणन दा तुहाडा सारिआं दा बहुत बहुत धन्नवाद। अपना ध्यान रखो, दूजिआं ध्यान रखो तां कि असी इस औखी घड़ी दे विचों लंघ सकीए। उहनां लोकां वल देखो जिहड़े सड़कां दे उत्ते सुत्ते पए ने, अपने हक्कां लई लड़ रहे ने, किन्ना समा उहनां नूं उत्थे हो गिआ बैठिआं नूं, किन्ना समा होर बहिणा पैणा उहनां लोकां नूं। उहनां वल देख के असी कई वारी असी इत्थे कह दिंदे साडे कोल सारा कुछ है जी, आह हो गिआ, ओह हो गिआ, करोना जी जे लॉकडाउन हो गिआ, कुछ नहीं होया। उन्हां लोकां वल देख के जिंदगी कटिए जिहड़े लोग अपने परिवारां नूं बच्चियां नूं लै के सड़कां ते सौंदे ने। सानू गुरु साहब की बख्शिश है कि साडे विच स्पिरिट इन्नी भर दित्ती गई है कि असी इदां दे अंदोलन जिहड़े ने वो चलदे ने, पर असी उन्हां नूं इन्ना नहीं मनदे तां कि सानू कामयाबी जरूर मिलेगी। उन्हां लोकां वल देख के जिंदगी कटनी चाहिए है। साडे कोल सारा कुछ है इत्थे, साडे कोल गड्डियां ने, कारां ने, सब कुछ है, पर फिर असी कंप्लेन करदे हां जी लॉकडाउन हो गया, इदां हो जाऊ, ओह हो जाऊ, कुछ नहीं हुंदा। आओ रल के एक अरदास करिए बैठ के कि आने वाला समा उन्हां किसानां वास्ते चंगा होवे, उन्हां नूं कामयाबी मिले, ते आपां जिस घड़ी चों लंघ रहे हां इत्थों हौली हौली लंघ जाइए। अपना ध्यान रखो, दूजियां ध्यान रखो, सांझा पंजाब देखण दा तुहाडा सारिआं दा बहुत बहुत धन्नवाद। खुश रहा करो, दूसरिआं नूं खुश करन दी कोशिश करिआ करो, कोशिश जरूर करिआ करो, पर कम्म ही बड़ा औखा। सत श्री अकाल जी, हैव ए नाइस वीकेंड।